वाहिगुरु जी का खालसा वाहिगुरु जी की फतेह। ਹੁਣ ਮੈਂ ਦਿਲਬਾਗ ਸਿੰਘ ਤੇ ਮਨਪ੍ਰੀਤ ਕੌਰ ਲੈ ਕੇ ਹਾਜ਼ਰ ਹੋਇਆ ਬ੍ਰੇਕਫਾਸਟ ਸ਼ੋ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਵੈਲਕਮ ਜੀ ਆਇਆਂ ਨੂੰ ਕਹਿੰਦੇ ਹਾਂ Ji ha, yes, a very good morning, and of course, welcome to the breakfast show. Now, actually, my eye is just caught on this, which I completely forgot to talk about, and it's a postcard that we received on the weekend. And it's from Singh from Italy. So this is a postcard all the way from Italy. So just wanted to thank him for sending in this postcard. He actually entered the breakfast show competition by sending in this postcard. So sorry he didn't win, but it is a lovely little postcard. And I will encourage everybody, if you are living in a nice scenic place, anywhere really actually, and you do want to send a postcard in the breakfast show, then you can do. And you can actually, it is a really nice postcard, isn't it? Both vadia. And you can send us in a postcard as well. And the address that you need, hopefully you've got a pen and paper, is of course the Sikh Channel, Unit 3, Avenue Road, Aston, Birmingham. The postcode is B64DY. If you didn't catch all of those details, you can log on to our website, www.sikhchannel.tv, and the address is on the website. And hopefully, I'd love to see a lot of postcards. I love postcards. I really do. I have a thing for postcards. And if you could send us in some postcards, that would be absolutely amazing. So thank you very much for that. I hope so. जी बिल्कुल जी नाले जिन्हां दे इंतजार करते वेट करते हैं अज दे सारे स्पैशल गेस्ट साडे कोल पहुंच गए उन्हां दे रूबरू करावांगे मेरी मुराद दा नौजवान जितेंद्र सिंह जी जी आन वेलकम वाहिगुरू जी की फतेह नाले मेरे वीर जी अरविंदर सिंह जी तुहाडा भी बहुत बहुत स्वागत जी आन जी वाहिगुरू जी का खालसा वाहिगुरू जी की फतेह जी मैनूं लगदा दूरों चल के आए जी लंडन तो चल के आए हां जी लंडन तो ते तुहाडा स्वागत है जी जी बिल्कुल जी हुण असीं भाई साहब होरां तो सब तो पहला अरविंदर सिंह दस्सिआ ना जी ਤੇ ਤੁਹਾਡੇ ਥੋੜਾ ਜਿਹਾ ਬੈਕਗ੍ਰਾਉਂਡ ਤੁਹਾਡੇ ਪਿਛੋਕੜ ਬਾਰੇ ਤੁਹਾਡਾ ਕਿੱਥੇ ਜਨਮ ਹੋਇਆ ਪੰਜਾਬ ਦੇ ਲੱਗਦਾ ਜੀ ਮੈਨੂੰ ਜੰਮਪਲ ਹਾਂਜੀ ਮੇਰਾ ਜਨਮ ਤਾਂ ਦਿੱਲੀ ਹੋਇਆ ਜੀ ਅੱਛਾ ਪਰ ਮੈਂ ਉਤਰਾ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ ਅੱਛਾ ਜੀ ਤੇ ਉੱਥੇ ਹੀ ਆਪਣਾ ਐਜੂਕੇਸ਼ਨ ਸਾਰਾ ਕੁਝ ਆਪਣਾ ਉੱਥੇ ਹੀ ਰਿਹਾ ਇਹ ਅੰਮ੍ਰਿਤਸਰ ਜੀ ਅੱਛਾ ਜੀ ਹਾਂਜੀ ਤੇ ਫਿਰ ਉੱਥੇ ਸਾਡੀ ਵਰਕਸ਼ਾਪ ਸੀ ਤੇ ਫਾਦਰ ਸਾਹਿਬ ਦੇ ਨਾਲ ਹੀ ਅਸੀਂ ਕੰਮ ਵੀ ਮੈਂ ਕਰਦਾ ਸੀ ਕਾਦੀ ਵਰਕਸ਼ਾਪ ਸੀ ਸਾਡਾ ਇਲੈਕਟ੍ਰਿਕ ਮੋਟਰਾਂ ਜਿਹੜੀਆਂ ਸੀ ਅਸੀਂ ਮੈਨੂਫੈਕਚਰਿੰਗ ਕਰਦੇ ਸੀ ਜੀ ਜੀ ਤੇ ਸ਼ੁਰੂ ਤੋਂ ਸ਼ਹਿਰ 'ਚ ਜੰਮੇ ਪਲਿਆ ਪਿੰਡਾਂ ਦਾ ਮਾਹੌਲ ਤਾਂ ਬਹੁਤ ਦੇਰ ਬਾਅਦ ਦੇਖਿਆ ਸੀ ਅੱਛਾ ਜੀ ਹਾਂਜੀ ਤੇ ਫਿਰ ਉਸ ਤੋਂ ਬਾਅਦ ਤਕਰੀਬਨ 19 ਸਾਲ ਦੀ ਉਮਰ ਸੀ ਜਦੋਂ ਮਹਾਰਾਜ ਨੇ ਕਿਰਪਾ ਕੀਤੀ ਅੰਮ੍ਰਿਤ ਦੀ ਦਾਤ ਬਖਸ਼ੀ ਵਾਹ ਜੀ ਵਾਹ ਤੇ ਉਸ ਤੋਂ ਬਾਅਦ ਫਿਰ ਮਹਾਰਾਜ ਨੇ ਕਾਫੀ ਸੇਵਾ ਲਈ ਉੱਥੇ ਹਰਮੰਦਰ ਸਾਹਿਬ ਵੀ ਕੀਰਤਨ ਦੀ ਡਿਊਟੀ ਵੀ ਥੋੜਾ ਜਿਹਾ ਉੱਥੇ ਕੀਤੀ ਅੱਛਾ ਜੀ ਤੇ ਕੀਰਤਨ ਕਰ ਲੈਂਦੇ ਤੁਸੀਂ ਮਹਾਰਾਜ ਹਾਂਜੀ ਕੀਰਤਨ ਕਰ ਲੈਂਦਾ ਹਾਂਜੀ ਪਰ ਉਹ ਮੇਰੇ ਨਾ ਕੁਝ ਗਲੇ 'ਚ ਕੁਝ ਪ੍ਰੋਬਲਮ ਜੀ ਪੈ ਗਈ ਸੀ ਜਿਹਦੀ ਵਜ੍ਹਾ ਕਰਕੇ ਫਿਰ ਉਹ ਡਾਕਟਰਾਂ ਨੇ ਮਨਾ ਕੀਤਾ ਸੀਗਾ ਤੇ ਉੱਦਾਂ ਸ਼ੌਂਕੀ ਅਜੇ ਵੀ ਕਿਲਣ ਦੇ ਇੱਥੇ ਵੀ ਗੁਰਦੁਆਰਾ ਸਾਹਿਬ ਸਾਊਥ ਹਾਲ ਹਾਜ਼ਰੀ ਕਦੀ ਭਰ ਲਈਦੀ ਹੈ ਹਾਂਜੀ ਤੇ ਫਿਰ ਇੱਥੇ ਵੀ ਤਕਰੀਬਨ ਮੈਨੂੰ 10 ਸਾਲ ਹੋ ਗਿਆ ਇਹਨੂੰ 10 ਸਾਲ ਤੋਂ ਹਾਂਜੀ ਤੇ ਕਾਫੀ ਸਾਲਾਂ ਤੋਂ ਨਾ ਮਨ 'ਚ ਸੀਗਾ ਕਿ ਆਪਾਂ ਹੁਣ ਜਿਸ ਤਰ੍ਹਾਂ ਸਿੱਖ ਚੈਨਲ ਸੀ ਸਟਾਰਟ ਹੋਇਆ 4 ਸਾਲ ਪਹਿਲਾਂ ਹਾਂਜੀ ਤੇ ਜਿੱਦਾਂ ਆਪਣੇ ਇਲੈਕਟ੍ਰੋਨਿਕ ਮੀਡੀਆ ਜਿੰਨਾ ਆਪਣਾ ਕੰਮ ਕਰ ਰਿਹਾ ਸਿੱਖੀਜ਼ਮ ਦਾ ਪ੍ਰਚਾਰ ਕਰ ਰਿਹਾ ਹਾਂਜੀ ਤੇ ਨਾਲ ਆਪਣਾ ਪ੍ਰਿੰਟ ਮੀਡੀਆ ਜਿਹੜਾ ਕਿ ਕਿਉਂਕਿ ਆਪਾਂ ਕੋਈ ਵੀ ਸਿੱਖੀਜ਼ਮ ਦੀਆਂ ਬੁੱਕਾਂ ਲੈਂਦੇ ਆ ਹਾਂਜੀ ਜਾਂ ਅਸੀਂ ਉਹ ਸਾਨੂੰ ਪੇਡ ਹੁੰਦੀਆਂ ਨੇ ਸਾਨੂੰ ਪੈਸੇ ਪੇ ਕਰਨੇ ਪੈਂਦੇ ਨੇ ਹਾਂਜੀ ਤੇ ਇੱਕ ਸਾਡੀ ਕੌਮ ਦੇ ਵਿੱਚ ਬੜੀ ਦੁੱਖ ਦੀ ਗੱਲ ਹੈ ਕਿ ਸਾਨੂੰ ਹੋਰ ਕੰਮਾਂ ਵਾਸਤੇ ਤਾਂ ਅਸੀਂ ਪੈਸੇ ਖਰਚ ਕਰਦੇ ਨੇ ਪਰ ਜੇ ਅਸੀਂ ਆਪਣੇ ਬੱਚੇ ਨੂੰ ਕੋਈ ਸਿੱਖ ਕਿਸਮ ਦੀ ਕਿਤਾਬ ਲਿਆ ਕੇ ਦੇਣੀ ਉਹ ਬਹੁਤ ਘੱਟ ਪਰਸੈਂਟੇਜ ਹੈ ਹਾਂਜੀ ਕਿਹੜੇ ਫੈਮਲੀਆਂ ਉਹ ਪੈਸੇ ਪੇ ਕਰਕੇ ਤੇ ਬੱਚਿਆਂ ਨੂੰ ਕੋਈ ਸਿੱਖ ਕਿਸਮ ਦੀ ਕਿਤਾਬ ਲਿਆ ਕੇ ਸਹੀ ਗੱਲ ਤੁਸੀਂ ਕਿਹਾ ਸਾਡਾ ਮੀਡੀਆ ਵੱਲ ਨਾ ਰੁਝਾਨ ਬਹੁਤ ਘੱਟ ਰਿਹਾ ਹੈ ਹਾਂਜੀ ਤੇ ਸੋ ਬੜੇ ਸਾਲਾਂ ਤੋਂ ਮਨ ਦੇ ਵਿੱਚ ਸੀ ਤੇ ਹੁਣ ਅਸੀਂ ਨਾ 3-4 ਮਹੀਨੇ ਤੋਂ ਮਿਹਨਤ ਕਰਕੇ ਤੇ ਅਸੀਂ ਇੱਕ ਛੋਟਾ ਜਿਹਾ ਨਾ ਅਸੀਂ ਮੈਗਜ਼ੀਨ ਦਾ ਸੋਚਿਆ ਸੀਗਾ ਕਿ ਅਸੀਂ ਮੈਗਜ਼ੀਨ ਸਟਾਰਟ ਕਰਨਾ ਹੈ ਹਾਂਜੀ ਤੇ ਪਰ ਫਿਰ ਉਹ ਜਿੰਨੀਆਂ ਸੋਚਾਂ ਵਿਚਾਰਾਂ ਕਰਦੇ ਫਿਰ ਅਸੀਂ ਸੋਚਿਆ ਕਿ ਵੀ ਇਹਨੂੰ ਨਾ
ਹੈਗਾ ਬੇਸਿਕਲੀ ਮੈਗਜ਼ੀਨ, ਪਰ ਸਿਰ ਫਾਰਮੈਟ ਅਸੀਂ ਰੱਖਿਆ ਨਿਊਜ਼ਪੇਪਰ ਦਾ ਅਸੀਂ ਰੱਖਿਆ ਸੀ ਜੀ ਤੇ ਇਹਦੇ ਵਿੱਚ ਅਸੀਂ ਕਾਫੀ ਸਾਰੇ ਜਿਸ ਤਰ੍ਹਾਂ ਅਸੀਂ ਗੁਲਦਸਤਾ ਬਣਾਇਆ ਕਿ ਸਾਰੀ ਆਪਣੇ ਸਿੱਖੀਜ਼ਮ ਦੀ ਵੀ ਅਸੀਂ ਇਨਫੋਰਮੇਸ਼ਨ ਹੈਗੀ ਆ, ਦੂਸਰੇ ਧਰਮਾਂ ਬਾਰੇ ਵੀ ਅਸੀਂ ਥੋੜਾ ਦਿੱਤਾ ਆ ਕਿ ਰਹਿਤ ਮਰਿਆਦਾ ਵੀ ਅਸੀਂ ਦੱਸੀ ਹੈ, ਇੰਗਲਿਸ਼ ਵਿੱਚ ਵੀ ਆ ਤੇ ਪੰਜਾਬੀ ਵਿੱਚ ਵੀ। ਵਾਓ ਫੈਂਟੈਸਟਿਕ, ਬਹੁਤ ਵਧੀਆ ਜੀ, ਬੜੀ ਖੁਸ਼ੀ ਹੋ ਰਹੀ ਹੈ ਜੀ। ਇਹ ਜਿਹੜਾ ਆਨੰਦ ਟਾਈਮਜ਼ ਜਿਹੜਾ ਹੈਗਾ ਪੇਪਰ ਜਿਹੜਾ ਹੈਗਾ ਇਹ ਜਿਹੜਾ ਜੀ ਸ਼ੁਰੂ ਹੋ ਰਿਹਾ ਜੀ, ਤੇ ਇਹਦੇ ਵਿੱਚ ਬਹੁਤ ਵਧੀਆ ਜੇ ਇੰਗਲਿਸ਼ ਤੇ ਪੰਜਾਬੀ ਦੋਨਾਂ ਦੇ ਵਿੱਚ ਹੀ ਹੈ, ਕਿਉਂਕਿ ਇੱਥੇ ਜਿਹੜੇ ਆ ਦੋਨੋਂ ਹੀ ਜਿਹੜੇ ਕਈ ਬੱਚੇ ਜਿਹੜੇ ਹਜੇ ਪੰਜਾਬੀ ਨਹੀਂ ਸਿੱਖ ਸਕੇ ਹਜੇ ਪੂਰੀ ਤਰ੍ਹਾਂ, ਤੇ ਉਹਨਾਂ ਵਾਸਤੇ ਇੰਗਲਿਸ਼ ਦੇ ਵਿੱਚ ਵੀ ਸਾਰੀ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ ਤੇ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਜਿਹੜੇ ਬੜੀ ਖੁਸ਼ੀ ਹੋ ਰਹੀ ਹੈ ਸਾਨੂੰ, ਤੁਸੀਂ ਵੀ ਦੇਖ ਸਕਦੇ ਬੇਟਾ। It looks brilliant. I mean, the fact that there's both English and Punjabi, and just having a look at the Punjabi is actually quite easy to read. When you look at newspapers in Punjabi, and you know, there's very large words in there, and it's quite difficult to actually grasp the meaning. But this Punjabi is actually pretty easy to read. Even I can read it, and it's actually quite. It's lovely to see a magazine, newspaper like this. It really is. So I'm going to show you there the front cover. That's the front cover, as you can see, and it's called the Anand Times. So that is the Anand Times there, and this is actually the first issue. So that's the first issue there. First issue ਜੀ ਬਿਲਕੁਲ ਇਹ ਸੀ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਸਿੱਖ ਚੈਨਲ ਦੇ ਬ੍ਰੇਕਫਾਸਟ ਸ਼ੋਅ ਦੇ ਵਿੱਚ ਜਿੱਥੇ ਅਸੀਂ ਪਹਿਲਾਂ ਜਿਹੜਾ ਸੁਖਜਿੰਦਰ ਸਿੰਘ ਛਿੰਦਾ ਦੀ ਜਿਹੜੀ ਅਸੀਂ ਧਾਰਮਿਕ ਜਿਹੜਾ ਸਿਮਰਨ ਦੀ ਸੀ ਉਹਨੂੰ ਅਸੀਂ ਲਾਂਚ ਕੀਤਾ ਸੀ, ਰਿਲੀਜ਼ ਕੀਤਾ ਸੀ iTunes ਤੇ ਬੜਾ ਰਿਸਪੌਂਸ ਮਿਲਿਆ ਸੀ, ਤੇ ਅੱਜ ਫਿਰ ਸਾਨੂੰ ਬੜੀ ਵੱਡੀ ਖੁਸ਼ੀ ਹੋ ਰਹੀ ਹੈ ਕਿ ਅੱਜ ਇਸ ਪੇਪਰ ਨੂੰ ਅਸੀਂ ਸਿੱਖ ਚੈਨਲ ਤੋਂ ਰਿਲੀਜ਼ ਕਰ ਰਹੇ ਹਾਂ ਬ੍ਰੇਕਫਾਸਟ ਸ਼ੋਅ ਦੇ ਵਿੱਚ। ਅੱਜ ਫਸਟ ਐਡੀਸ਼ਨ ਜਿਹੜਾ ਫਸਟ ਟਾਈਮ ਜਿਹੜਾ ਇੱਥੋਂ ਰਿਲੀਜ਼ ਕੀਤਾ ਜਾ ਰਿਹਾ ਹੈ। Bilkul ji, yes. So this is the first edition that we are releasing live on the Breakfast Show, and it's actually the October issue, and we've got our hands on it in September, which is pretty cool. So that is pretty cool, and yes, we are releasing this newspaper live on the Breakfast Show, and it's brilliant to see because it's actually described as the UK's first religious-free monthly newspaper. Which I think is brilliant, absolutely amazing. जी बिल्कुल जी, ਇਹਦੇ ਵਾਸਤੇ ਸਤਿਗੁਰਾਂ ਦੀ ਕਿਰਪਾ ਸਦਕਾ ਮੈਂ ਇੱਕ ਜਕਾਰਾ ਵੀ ਲਾਉਂਗਾ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ ਤੁਹਾਨੂੰ ਕਿ ਇਹ ਬਹੁਤ ਵਧੀਆ ਤੁਸੀਂ ਉਪਰਾਲਾ ਸ਼ੁਰੂ ਕੀਤਾ ਤੇ ਇਹਦੇ ਨਾਲ ਪ੍ਰਚਾਰ ਪ੍ਰਸਾਰ ਵਾਸਤੇ ਹੋਰ ਤੁਸੀਂ ਜਿਹੜਾ ਜ਼ਿਆਦਾ ਉਪਰਾਲਾ ਕਰ ਸਕੋ। ਤੇ ਜਤਿੰਦਰ ਸਿੰਘ ਨਾਲ ਵੀ ਮੜੀ ਜੀ ਗੱਲ ਕਰ ਲਓ, ਨਾਲ ਨੌਜਵਾਨ ਵੀ ਆਏ ਆ। I just saw your eyes close then, like, oh no, she's coming over to me next. So if you just want to describe a little bit about your background. Sure. I was born here in England. I'm from Hayes, born and bred, and I'm a student at the moment. I study at Loughborough University. Fantastic. What are you studying? Aeronautical engineering. Sorry, what? Aeronautical engineering. Wow, what is that? That sounds complicated. Engineering of aeroplanes and. That's absolutely brilliant. That is really, really cool. And how did you get involved in the newspaper? I just volunteered for it. It's kind of a helping hand. It's kind of writing, aiding the editing for the English bits. Sure. And just kind of doing the design and all the page layout and all the pictures and stuff. That's really, really cool. So then how did you hear about the newspaper? ਐਕਚੁਅਲੀ ਮੇਰਾ ਭਤੀਜਾ ਅਸੀਂ ਇਕੱਠੇ ਆ ਤੇ ਫਿਰ ਉਹ ਤਾਂ ਕਰਕੇ ਫਿਰ ਇਹਨੂੰ ਮੈਂ ਕਿਹਾ ਤੈਨੂੰ ਛੁੱਟੀਆਂ ਨੇ, ਮੈਂ ਕਿਹਾ ਮੇਰੀ ਹੈਲਪ ਕਰ ਦੇ। ਤੇ ਫਿਰ ਇਹਨੇ ਮੇਰੀ ਸਾਰੀ ਹੈਲਪ ਕੀਤੀ, ਮੈਨੂੰ ਥੋੜੀ ਅੱਜ ਨਹੀਂ ਲੇਆਊਟ ਕੀਤੀ ਹੈ, ਸਾਰਾ ਇਹਨੂੰ ਡਿਜ਼ਾਈਨ ਕੀਤਾ, ਸਾਰਾ ਅਸੀਂ ਆਪ ਹੀ ਕੀਤਾ। ਅਸੀਂ ਬਾਹਰੋਂ ਕਿਸੇ ਵੀ ਐਕਸਪਰਟ ਦੀ ਨਹੀਂ ਲਈ, ਕਿਉਂਕਿ ਐਕਸਪਰਟ ਕੋਲ ਜਾਓਗੇ ਉਹਨੇ ਪੈਸੇ ਵੀ ਲੈਣੇ ਆ। ਹਾਂਜੀ, ਕਿਉਂਕਿ ਸਾਡੇ ਪੈਸੇ ਜਿਹੜੇ ਅਸੀਂ ਦੇਣੇ ਨਹੀਂ ਕਿ ਆਪ ਇਹ ਫ੍ਰੀ ਦਾ ਪੜ੍ਹਨਾ ਆ ਨਾ। ਹਾਂਜੀ, ਨਹੀਂ ਇਦਾਂ ਵੀ ਹੈ ਕਿ ਸਾਡੇ ਸੋਰਸ ਜਿਹੜੇ ਨੇ, ਕਿਉਂਕਿ ਸਾਡੀ ਟੀਮ ਨਹੀਂ ਹੈ ਕੋਈ ਵੀ, ਅਸੀਂ ਆਪ ਹੀ ਸ਼ੁਰੂ ਕੀਤਾ ਤੇ ਸਾਡੇ ਕੋਲ ਹਲੇ ਟੀਮ ਵੀ ਨਹੀਂ ਹੈ ਤੇ ਸਾਡੇ ਸੋਰਸਸ ਵੀ ਜਿਹੜੇ ਨੇ ਬੜੇ ਲਿਮਟਿਡ ਹੈਗੇ ਨੇ। ਤੁਸੀਂ ਦੇਖੋਗੇ ਇਹਦੇ ਵਿੱਚ ਕੋਈ ਵੀ ਇੱਕ ਵੀ ਐਡਵਰਟਾਈਜ਼ ਨਹੀਂ ਹੈਗੀ। ਹਾਂਜੀ, ਪਰ ਅਸੀਂ ਉਹ ਤਾਂ ਅਸੀਂ ਸੰਗਤਾਂ ਨੂੰ ਬੇਨਤੀ ਜ਼ਰੂਰ ਕਰਾਂਗੇ ਕਿ ਤੁਸੀਂ ਸਾਨੂੰ ਸਹਿਯੋਗ ਦਿਓ ਤਾਂ ਕਿ ਅਸੀਂ ਸਿਰਫ ਜਿਹੜਾ ਫਸਟ ਐਡੀਸ਼ਨ ਅਸੀਂ ਟ੍ਰਾਇਲ ਦੇ ਤੌਰ ਤੇ ਜਾਂ 16 ਪੇਜ ਦਾ ਅਸੀਂ ਸਟਾਰਟ ਕੀਤਾ, ਪਰ ਇਨ ਫਿਊਚਰ ਅਸੀਂ ਇਹਨੂੰ ਲੈ ਕੇ ਜਾਣਾ ਮਿਨੀਮਮ 40 ਪੇਜ ਤੱਕ। 40, wow, that's brilliant। ਤਾਂ ਕਿ ਇੱਕ ਮਹੀਨੇ ਵਾਸਤੇ ਜਿਹੜਾ ਹੈਗਾ ਕਿ ਇੱਕ ਮਹੀਨੇ ਦਾ ਪੂਰਾ ਲੈਸਨ ਆਪਾਂ ਜਿਹਦੇ ਕਿਸੇ ਦੇ ਵੀ ਘਰ ਵਿੱਚ ਦੇਣਾ ਅਸੀਂ ਉਹਨੂੰ ਦੇ ਸਕੀਏ। ਹਾਂਜੀ, ਤੇ ਕਿਉਂਕਿ ਬੱਚੇ ਪੜ੍ਹਨ, ਕਿਉਂਕਿ ਇਹ ਇੱਕ ਤਰ੍ਹਾਂ ਦਾ ਗੁਲਦਸਤਾ ਹੈ, ਇਹਦੇ ਵਿੱਚ ਸਾਨੂੰ ਸ਼ਹੀਦਾਂ ਬਾਰੇ ਵੀ ਇਨਫੋਰਮੇਸ਼ਨ ਹੈ। ਹਾਂਜੀ, ਇਹਦੇ ਵਿੱਚ ਦਿੱਲੀ ਸਿੱਖ ਕਤਲੇਆਮ ਜੋ ਹੋਇਆ ਸੀਗਾ ਉਹਦੇ ਅਸੀਂ ਇੱਕ ਸਟੋਰੀ ਜਿਹੜੀ ਆ
ਕਿ ਕਿਹੜੀ ਫੈਮਲੀਆਂ ਨੇ ਕਿਸ ਤਰ੍ਹਾਂ ਐਵਰੀ ਮੰਥ ਜਿਹੜਾ ਐਵਰੀ ਮੰਥ ਅਸੀਂ ਉਹ ਦੱਸਣੀਆਂ। ਹਾਂਜੀ ਸਾਡੇ ਕੋਲ ਰਹਿਤ ਮਰਿਆਦਾ ਆ। ਹਾਂਜੀ ਤੇ ਆਪਣੇ ਜੋ ਸਿੱਖੀਜ਼ਮ ਦੇ ਬਾਰੇ ਜਿੰਨੀ ਵੀ ਇਨਫੋਰਮੇਸ਼ਨ ਹੈ, ਕਿਉਂਕਿ ਪ੍ਰਿੰਟ ਮੀਡੀਆ ਦੀ ਮੈਨੂੰ ਕਾਫੀ ਦੇਰ ਤੋਂ ਸੀ ਕਿ ਬਹੁਤ ਘਾਟ ਮਹਿਸੂਸ ਹੋ ਰਹੀ ਸੀ ਕਿ ਪ੍ਰਿੰਟ ਮੀਡੀਆ ਜਿਹੜਾ ਹਾਂਜੀ ਉਹ, ਕਿਉਂਕਿ ਜੇ ਆਪਾਂ ਬੁੱਕ ਲੈਨੇ ਆ ਕੋਈ ਵੀ, ਤੇ ਹੁਣ ਮੇਰੇ ਕੋਲ ਵੀ ਘਰ ਇੱਕ ਤਰ੍ਹਾਂ ਦੀ ਛੋਟੀ ਜਿਹੀ ਲਾਇਬ੍ਰੇਰੀ ਬਣ ਗਈ ਹੈ ਬੁੱਕਾਂ ਪੜ੍ਹ ਕੇ, ਤੇ ਬੁੱਕ ਲੈਨੇ ਆ ਉਹਦਾ ਇੱਕ ਟੌਪਿਕ ਹੁੰਦਾ। ਹਾਂਜੀ ਉਹ ਸਾਰੀ ਬੁੱਕ ਚਾਹੇ ਉਹ 100 ਪੇਜ ਦੀ ਹੈ ਜਾਂ 200 ਪੇਜ ਦੀ ਹੈ ਜਾਂ 300, ਉਹ ਤਕਰੀਬਨ ਸਾਰੀ ਇੱਕ ਟੌਪਿਕ ਦੇ ਉੱਤੇ ਸਾਰੀ ਬੇਸਡ ਹੁੰਦੀ ਆ। ਪਰ ਇਹ ਚੀਜ਼ ਜਿਹੜੀ ਹੈ, ਇੱਕ ਤਾਂ ਅਸੀਂ ਜਿੰਨੀ ਵੀ ਮੈਂ ਸੰਗਤਾਂ ਨੂੰ ਜ਼ਰੂਰ ਦੱਸਣਾ ਚਾਹਾਂਗਾ ਕਿ ਤਕਰੀਬਨ ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਲ ਓਵਰ UK ਕਵਰ ਕਰਾਂਗੇ, ਕਿ ਸਾਰੇ ਗੁਰਦੁਆਰਿਆਂ ਦੇ ਵਿੱਚ ਅਸੀਂ ਹਰ ਮਹੀਨੇ ਦੇ ਮਹੀਨੇ ਜਿਹੜੀ ਆ ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਪਹੁੰਚਾਈਏ ਜੀ। ਤੇ ਹੁਣ ਲੰਡਨ ਦਾ ਸਾਡਾ ਉਤਰਾ ਵੈਸੇ ਅਸੀਂ ਬੇਸਡ ਹਾਂ, ਲੰਡਨ ਤਾਂ ਅਸੀਂ ਕਵਰ ਕਰਨਾ ਜੀ। ਤੇ ਹੁਣ ਅੱਜ ਵੀ ਅਸੀਂ ਮੈਂ ਆਪਣੇ ਨਾਲ ਲੈ ਕੇ ਆਇਆ ਤਕਰੀਬਨ ਪੇਪਰ, ਤੇ ਇੱਥੇ ਅਸੀਂ ਗੁਰਦੁਆਰੇ 'ਚ ਬਰਮਿੰਘਮ ਤੇ ਰੱਖ ਕੇ ਜਾਵਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ ਜੀ ਜੀ। ਤੇ ਅਗਾਂਹ ਵੀ ਅਸੀਂ ਇਸ ਤਰ੍ਹਾਂ ਕਰਨਾ ਚਾਹੁੰਦੇ ਹਾਂ। ਪਰ ਸੰਗਤਾਂ ਨੂੰ ਸਾਡੀ ਬਹੁਤ ਹੱਥ ਜੋੜ ਕੇ ਬੇਨਤੀ ਹੈ ਕਿ ਸਾਡਾ ਸਹਿਯੋਗ ਦੇਣ, ਕਿਉਂਕਿ ਉਹ ਆਪਣੇ ਬਿਜ਼ਨਸ ਦੀ ਐਡਵਰਟਾਈਜ਼ ਦੇ ਦੇਣ ਤੇ ਤਾਂ ਵੀ ਕਰਾਣਾ ਦੇ ਸਾਨੂੰ ਇਹਨੂੰ ਥੋੜਾ ਜਿਹਾ। ਵੈਸੇ ਫ੍ਰੀ ਆਫ ਕਾਸਟ ਹੈ ਇਹ ਪੇਪਰ? ਫ੍ਰੀ ਆਫ ਕਾਸਟ ਹੈ ਜੇ ਗੁਰਦੁਆਰਾ ਸਾਹਿਬ ਚ। ਹਾਂਜੀ ਗੁਰਦੁਆਰਾ, ਹਾਂਜੀ ਫ੍ਰੀ ਆਫ। ਕਿਉਂਕਿ ਮੇਰਾ ਵੀ ਤਜਰਬਾ ਹੈਗਾ ਪ੍ਰਿੰਟ ਮੀਡੀਆ ਦਾ ਵੀ, ਮੈਂ ਵੀ ਮੀਡੀਆ 'ਚ ਕੰਮ ਕੀਤਾ ਹੈ। ਗ੍ਰੇਟ ਲਾਈਫ ਮੈਗਜ਼ੀਨ ਇੰਡੀਆ ਤੋਂ ਨਿਕਲਦਾ ਹਜੇ ਵੀ, ਪਹਿਲਾਂ ਮੈਂ ਉਹਦੇ 'ਚ ਵੀ ਰਿਹਾ ਹੋਇਆ ਹਾਂਜੀ, ਤੇ ਅਖਬਾਰਾਂ 'ਚ ਵੀ ਕੰਮ ਕੀਤਾ ਹੈ। Okay, I didn't know that. You learn something new every day. You really do. ਤੇ ਕਾਫੀ ਮਤਲਬ ਮਿਹਨਤ ਕਰਨੀ ਪੈਂਦੀ ਇਹਦੇ ਵਾਸਤੇ, ਬਹੁਤ ਕੁਝ ਸਟਰਗਲ ਕਰਨਾ ਪੈਂਦਾ, ਕਾਫੀ ਖਰਚੇ ਆਉਂਦੇ ਆ ਤੇ ਕੋਈ ਇਹਦਾ ਯਾਨੀ ਕਿ ਪੈਸਾ ਨਹੀਂ ਰੱਖਿਆ ਗਿਆ। ਫ੍ਰੀ ਆਫ ਕੋਸਟ ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਨੂੰ ਜਾਂ ਹਰ ਇੱਕ ਥਾਂ ਤੋਂ ਮੇਨ ਜਿਹੜੇ ਸ਼ੋਪ ਜਿਹੜੀਆਂ ਹੈਗੀਆਂ ਦੁਕਾਨਾਂ ਜਿਹੜੇ ਵੱਡੀਆਂ ਉੱਥੇ ਵੀ ਰੱਖੇ ਜਾ ਸਕਦੇ ਆ। ਸ਼ਾਪਾਂ ਤੇ ਵੈਸੇ ਅਸੀਂ ਅਜੇ ਟਰਾਈ ਨਹੀਂ ਕਰਨੀ ਕਿਉਂਕਿ ਗੁਰਦੁਆਰਾ ਸਾਹਿਬ ਦੇ ਕਿਉਂਕਿ ਪਰ ਫ੍ਰੀ ਆਫ ਕੋਸਟ ਹੈ, ਇਹਦੀ ਕੋਸਟ ਤਾਂ ਹੀ ਪੂਰੀ ਕੀਤੀ ਜਾ ਸਕਦੀ ਹੈ ਤੁਸੀਂ ਇਹਦੇ 'ਚ ਐਡਵਰਟਾਈਜ਼ਮੈਂਟ ਲਾਓਗੇ ਤੇ ਉਹਦੇ ਨਾਲ ਖਰਚੇ ਕਾਫੀ ਪੂਰੇ ਕੀਤੇ ਜਾ ਸਕਦੇ। ਹਾਂਜੀ, ਕਿਉਂਕਿ ਸਾਰਾ ਜਿੰਨਾ ਵੀ ਸਾਡਾ ਹੈਗਾ, ਇੱਕ ਤਾਂ ਕਿਉਂਕਿ ਜਦੋਂ ਫੁੱਲ ਟਾਈਮ ਆਪਾਂ ਕਿਸੇ ਕੋਲੋਂ ਆਪਾਂ ਕੰਮ ਕਰਾਂਗੇ, ਹੁਣ ਮੇਰਾ ਮਹਾਰਾਜ ਦੀ ਕਿਰਪਾ ਨਾਲ ਚਲੋ ਥੋੜਾ ਬਹੁਤਾ ਅਸੀਂ ਕੰਮ ਕਰਦੇ ਹਾਂ ਆਪਣਾ, ਤੇ ਫਿਰ ਆ ਕਿ ਜਦੋਂ ਆਪਾਂ ਕਿਸੇ ਕੋਲੋਂ ਕੰਮ ਕਰਵਾਵਾਂਗੇ ਸਾਨੂੰ ਉਹਦੇ ਖਰਚੇ ਵੀ ਦੇਣੇ ਪੈਣੇ ਨੇ ਜੀ। ਤੇ ਪ੍ਰਿੰਟਿੰਗ ਵਾਲੇ ਨੇ ਵੀ ਆਪਣਾ ਖਰਚਾ। ਦੂਸਰੀ ਗੱਲ ਮੈਂ ਚਲੋ ਪੁੱਛਦਾ ਤੁਹਾਨੂੰ, ਜਿਵੇਂ ਮੇਰੇ ਤੁਹਾਡੇ ਨਾਲ ਗੱਲ ਹੋਈ ਹੈ, ਆਮ ਤੌਰ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕਈ ਜਿਹੜੇ ਨਿਊਜ਼ਪੇਪਰ ਰੱਖੇ ਜਾਂਦੇ ਆ ਤੇ ਜਿਨ੍ਹਾਂ ਦੇ ਵਿੱਚ ਜੰਤਰ ਮੰਤਰ ਤੰਤਰ ਜਿਹੜੇ ਆ ਕਾਫੀ ਇਸ਼ਤਿਹਾਰ ਲੱਗਦੇ ਆ ਜੀ। ਤੇ ਇਹਦੇ ਤਾਂ ਕੀ ਹੋਊਗਾ ਤੁਹਾਡਾ? ਨਹੀਂ, ਇਹਦੇ ਵਿੱਚ ਇਦਾਂ ਜੀ ਕਿ ਇਹ ਹੈਗਾ ਸਿੱਖੀਜ਼ਮ ਦੇ ਉੱਤੇ ਤੇ ਸਾਰਾ ਅਰਾਊਂਡ ਸਿੱਖੀਜ਼ਮ ਤੇ ਰਹਿਣਾ, ਭਾਵੇਂ ਜੇ ਐਡਾਂ ਹੋਣ ਜਾਂ ਆਰਟੀਕਲ ਹੋਣ ਜਾਂ ਪੋਇਟਰੀ ਹੋਵੇ, ਉਹ ਸਾਰਾ ਕੁਝ ਸਿੱਖੀਜ਼ਮ ਦੇ ਉੱਤੇ ਜਿਹੜੀ ਸਿੱਖੀਜ਼ਮ ਤੋਂ ਆਪਣੇ ਸਿੱਖੀ ਤੋਂ ਉਲਟ ਗੱਲ ਆ ਉਹ ਇਹਦੇ ਵਿੱਚ ਅਸੀਂ ਨਹੀਂ ਪਾਣੀ। ਜੰਤਰ ਮੰਤਰ ਤੰਤਰ ਨਹੀਂ ਹੋਣਗੇ, ਉਹਦੇ ਨੈਵਰ। ਜੇ ਸਾਡੇ ਕੋਲ ਚੱਲੇਗਾ ਮਹਾਰਾਜ ਦੀ ਕਿਰਪਾ ਨਾਲ ਚੱਲੇਗਾ, ਜੇ ਨਹੀਂ ਚੱਲੇਗਾ ਤੇ ਚਲੋ ਵੀ ਮਹਾਰਾਜ ਦੀ ਰਜ਼ਾ, ਪਰ ਅਸੀਂ ਇਹਦੇ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਲੈ ਕੇ ਆਉਣੀ ਕਿ ਜਿਹੜੀ ਸਿੱਖੀ ਤੋਂ ਉਲਟ ਹੋਵੇ। ਨਹੀਂ, ਬਿਲਕੁਲ ਬਹੁਤ ਵਧੀਆ। ਔਰ ਕਾਫੀ ਜਿਹੜੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਵੈਸੇ ਇਹ ਡਿਸੀਜਨ ਵੀ ਲਿਆ ਕੇ ਆਇਆ ਕਿ ਜਿਨ੍ਹਾਂ ਪੇਪਰਾਂ ਦੇ ਵਿੱਚ ਇਦਾਂ ਦੇ ਜੰਤਰ ਮੰਤਰ ਹੁੰਦੇ ਉਹਨਾਂ ਨੂੰ ਅਲਾਉ ਨਹੀਂ ਕੀਤਾ ਜਾਏਗਾ ਵੀ ਗੁਰਦੁਆਰਾ ਸਾਹਿਬ 'ਚ ਨਾ ਰੱਖੇ ਜਾਣ। ਕਿ ਗੁਰਦੁਆਰਾ ਸਾਹਿਬ ਜਿਹੜੇ ਆ ਸਾਡੇ, ਜਿੱਥੋਂ ਅਸੀਂ ਸਿੱਖਿਆ ਲੈਣੀ ਹੈ, ਜਿੱਥੇ ਸਾਡੇ ਬੱਚੇ ਸਾਰੇ ਆਉਂਦੇ ਆ, ਅਸੀਂ ਵੀ ਸਾਰੇ ਜਾਂਦੇ ਆ, ਉੱਥੋਂ ਅਸੀਂ ਲੈਣ ਸਿੱਖਿਆ ਜਾਣਾ। ਜੇ ਉੱਥੇ ਸਾਨੂੰ ਪੇਪਰ ਇਹੋ ਜਿਹੇ ਮਿਲਣ ਜਿਹੜੇ ਸਾਨੂੰ ਗੁਰਮਤ ਦੇ ਉਲਟ ਹੋਣ ਤਾਂ ਉਹ ਫਿਰ ਗਲਤ ਹੋ ਜਾਂਦੇ। ਬਹੁਤ ਵਧੀਆ ਤੁਹਾਡਾ ਜਿਹੜਾ ਇਹ ਬਹੁਤ ਵਧੀਆ। I mean, it's a fantastic idea. Bhai Sabji, I must ask you, how did you actually come up with the idea in the first place? I mean, where did you get the inspiration from to do something like this? Actually, ਵੈਸੇ ਮੈਂ ਜਦੋਂ 18 ਸਾਲ ਦਾ ਸੀਗਾ, ਜਦੋਂ ਮੈਂ ਅੰਮ੍ਰਿਤ ਛਕਿਆ ਸੀਗਾ, ਤਾਂ ਮੇਰੇ ਮਨ ਵਿੱਚ ਉਦੋਂ ਹੀ ਸੀਗਾ ਕਿ ਕੁਝ ਇਦਾਂ ਦਾ ਕੀਤਾ ਜਾਵੇ ਜੀ। ਪਰ ਕੁਝ ਫੈਮਿਲੀ ਪ੍ਰੋਬਲਮ ਜਾਂ ਕੁਝ ਇਦਾਂ ਦਾ ਸਮਝ ਲਓ ਕਿ ਅਜੇ ਮਹਾਰਾਜ ਨੂੰ ਮਨਜ਼ੂਰ ਨਹੀਂ ਸੀਗਾ ਤੇ ਉਹ ਆਈਡੀਆ ਡਿਲੇ ਹੁੰਦਾ ਹੋ ਗਿਆ। ਤੇ ਇੱਕ ਛੋਟੀ ਜਿਹੀ ਵੈਸੇ ਸਟੋਰੀ ਆ, ਮੈਂ ਸੰਗਤਾਂ ਨਾਲ ਸਾਂਝੀ ਕਰ ਦੇਣਾ, 1 ਮਿੰਟ ਦੀ ਹੈ ਹੈਗੀ। ਉਹਦਾ ਤਾਂ ਨਾ ਤੇ ਗੁਰਮਤ ਨਾਲ ਕੋਈ ਸੰਬੰਧ ਹੈ, ਪਰ ਉਹ ਇਨਸਪਾਇਰ ਬਹੁਤ ਕਰਦੀ ਹੈ। ਜ਼ਰੂਰ ਜੀ। ਉਹ ਸਟੋਰੀ ਇਦਾਂ ਮੈਂ ਇੱਕ ਪੜ੍ਹੀ ਸੀ ਕਿ ਕਹਿੰਦੇ ਕਿ ਕਿਸੇ ਜੰਗਲ ਵਿੱਚ ਅੱਗ ਲੱਗ ਗਈ ਤੇ ਉਹ ਜੰਗਲ ਨੂੰ ਅੱਗ ਬੁਝਾਉਣ ਵਾਸਤੇ ਬਹੁਤ ਸਾਰੇ ਫਾਇਰ ਬ੍ਰਿਗੇਡ ਆ ਗਏ। ਉਸ ਜੰਗਲ 'ਚ ਇੱਕ ਚਿੜੀ ਵੀ ਰਹਿੰਦੀ ਸੀ ਤੇ ਉਹਨੂੰ ਲਾਗੇ ਪਤਾ ਸੀ ਕਿ ਤਲਾਬ ਸੀਗਾ, ਉੱਥੇ ਪਾਣੀ ਸੀਗਾ, ਉਹ ਉੱਥੇ ਜਾਵੇ, ਇੱਕ ਚੁੰਝ ਦੇ ਵਿੱਚ ਇੱਕ ਡ੍ਰੌਪ ਭਰੇ ਲਿਆ ਕੇ ਅੱਗ ਤੇ ਸੁੱਟ ਦੇ, ਜਾਵੇ ਇੱਕ ਡ੍ਰੌਪ ਲਿਆ ਕੇ ਸੁੱਟ ਦੇ। ਕੋਈ ਉਹਨੂੰ ਨੋਟਿਸ ਕਰਦਾ ਰਿਹਾ, ਉਹਨੇ ਜਾ ਥੋੜੀ ਦੇਰ ਬਾਅਦ ਨੂੰ ਚਿੜੀ ਨੂੰ ਪੁੱਛਿਆ, ਕਹਿੰਦਾ ਚਿੜੀ ਕਿ ਤੂੰ ਕੀ ਸੋਚਦੀ ਹੈ ਕਿ ਤੇਰੇ ਇੱਕ ਡ੍ਰੌਪ ਦੇ ਨਾਲ ਇਹ ਅੱਗ ਬੁੱਝ ਜਾਏਗੀ? ਤੇਰਾ ਤੇ ਦਿਮਾਗ ਖਰਾਬ ਹੋ ਗਿਆ, ਤੂੰ ਸਾਈਡ ਤੋਂ ਹੋ ਕੇ ਬੈਠ ਜਾ, ਇੰਨੇ ਵੱਡੇ ਫਾਇਰ ਬ੍ਰਿਗੇਡ ਲੱਗੇ ਨੇ, ਉਹਨਾਂ ਕੋਲ ਕੰਟਰੋਲ ਨਹੀਂ ਹੋ ਰਹੀ ਤੇ ਤੂੰ ਕਿੱਦਾਂ ਬੁਝਾ ਲੇਂਗੀ? ਉਹ ਕਹਿੰਦੀ ਕਿ ਨਹੀਂ, ਮੈਂ ਠੀਕ ਆ, ਨਾ ਮੇਰਾ ਦਿਮਾਗ ਖਰਾਬ ਹੈ, ਨਾ ਮੈਨੂੰ ਕੁਛ ਇਦਾਂ ਦੀ ਹੈਗੀ ਆ,
ਪਰ ਕਹਿਣ ਲੱਗੀ ਕਿ ਮੇਰਾ ਇੱਕੋ ਹੀ ਹੈਗਾ ਕਿ ਜਦੋਂ ਲਾਈਫ ਪੂਰੀ ਕਰਕੇ ਜਦੋਂ ਪਰਮਾਤਮਾ ਦੇ ਹਜ਼ੂਰੀ 'ਚ ਆਪਾਂ ਖੜੇ ਹੋਵਾਂਗੇ ਨਾ, ਕਹਿੰਦੀ ਮੇਰੀ ਗਿਣਤੀ ਉਹਨਾਂ 'ਚ ਹੋਏਗੀ ਜਿਹੜੇ ਅੱਗ ਬੁਝਾਉਣ 'ਚ ਲੱਗੇ ਸੀ। ਬਿਲਕੁਲ ਬਿਲਕੁਲ ਜੀ, ਹਾਂਜੀ। ਹੈਨਾ, ਕਹਿੰਦੀ ਮੇਰੀ ਗਿਣਤੀ ਉਹਨਾਂ 'ਚ ਹੋਏਗੀ ਜਿਹੜੇ ਅੱਗ ਬੁਝਾਉਣ 'ਚ ਲੱਗੇ ਸੀ, ਨਾ ਕਿ ਜਿਹੜੇ ਅੱਗ ਦਾ ਤਮਾਸ਼ਾ ਵੇਖਣ ਵਾਲੇ ਸੀ, ਨਾ ਅੱਗ ਲਾਉਣ ਵਾਲਾ। ਜੋ ਮੇਰੀ ਅੱਗ ਗਿਣਤੀ ਉਹਨਾਂ 'ਚ ਹੋਏਗੀ, ਭਾਵੇਂ ਮੇਰੇ ਇੱਕ ਡ੍ਰੌਪ ਨਾਲ ਕੋਈ ਫਰਕ ਨਹੀਂ ਪੈਣਾ। ਜੀ ਜੀ ਜੀ। ਸੋ ਇਦਾਂ ਕਿ ਸਾਡੇ ਪਤਾ ਨਹੀਂ ਕੋਈ ਇਹ ਪੇਪਰ ਨੂੰ ਪੜ੍ਹ ਕੇ ਤੇ ਕੋਈ ਇਨਸਪਾਇਰ ਹੋ ਕੇ ਕੋਈ ਇਸ ਪਾਸੇ ਨੂੰ ਟਰਨ ਹੋ ਜਾਵੇ, 1-2 ਵੀ ਹੋ ਜਾਣ, 10 ਵੀ ਹੋ ਜਾਣ, ਤੇ ਸਾਡਾ ਸਾਰੀ ਐਫਰਟ ਕੀਤੀ ਜਿਹੜੀ ਨਾ ਸਫਲ ਹੋ ਜਾਏਗੀ। ਬਹੁਤ ਵਧੀਆ। ਜਿਵੇਂ ਤੁਸੀਂ ਐਗਜ਼ਾਮਪਲ ਦਿੱਤੀ ਹੈ, ਇੱਕ ਸਾਡੇ ਕੋਲ ਇਤਿਹਾਸਿਕ ਐਗਜ਼ਾਮਪਲ ਆ, ਇਤਿਹਾਸਿਕ ਟਰੁਥ ਜਿਹੜਾ ਹੈ ਨਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਸਿੱਖ ਧਰਮ ਦੀ ਜਿਹੜੀ ਰਚਨਾ ਕੀਤੀ ਹੈ ਤੇ ਜਦੋਂ ਪ੍ਰਚਾਰ ਕੀਤਾ ਹੈ, ਤੇ ਅਹਿਮਦਾਬਾਦ ਦੇ ਵਿੱਚ ਭਾਈ ਤਾਰਾ ਹੋਏ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਿੱਖ ਜਿਹੜੇ ਆ ਨਾ, ਭਾਈ ਤਾਰਾ, ਤੇ ਅਹਿਮਦਾਬਾਦ ਦਾ ਜਿਹੜਾ ਰਾਜਾ ਸੀ ਉਹਨਾਂ ਦੇ ਹੁਕਮ ਦੇ ਨਾਲ ਉੱਥੇ ਜਿਹੜੀ ਅੱਗ ਲਾ ਦਿੱਤੀ ਗਈ ਵੀ ਇਹ ਜਿਹੜੇ ਬਾਗੀ ਹੈ ਸਾਰਿਆਂ ਨੂੰ ਸਾੜ ਦਿਓ, ਘਰਾਂ ਨੂੰ ਅੱਗ ਲਾਈ। ਤਾਂ ਭਾਈ ਤਾਰਾ ਜੀ ਇੱਕ ਮਸ਼ਕ ਦੇ ਵਿੱਚ ਲੈ ਕੇ ਤੇ ਅੱਗ ਬੁਝਾਉਣ ਵਾਸਤੇ ਗਏ ਆ, ਤੇ ਜਦੋਂ ਅੱਗ ਬੁਝਾਉਂਦੇ ਸੀ ਤੇ ਉਹਨਾਂ ਦੇ ਜਿਹੜੇ ਫੌਜੀ ਸੀ ਰਾਜੇ, ਉਹਨਾਂ ਨੇ ਫੜ ਕੇ ਅਰੈਸਟ ਕਰ ਲਿਆ ਤੇ ਰਾਜੇ ਦੇ ਪੇਸ਼ ਕੀਤਾ ਵੀ ਜਿਹੜੇ ਰਾਜੇ ਦੇ ਹੁਕਮ ਨਾਲ ਅੱਗ ਲਾਈ ਸੀ ਤੇ ਇਹਨੂੰ ਤੂੰ ਕੌਣ ਹੁੰਦਾ ਬੁਝਾਉਣ ਵਾਲਾ? ਕਹਿੰਦਾ ਜੀ ਰਾਜੇ ਦੇ ਹੁਕਮ ਨਾਲ ਅੱਗ ਲਾਈ ਜਾ ਸਕਦੀ ਹੈ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਹੁਕਮ ਨਾਲ ਬੁਝਾਈ ਵੀ ਜਾ ਸਕਦੀ ਹੈ, ਸਾਨੂੰ ਸਤਿਗੁਰਾਂ ਨੇ ਉਪਦੇਸ਼ ਹੀ ਇਹ ਦਿੱਤਾ ਆ। ਕਹਿੰਦੇ ਤੇਰੇ ਉਹ ਮਸ਼ਕ ਦੇ ਨਾਲ ਕਿਹੜੀ ਅੱਗ ਬੁਝ ਚੱਲੀ ਹੈ? ਉਹੀ ਗੱਲ ਚਿੜੀ ਵਾਲੀ। ਉਹ ਕਹਿੰਦਾ ਮੇਰੀ ਮਸ਼ਕ ਦੇ ਨਾਲ ਬੁਝੇ ਨਾ ਬੁਝੇ, ਪਰ ਮੈਂ ਗੁਰੂ ਨਾਨਕ ਦੇਵ ਮਹਾਰਾਜ ਦਾ ਹੁਕਮ ਬੁਝਾਉਣਾ ਆ, ਮੈਂ ਸਰਬੱਤ ਦੇ ਭਲੇ ਵਾਸਤੇ ਕਾਰਜ ਕਰਨਾ ਆ, ਤੇ ਮੇਰੀ ਗਿਣਤੀ ਜਿਹੜੀ ਹੈ ਅੱਗ ਬੁਝਾਉਣ ਵਾਲਿਆਂ 'ਚ ਹੀ ਹੋਊਗੀ। ਜੀ ਸਾਡਾ ਇਤਿਹਾਸਕ ਤੱਤ ਹੈ। ਕਿਉਂਕਿ ਹੁਣ ਅੱਜ ਕੱਲ੍ਹ ਕੋਈ ਡਿਫਰੈਂਟ ਤਰੀਕੇ ਨੇ, ਜਿੱਦਾਂ ਹੁਣ ਇਲੈਕਟ੍ਰੋਨਿਕ ਮੀਡੀਆ ਆਪਣਾ ਕੰਮ ਕਰ ਰਿਹਾ, ਸਿੱਖ ਚੈਨਲ ਕਰ ਰਿਹਾ, ਜਾਂ ਹੋਰ ਵੀ ਚੈਨਲ ਹੈਗੇ ਨੇ ਆਪਣਾ ਕੰਮ ਕਰ ਰਹੇ ਨੇ, ਉਹ ਆਪਣਾ ਪ੍ਰਚਾਰ ਕਰ ਰਹੇ ਨੇ, ਇਹ ਵੀ ਜ਼ਰੂਰਤ ਹੈ। ਜੀ ਜੀ। ਪ੍ਰਿੰਟ ਮੀਡੀਆ ਦੀ ਵੀ ਜ਼ਰੂਰਤ ਹੈ, ਜਿਹੜਾ ਸਟੇਜਾਂ ਤੋਂ ਪ੍ਰਚਾਰ ਹੁੰਦਾ ਉਹਦੀ ਵੀ ਬਹੁਤ ਜ਼ਰੂਰਤ ਹੈ। ਜੀ। ਕਿਉਂਕਿ ਇਹ ਇਦਾਂ ਦੀ ਇੱਕ ਮੇਰੇ ਨਾਲ ਵੀ ਗੱਲ ਹੋਈ ਸੀ ਕਿ ਜਦੋਂ 99 ਦੇ ਵਿੱਚ ਜਦੋਂ ਖਾਲਸੇ ਦਾ 300 ਸਾਲਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਸੀ, ਹਾਂਜੀ, ਉਸ ਟਾਈਮ ਤੇ ਜਿੱਥੇ ਸਾਡਾ ਅੰਮ੍ਰਿਤਸਰ ਘਰ ਹੈ ਉੱਥੇ ਬਿਲਕੁਲ ਨਾ ਆਪੋਜ਼ਿਟ ਸਾਈਡ ਤੇ ਨਾਨਕਸਰ ਵਾਲੇ ਮਹਾਂਪੁਰਸ਼ਾਂ ਨੇ ਸਕੂਲ ਬਣਾਇਆ। ਹਾਂਜੀ। ਤੇ ਉੱਥੇ ਪ੍ਰੋਗਰਾਮ ਰੱਖਿਆ ਗਿਆ, ਕਾਫੀ ਵੱਡੇ ਲੈਵਲ ਦੇ ਉੱਤੇ ਪ੍ਰੋਗਰਾਮ ਰੱਖਿਆ ਗਿਆ। ਉਹਦੀ ਸਾਰੀ ਕੰਟਰੋਲ ਦੀ ਜ਼ਿੰਮੇਵਾਰੀ ਜਿਹੜੀ ਸੀ ਉਹ ਸਾਡੀ ਟੀਮ ਬਣਾਈ ਗਈ ਸੀ ਮਹਾਂਪੁਰਸ਼ਾਂ ਵੱਲੋਂ ਤੇ ਸਾਡੀ ਸੀਗੀ। ਤੇ ਉਸ ਤੋਂ ਨਾ ਉਹਦਾ ਟੀਚਾ ਇਹ ਰੱਖਿਆ ਸੀਗਾ ਕਿ ਘੱਟ ਤੋਂ ਘੱਟ ਕਿ ਖਾਲਸੇ ਦਾ ਜਨਮ ਦਿਹਾੜਾ ਘੱਟ ਤੋਂ ਘੱਟ ਵੀ 13,000 ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ ਜਾਵੇ। ਜੀ। ਉਹਦੇ ਵਾਸਤੇ ਸਾਨੂੰ ਪਿੰਡ-ਪਿੰਡ ਜਾ ਕੇ ਪ੍ਰਚਾਰ ਕਰਨਾ ਪੈਣਾ ਸੀ। ਅਸੀਂ ਉਹਦੀਆਂ ਨਾ ਇੱਕ ਟੀਮਾਂ ਬਣਾਈਆਂ ਕਿ ਪਹਿਲਾਂ ਜਿਸ ਤਰ੍ਹਾਂ ਇੱਕ ਰੂਟ ਬਣਾ ਲਿਆ ਕਿ ਇਸ ਰੋਡ ਦੇ ਉੱਤੇ ਜਾਂਦੇ ਹਾਂ ਤੇ ਸਾਨੂੰ ਕਿੰਨੇ ਪਿੰਡ ਪੈਂਦੇ ਨੇ। ਹਾਂਜੀ। ਉਹਨਾਂ ਨੂੰ ਨਾ ਅਸੀਂ ਪਹਿਲਾਂ ਜਿਸ ਤਰ੍ਹਾਂ 1 ਵੀਕ ਪਹਿਲਾਂ ਜਾਂ 4 ਦਿਨ ਪਹਿਲਾਂ ਅਸੀਂ ਉਹਨਾਂ ਕੋਲ ਬੰਦੇ ਭੇਜ ਦਿੱਤੇ ਕਿ ਵੀ ਹਾਂ ਤੁਹਾਡੇ ਪਿੰਡ ਇੰਨੇ ਵਜੇ ਮਹਾਂਪੁਰਸ਼ ਹੋਣਗੇ, ਕੀਰਤਨ ਹੋਏਗਾ, ਇੰਨੇ ਤੋਂ ਇੰਨੇ ਕੀਰਤਨ ਹੋਏਗਾ। ਜੀ। ਤੇ ਫਿਰ ਜਿੱਦਣ ਉਹ ਸੇਮ ਦਿਨ ਹੁੰਦਾ ਸੀਗਾ, ਅਸੀਂ ਕਰਦੇ ਸੀਗੇ ਆਪਣੇ ਉੱਥੇ ਜਿੱਦਾਂ ਇੰਡੀਆ 'ਚ ਰਿਵਾਜ ਹੈਗਾ 3 ਵੀਲਰਾਂ ਦੇ ਉੱਪਰਲੇ ਪਾਸੇ ਲਾਊਡ ਸਪੀਕਰ ਬੰਨ੍ਹ ਕੇ ਤੇ ਉਹ ਭੇਜ ਦਿੰਦੇ ਪਿੰਡਾਂ ਦੇ ਵਿੱਚ। ਉਹਨਾਂ ਨੇ ਕਰਨਾ ਕਿ 1 ਘੰਟਾ ਪਹਿਲਾਂ ਜਾ ਕੇ ਪਿੰਡ 'ਚ ਫਿਰ ਕੇ ਤੇ ਉਹਨਾਂ ਅਨਾਉਂਸਮੈਂਟ ਕਰ ਦੇਣੀ ਕਿ ਇੰਨੇ ਵਜੇ ਜੇ 8-9 ਵਜੇ ਕੀਰਤਨ ਸ਼ੁਰੂ ਹੋਣਾ ਤੇ 8 ਵਜੇ ਉਹਨਾਂ ਪਹੁੰਚ ਜਾਣਾ। ਤੇ ਅਨਾਉਂਸਮੈਂਟ ਆਪ ਕਰਦੇ ਹੁੰਦੇ ਸੀ ਜਾਂ ਨਹੀਂ? ਉੱਥੇ ਉਹਨੂੰ ਬੰਦੇ ਬਿਠਾਏ ਸੀ, ਟੀਮ ਬਣਾਈ ਸੀ, ਟੀਮ ਬਿਠਾਈ ਹੁੰਦੀ ਹੈ। ਹਾਂਜੀ। ਤੇ ਟੀਮ ਬਿਠਾ ਕੇ ਤੇ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਅਨਾਉਂਸਮੈਂਟ ਕਰ ਦੇਣੀ 1 ਘੰਟਾ ਸਾਰੇ ਪਿੰਡ ਦੇ ਵਿੱਚ, ਤੇ ਉਹਨੇ 9 ਵਜੇ ਨੂੰ ਮੈਂ ਪਹੁੰਚ ਜਾਣਾ ਤੇ ਉੱਥੇ ਜਾ ਕੇ ਕੀਰਤਨ ਸਟਾਰਟ ਕਰ ਦੇਣਾ। ਤੇ ਜਦੋਂ ਅੱਧਾ ਘੰਟਾ ਮੈਂ ਕੀਰਤਨ ਕਰਨਾ ਤੇ ਉਹਨੇ ਜਦੋਂ ਕੀਰਤਨ ਦੀ ਆਵਾਜ਼ ਸੁਣ ਕੇ ਸੰਗਤ ਇਕੱਠੀ ਹੋ ਜਾਂਦੀ ਸੀ। ਤੇ ਜਦੋਂ ਮੈਂ ਪਹੁੰਚਣਾ ਤੇ ਮੇਰੇ ਪਹੁੰਚਣ ਤੋਂ 2-4 ਮਿੰਟ ਦੇ ਵਿੱਚ ਜਿਹੜੇ ਹੁੰਦੇ ਸੀ ਲਾਊਡ ਸਪੀਕਰ ਵਾਲੇ ਉਹ ਨੈਕਸਟ ਪਿੰਡ ਚਲੇ ਜਾਂਦੇ ਸੀ। ਹਾਂਜੀ। ਤੇ ਜਦੋਂ ਮੈਂ ਕੀਰਤਨ ਸ਼ੁਰੂ ਕਰਨਾ, ਅੱਧਾ ਘੰਟਾ ਕੀਰਤਨ ਕਰਨਾ, ਉਹਨੇ ਜਦੋਂ ਪਿੱਛੋਂ ਮਹਾਂਪੁਰਸ਼ ਆ ਜਾਂਦੇ ਸੀਗੇ, ਤੁਸੀਂ ਦੂਜੇ ਪੜਾਅ, ਜਦੋਂ ਉਹਨਾਂ ਨੇ ਆ ਜਾਣਾ ਮੈਂ 2 ਮਿੰਟਾਂ 'ਚ ਆਪਣੀ ਸਮਾਪਤੀ ਕਰਕੇ ਮੈਂ ਅੱਗੇ ਚਲੇ ਜਾਣਾ। ਵਾਹ ਜੀ ਵਾਹ। ਇੱਕ ਪਿੰਡ ਤੇ ਇਸ ਤਰ੍ਹਾਂ ਸੀ ਨਾ ਦਿਹਾੜੀ ਦੇ ਵਿੱਚ ਤਕਰੀਬਨ 8-8, 10-10 ਪਿੰਡ ਕਵਰ ਕਰਦੇ ਸੀਗੇ। ਹਾਂਜੀ। ਤੇ ਇੱਕ ਪਿੰਡ 'ਚ ਨਾ ਮੈਂ ਕੀਰਤਨ ਕੀਤਾ ਤੇ ਨਾਲ ਉੱਥੇ ਸਾਖੀ ਥੋੜੀ ਜਿਹੀ ਸੁਣਾਈ ਤੇ ਨਾਲ ਸੰਗਤ ਨੂੰ ਬੇਨਤੀ ਕੀਤੀ ਕਿ ਵੀ ਜੇ ਅੱਜ ਆਪਾਂ ਕਿਸੇ ਨੂੰ ਕਹਿੰਦੇ ਅੰਮ੍ਰਿਤ ਛਕ ਲਓ, ਉਹ ਕਹਿੰਦੇ ਨੇ ਜੇ ਕਿ ਅਸੀਂ ਅਜੇ ਉਮਰ ਨਹੀਂ ਆ, ਇਹ ਬੁੱਢਿਆਂ ਦਾ ਕੰਮ, ਜੋ ਬੁੱਢੇ ਹੋਵਾਂਗੇ ਉਦੋਂ ਛਕ ਲਾਂਗੇ। ਹਾਂਜੀ ਹਾਂਜੀ। ਤੇ ਮੈਂ ਕਿਹਾ ਵੀ ਪਰ ਮਹਾਰਾਜ ਦੀ ਬਾਣੀ ਤਾਂ ਕਹਿੰਦੀ ਹੈ ਹਮ ਆਦਮੀ ਹਾਂ ਇੱਕਦਮੀ ਜੀ। ਤੇ ਇੱਕ ਸਾਹ ਜਿਹੜਾ ਪਤਾ ਨਹੀਂ ਅੰਦਰ ਆ ਗਿਆ, ਉਹ ਪਤਾ ਨਹੀਂ ਬਾਹਰ ਜਾਣਾ ਕਿ ਨਹੀਂ ਜਾਣਾ, ਜਿਹੜਾ ਬਾਹਰ ਚਲਾ ਗਿਆ ਅੰਦਰ ਆਣਾ ਕਿ ਨਹੀਂ ਆਣਾ। ਤੇ ਸਾਡੀ ਤਾਂ ਲਾਈਫ ਦੀ ਕਹਾਣੀ ਇੰਨੀ ਕੀ ਆ। ਚਲੋ ਉਹ ਕੀਰਤਨ ਮਹਾਂਪੁਰਸ਼ ਆ ਗਏ, ਕੀਰਤਨ ਦੀ ਸਮਾਪਤੀ ਹੋਈ ਤੇ ਮੈਂ ਜੋ ਬਾਹਰ ਜਾ ਕੇ ਮੈਂ ਲੱਗਾ ਗੱਡੀ 'ਚ ਬੈਠਣਾ ਤੇ ਦੂਰੋਂ ਖੇਤਾਂ 'ਚੋਂ ਨਾ ਇੱਕ ਬੰਦਾ ਭੱਜਾ ਆਵੇ। ਕੋਈ ਗੁਰਦੁਆਰਾ ਮੇਨ ਰੋਡ ਤੇ ਸੀਗਾ, ਸਾਹਮਣੇ ਖੇਤ ਸੀਗੇ, ਤੇ ਕਈ ਮੋਢੇ ਤੇ ਰੱਖੀ ਬੰਦਾ ਭੱਜਾ ਆਵੇ ਬਹੁਤ ਦੂਰੋਂ, ਆਵਾਜ਼ਾਂ ਦਿੰਦਾ ਆਵੇ ਉੱਚੀ ਉੱਚੀ, ਹੱਥ ਖੜੇ ਕਰਕੇ, ਰੁਕ ਜਾਓ ਮੇਰੀ ਗੱਲ ਸੁਣ ਜਾਓ, ਮੇਰੀ ਗੱਲ। ਮੈਂ ਰੁਕ ਗਿਆ, ਮੈਂ ਕਿਹਾ ਪਤਾ ਨਹੀਂ ਕੀ ਗੱਲ। ਕਹਿਣ ਲੱਗਾ ਜੀ ਤੁਸੀਂ ਕੀਰਤਨ ਕੌਣ ਕਰਦਾ ਸੀ? ਮੈਂ ਕਿਹਾ ਜੀ ਦੱਸੋ। ਮੈਂ ਕਿਹਾ ਦਾਸ ਕਰਦਾ ਸੀਗਾ। ਕਹਿਣ ਲੱਗਾ ਜੀ ਮੈਂ ਨਾਲੇ ਪਾਣੀ ਲਾਉਂਦਾ ਸੀ ਖੇਤ ਨੂੰ ਤੇ ਨਾਲੇ ਮੈਂ ਕੀਰਤਨ ਸੁਣਦਾ ਸੀਗਾ, ਕੋਈ ਲਾਊਡ ਸਪੀਕਰ ਬਹੁਤ ਦੂਰ ਤੱਕ ਜਾਂਦੀ ਆਵਾਜ਼। ਤੇ ਕਹਿੰਦਾ ਹੈਗਾ ਕਿ ਮੈਂ
ਮੇਰੇ ਮਨ ਨੂੰ ਇੰਨੀ ਸੱਟ ਵੱਜੀ ਆ ਹਾਂਜੀ ਕਿ ਗੱਲ ਤਾਂ ਸਹੀ ਹੈ। ਕਹਿੰਦਾ ਮੈਂ ਖੁਦ ਇਹੋ ਗੱਲ ਕਹਿੰਦਾ ਕਿ ਬੁੱਢੇ ਹੋ ਕੇ ਛਕਾਂਗੇ ਅੰਮ੍ਰਿਤ। ਹਾਂਜੀ ਤੇ ਜਦੋਂ ਉਹਨਾਂ ਨੇ ਦੱਸਿਆ ਕਿ ਵੀ ਮਹਾਰਾਜ ਤਾਂ ਕਹਿੰਦੇ ਵੀ ਸਾਡਾ ਸਵਾਸ ਜਿਹੜਾ ਬਾਹਰ ਚਲਾ ਗਿਆ, ਹਾਂਜੀ ਪਤਾ ਨਹੀਂ ਅੰਦਰ ਆਣਾ ਕਿ ਨਹੀਂ। ਜੇ ਸਾਡੀ ਇੰਨੀ ਕੀ ਕਹਾਣੀ ਆ ਤੇ ਫਿਰ ਮੈਂ ਕਿਉਂ ਲੇਟ ਕਰਦਾ। ਹਾਂਜੀ ਮੈਨੂੰ ਕਹਿਣ ਲੱਗਾ ਤੁਸੀਂ ਇੱਥੇ ਰੁਕ ਜਾਓ ਤੇ ਮੈਂ ਆਪਣਾ ਪਰਿਵਾਰ ਲੈ ਕੇ ਆਉਣਾ। ਉਹ ਉਹਨਾਂ ਨੇ 14 ਜੀ ਆਪਣੇ ਪਰਿਵਾਰ ਦੇ ਲੈ ਕੇ ਆਇਆ ਤੇ ਹਾਂਜੀ ਉਹਨਾਂ ਨੇ ਨਾਂ ਲਿਖਾਏ, ਉਹਨਾਂ ਨੇ ਅੰਮ੍ਰਿਤ ਛਕਿਆ। ਜੀ ਜੀ ਤੇ ਪਰ ਦੇਖੋ ਮਹਾਰਾਜ ਦੀ ਕਿਰਪਾ ਪਤਾ ਨਹੀਂ ਕਿਹਦੇ ਤੇ ਹੋ ਜਾਣੀ ਆ। ਹਾਂਜੀ ਉਹ ਇੱਕ ਬੰਦਾ ਖੇਤਾਂ 'ਚ ਕੰਮ ਕਰਦਾ, ਉਹਦੇ ਮਨ ਨੂੰ ਸੱਟ ਵੱਜ ਗਈ, ਪਰ ਜਿਹੜੇ ਅੰਦਰ ਹਾਲ 'ਚ ਬੈਠੇ ਸੀਗੇ ਉੱਥੇ 5 ਜਣਿਆਂ ਨੂੰ ਸੱਟ ਵੱਜੀ ਤੇ ਜਿਹੜਾ ਬਾਹਰ ਸੀਗਾ ਉਹ 14 ਜਣਿਆਂ ਨੂੰ ਸੱਟ ਵੱਜ ਗਈ। ਬਿਲਕੁਲ ਸਹੀ ਗੱਲ ਹੈ ਜੀ। ਇਹਦੇ ਨਾਲ ਗੱਲ ਕਰਾਂਗੇ, ਜਿਵੇਂ ਤੁਸੀਂ ਅੰਮ੍ਰਿਤਸਰ ਦੀ ਗੱਲ ਕੀਤੀ, ਕਿਹੜੇ ਏਰੀਆ ਦੀ ਗੱਲ ਕਰਦੇ ਜੀ ਆਮ ਤੌਰ ਤੇ? ਕਿਉਂਕਿ ਮੈਂ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਦਾ ਜਿਹੜਾ ਸਾਰਾ ਜਿਹੜੀ ਹੈ ਬਾਰਡਰ ਬੈਲਟ ਪੈ ਜਾਂਦੀ ਇਹ। ਜੀ ਮੈਂ ਵੀ ਸਾਰੇ ਪਿੰਡਾਂ 'ਚ ਗਿਆ ਆ, ਅਸੀਂ ਕਾਫੀ ਉੱਥੇ ਗਏ ਆ, ਕਾਫੀ ਸਰਵੇ ਕੀਤਾ ਆ, ਮੈਂ ਫਿਲਮਿੰਗ ਕੀਤੀ ਉੱਥੇ। ਜੀ ਤੇ ਅੱਜ ਕੱਲ ਦੇ ਜੋ ਉੱਥੇ ਹਾਲਾਤ ਹੈ ਕਿ ਉੱਥੇ ਪ੍ਰਚਾਰ ਦੀ ਬਹੁਤ ਘਾਟ ਹੈ ਤੇ ਕਾਫੀ ਕਨਵਰਟ ਹੋ ਗਏ ਆ, ਕਾਫੀ ਕਨਵਰਸੇਸ਼ਨ ਹੋ ਗਈ ਹੈ। ਐਕਚੁਅਲੀ ਮੇਰਾ ਜਿਹੜੀ ਮੇਰੀ ਥਿੰਕਿੰਗ ਹੈ ਜੀ, ਪਰਸਨਲ ਗੱਲ ਹੈ ਕਿ ਪ੍ਰਚਾਰ ਦੀ ਜਿਹੜੀ ਘਾਟ ਹੈਗੀ ਆ ਉਹ ਕੁਛ ਤਾਂ ਉਹ ਹੈਗੀ ਆ, ਪਰ ਮੇਨ ਗੱਲ ਇਹ ਅੱਜ ਕੱਲ ਜ਼ਿਆਦਾ ਹੋ ਗਈ ਹੈ ਕਿ ਜਿੰਨਾ ਪ੍ਰਚਾਰ ਜੇ ਹੋ ਰਿਹਾ ਉਹਨੂੰ ਅਸੀਂ ਸੁਣਦੇ ਵੀ ਨਹੀਂ। ਹਾਂਜੀ ਹਾਂਜੀ ਜੇ ਅਸੀਂ ਸੁਣਦੇ ਆ ਅਸੀਂ ਉਹਨੂੰ ਮੰਨਦੇ ਨਹੀਂ। ਹਾਂਜੀ ਹੁਣ ਜੇ ਕੋਈ ਮੇਰੇ ਤੋਂ ਵੱਡੀ ਉਮਰ ਦਾ ਬੰਦਾ ਮੈਨੂੰ ਜੇ ਕੋਈ ਗੱਲ ਸਮਝਾਉਂਦਾ ਕਿ ਇਹ ਗੱਲ ਗਲਤ ਹੈ, ਸਹੀ ਹੈ, ਹਾਂਜੀ ਤੇ ਮੇਰੀ ਡਿਊਟੀ ਹੈ ਕਿ ਮੈਂ ਉਹਦੀ ਗੱਲ ਨੂੰ ਸੁਣਾ ਹਾਂਜੀ ਤੇ ਉਹਨੂੰ ਫੋਲੋ ਕਰਾਂ। ਬਿਲਕੁਲ ਸਹੀ ਜੀ ਹੈਨਾ। ਹੁਣ ਜਦੋਂ ਸਟੇਜ ਦੇ 'ਚ ਹੁਣ ਉੱਥੇ ਪ੍ਰਚਾਰਕ ਜਾਂਦੇ ਨੇ, ਉੱਥੇ ਉਹ ਆਉਂਦੇ ਨੇ, ਉਹ ਪ੍ਰਚਾਰ ਵੀ ਕਰਦੇ ਨੇ ਬਹੁਤ ਸਾਰਾ, ਤੇ ਪਰ ਉਹ ਜਦੋਂ ਪਹਿਲੀ ਤਾਂ ਗੱਲ ਉੱਥੇ ਕੋਈ ਨੌਜਵਾਨ ਜਾਂਦਾ ਹੀ ਨਹੀਂ। ਹਾਂਜੀ ਹਾਂਜੀ, ਉਹਨਾਂ ਨੂੰ ਉੱਥੇ ਕੋਈ ਅਖਾੜਾ ਲੱਗਿਆ ਹੋਵੇ ਤੇ ਉੱਥੇ ਭੱਜੇ ਜਾਣਗੇ, ਤੇ ਜੇ ਕੋਈ ਆਪਣੇ ਗੁਰੂ ਦੀ ਗੱਲ ਹੁੰਦੀ ਹੋਵੇ ਉੱਥੇ ਕਹਿਣਗੇ ਜੇ ਇਹ ਬਜ਼ੁਰਗਾਂ ਦਾ ਕੰਮ ਹੈ ਜਾਂ ਜਨਾਨੀਆਂ ਦਾ ਕੰਮ ਹੈ। ਇਦਾਂ ਦੀ ਗੱਲ ਨਹੀਂ ਹੈ। ਗੱਲ ਪ੍ਰਚਾਰ ਵੀ ਹੋ ਰਿਹਾ, ਜਿੰਨਾ ਕਿਸੇ ਕੋ ਜ਼ੋਰ ਲੱਗ ਰਿਹਾ, ਚਾਹੇ ਸੰਪਰਦਾਵਾਂ ਨੇ ਜਾਂ ਕੋਈ ਕਮੇਟੀਆਂ ਨੇ, ਜੀ ਜੀ ਸਾਰੇ ਜਿੰਨਾ ਜ਼ੋਰ ਲਾ ਸਕਦੇ ਨੇ ਉਹ ਲਾ ਰਹੇ ਨੇ। ਜੀ ਜੀ ਤੇ ਪਰ ਉੱਥੇ ਪ੍ਰੋਬਲਮ ਹੈ ਕਿ ਸੁਣ ਕੇ ਕੋਈ ਰਾਜੀ ਨਹੀਂ, ਜੇ ਕੋਈ ਸੁਣਦਾ ਕੋਈ ਮੰਨ ਕੇ ਰਾਜੀ। ਬਿਲਕੁਲ ਠੀਕ ਹੈ। ਤੁਸੀਂ ਕਿਹਾ ਤੇ ਆਪਾਂ ਥੋੜੀ ਜਿਹੀ ਪੇਪਰ ਦੀ ਹੋਰ ਗੱਲ ਕਰ ਲਈਏ। ਜੀ ਤੁਸੀਂ ਜਤਿੰਦਰ ਸਿੰਘ ਨੂੰ ਕੁਝ ਹੋਰ ਪੁੱਛਣਾ ਪੁੱਛ ਲਓ, ਵੀ ਆਪਣਾ ਟਾਈਮ ਹੋ ਜਾਣਾ, ਫਿਰ ਗੱਲਾਂ ਵਿੱਚ ਹੀ ਨਾ ਰਹਿ ਜਾਣ ਕਰਨ ਵਾਲੀਆਂ ਕੋਈ। Absolutely, bilkul ji. What I would like to ask you, Bhai Sahib ji, is the fact that this paper is also trying to appeal to the youngsters as well. And how has it been made to actually appeal to the youth? Good question. I suppose the fact that it's also in English as well. Yes, yeah, that's the main thing. It's in English, so the youth that can't read Punjabi yet, or the ones that are learning Punjabi, they can read the English. Also, we got quite a lot of plans for the paper. Like we want to put games and stuff like that, like crossword, Punjabi crossword. Oh, Punjabi crosswords! I'd love that. I'd be your #1 fan if you put that in. I'd love a We've got loads of Punjabi things crossword. planned in the Yes. future. Also, we want people to get involved with us too. Sure. So if you've got an article that you want to talk about, or you've got an idea that you want us to talk about, if you just email it to us, we will do some research and write an article about it. Also, we Fantastic. want to get like a wider topics going in this magazine too. Like we're thinking about in cooking, like put recipes in there for Punjabi food. Kind of, we got quite a lot of we got big plans for the magazine, but we just need help implementing it. So For people that do want to get involved with the magazine, yes, what's the email address that they need? is anandatimes 2013@gmail.com. So that's Anand ਵੈਬਸਾਈਟ ਵੀ ਹੈ Times. ਕੁਝ? The ਵੈਬਸਾਈਟ ਵੀ ਹਾਂਜੀ ਹੈਗੀ ਆ, ਉਹ ਸਾਡੀ ਅੰਡਰ ਕੰਸਟਰਕਸ਼ਨ ਹੈ ਤੇ ਫਰੰਟ ਦੇ ਉੱਤੇ ਅਸੀਂ ਦਿੱਤੀ ਹੈ, ਉਹਦੇ ਐਡਰੈਸ ਦਿੱਤਾ ਫਰੰਟ ਦੇ ਉੱਤੇ, Hanji. ਤੇ ਉਹਦੇ ਉਹ ਅੰਡਰ ਕੰਸਟਰਕਸ਼ਨ ਹੈ। ਤੁਸੀਂ ਕੋਈ ਕੰਟੈਕਟ ਨੰਬਰ ਵੀ ਦੇ ਸਕਦੇ ਆਪਣਾ ਜਿਹਦੇ ਤੇ? ਹਾਂਜੀ everything in the back of the magazine. ਹਾਂਜੀ ਇਹਦੇ ਤੇ ਹੈਗਾ, ਤੁਸੀਂ ਬੈਕ ਦੱਸ ਦੇ ਦਿਓ, ਉੱਤੇ। ਕਿਉਂਕਿ ਹਜੇ ਤੱਕ ਸੰਗਤਾਂ ਕੋਲ ਪਹੁੰਚਿਆ ਹੀ ਨਹੀਂ, ਹਜੇ ਤੱਕ ਸਾਡੇ ਕੋਲ ਹੀ ਹਾਂਜੀ ਹੈ। ਹਾਂਜੀ, ਜਿਹੜਾ ਲੈਂਡਲਾਈਨ ਨੰਬਰ ਹੈ ਜੀ ਸਾਡਾ ਹੈਗਾ 0208 581 7424। ਮੈਂ ਦੁਬਾਰਾ ਰਿਪੀਟ ਕਰ ਦਿੰਦਾ ਜੀ, 0208 581 7424, ਤੇ ਮੋਬਾਈਲ ਨੰਬਰ ਹੈਗਾ 074 05 324 427, 074 05 324 427। ਇਹ ਸਾਡਾ ਹੈਗਾ ਜੀ ਮੋਬਾਈਲ ਨੰਬਰ ਤੇ ਲੈਂਡਲਾਈਨ ਨੰਬਰ। ਈਮੇਲ ਹੈਗਾ anand2013@gmail.com, ਤੇ ਸਾਡੀ ਜਿਹੜੀ ਵੈਬਸਾਈਟ ਹੈਗੀ ਆ ਉਹ ਹੈਗਾ www.anandtimes.com। ਤੇ ਹੁਣ ਗੱਲ ਕਰਾਂਗੇ ਸਰਦਾਰ ਮਲਕੀਤ ਸਿੰਘ ਜੀ ਬਲ। ਔਰ ਬਲ ਸਾਹਿਬ ਜੀ, ਮੈਨੂੰ ਇੱਕ ਖਾਸ ਖਬਰ ਦਾ ਪਤਾ ਲੱਗਿਆ
ਕਿ ਤੁਹਾਡੀ ਜਿਹੜੇ 골ਡਨ ਜੁਬਲੀ ਜਿਹੜੀ ਸੀ ਮੈਰਿਜ ਐਨਵਰਸਰੀ ਜਿਹੜੇ 50 ਸਾਲ ਹੋਏ ਆ ਪੂਰੇ ਤੁਹਾਡੇ ਵਿਆਹ ਨੂੰ ਉਹ ਤੁਸੀਂ ਸੈਲੀਬ੍ਰੇਟ ਕੀਤੇ ਉਹਦੀਆਂ ਬਹੁਤ ਸਾਰੀਆਂ ਤੁਹਾਨੂੰ ਵਧਾਈਆਂ ਜੀ। ਤੁਹਾਨੂੰ ਬਹੁਤ ਬਹੁਤ ਵਧਾਈ ਜੀ। ਹਾਂਜੀ ਬਹੁਤ ਵਧਾਇਆ ਅੰਕਲ ਜੀ। ਇਹ ਗੁਰੂ ਗੋਬਿੰਦ ਸਿੰਘ ਗੁਰਦੁਆਰੇ ਦੇ ਵਿੱਚ ਇਸ ਐਤਵਾਰ ਨੂੰ ਹਾਂਜੀ ਅਸੀਂ ਉੱਥੇ ਅਖੰਡ ਪਾਠ ਰੱਖਿਆ ਸੀ ਅੱਛਾ ਤੇ ਜੀ। ਸਿੱਖ ਚੈਨਲ ਨੇ ਉੱਥੇ ਕਵਰੇਜ ਵੀ ਕੀਤੀ ਸੀ ਤੇ ਬਹੁਤ ਵਧੀਆ ਜੀ ਜਿਹੜੀ ਕਵਰੇਜ ਕੀਤੀ ਸੀ ਉਹ ਅਸੀਂ ਦਿਖਾਵਾਂਗੇ ਕਿ 50ਵੀਂ ਜਿਹੜੀ ਵਰ੍ਹੇਗੰਢ ਜਿਹੜੀ ਇਹਨਾਂ ਨੇ ਆਪਣੇ ਮੈਰਿਜ ਐਨਵਰਸਰੀ ਮਨਾਈ ਹੈ ਤੇ ਆਪਣਾ ਸਾਜਨ ਦਾ 21st ਬਰਥਡੇ ਸੀਗਾ ਪਿਛਲੇ ਸਾਲ ਪਰ 22 ਹੋ ਗਿਆ ਹੁਣ ਇਹਦਾ ਵੀ ਮਨਾਇਆ ਸੀ। ਅੱਛਾ ਜੀ। ਮੇਰੀ ਪੋਤਰੀ ਉਹਦਾ 16th ਬਰਥਡੇ ਸੀ ਉਹ ਵੀ ਮਨਾਇਆ ਸੀ। ਮਤਲਬ ਇਹ ਸਾਰਾ ਕੁਝ ਇਕੱਠਾ ਹੀ ਕਰ ਲਿਆ ਹਾਂ ਸੀ ਤੇ ਕਿਉਂਕਿ ਅੱਜ ਕੱਲ ਗੁਰੂ ਲਾਈਫ ਨਾਨਕ ਬੜੀ ਦੇਵ ਬਿਜੀ ਜੀ ਦਾ ਹੈ। ਵੀ ਗੁਰਪੁਰਬ ਨਾਲ ਹੀ ਜੋਤੀ ਜੋਤ ਦਾ ਉਹਦਾ ਉਹਨਾਂ ਦਾ ਵੀ ਮਨਾਇਆ ਸੀ। ਬਹੁਤ ਵਧੀਆ ਹੈ ਜੀ। That's ਸਾਰੇ ਪ੍ਰੋਗਰਾਮ ਇਕੱਠੇ ਕਰ ਲਏ ਇਹਦੇ ਨਾਲ ਇਹ ਹੋ ਜਾਂਦਾ ਹੈ ਕਿ ਜਿਹੜੇ ਸਾਡੇ ਰਿਲੇਟਿਵਸ ਹੈ ਜਿਹੜੇ ਯਾਰ ਦੋਸਤ ਮਿੱਤਰ ਸੱਜਣ ਜਿਨ੍ਹਾਂ ਨੇ ਆਣਾ ਹੁੰਦਾ ਹੈ ਉਹਨੂੰ ਵਾਰ-ਵਾਰ ਸੱਦਣ ਨਾਲੋਂ ਟਾਈਮ ਇੰਨਾ ਹੁੰਦਾ ਨਹੀਂ, ਬਿਜੀ ਹੁੰਦੇ, ਇੱਕੋ ਵਾਰੀ ਸੱਦ ਲਈਏ ਪਰ ਮੈਨੂੰ ਨਹੀਂ ਸੱਦਿਆ। I know, where was our invitation? ਮੈਨੂੰ ਪਤਾ ਤੁਸੀਂ ਸਟੂਡੀਓ ਤੇ ਬਹੁਤ ਬਿਜ਼ੀ ਰਹਿੰਦੇ ਉਹ ਗੱਲ ਵੱਖਰੀ ਹੈ ਅਸੀਂ ਕਿੱਦਾਂ ਟਾਈਮ ਕੱਢਦੇ ਆਂ ਵਿੱਚੋਂ ਤੁਸੀਂ ਆਪਣੇ ਕੋਲ ਨਾ ਤੇ ਐਕਸਕਿਊਜ਼ ਲਾਈਓ ਤੁਸੀਂ ਬਹੁਤ ਬਿਜ਼ੀ ਹੋ। ਅਸੀਂ ਬਿਜ਼ੀ ਵੀ ਲਾਈਫ ਦੇ ਵਿੱਚੋਂ ਟਾਈਮ ਕੱਢ ਕੇ ਜਿੱਥੇ ਹੋਰ ਜਾਣਾ ਤੁਹਾਡੇ ਕੋਲ ਵੀ ਆਣਾ ਹੀ ਸੀ ਅਸੀਂ। ਹਾਂ ਆ ਗੱਲ ਸੀ। ਇਹ ਸੌਰੀ ਫॉर दैट। ਕੋਈ ਨਹੀਂ ਕੋਈ ਨਹੀਂ ਅੰਕਲ ਜੀ। ਤੇ ਅਸੀਂ ਸਾਡੇ ਭੈਣ ਜੀ ਜਿਹੜੇ ਆ ਉਹ ਆਉਣੇ ਸੀ ਸਾਨੂੰ ਤਾਂ ਪਤਾ ਸੀ ਭੈਣ ਜੀ ਵੀ ਨਾਲ ਆ ਰਹੇ Where's ਆ। Auntie ਭੈਣ ਜੀ? ਜੀ ਅਨਫੋਰਚੂਨੇਟਲੀ ਭੈਣ ਜੀ ਤੇ ਮੇਰੇ ਆ ਤੁਸੀਂ ਦੇ ਮੇਰੀ ਮੈਂ ਕਿਹਾ ਤੁਹਾਡੇ ਭੈਣ ਜੀ ਅਨਫੋਰਚੂਨੇਟਲੀ ਵਾਈਫ ਉਹਦੇ ਨਾਲ ਕੀ ਥੋੜਾ ਜਿਹਾ ਸਲਿੱਪ ਕਰ ਗਏ ਤੇ ਉਹਨਾਂ ਦੇ ਸੱਟ ਲੱਗ ਗਿਆ, ਗਿੱਟਾ ਬਹੁਤ ਸੁੱਜ ਗਿਆ ਸੀ। ਪਰਸੋਂ ਦੀ ਗੱਲ ਹੈ। ਕੱਲ ਉਹ ਕੋਸ਼ਿਸ਼ ਕਰ ਰਿਹਾ ਸੀ ਵੀ ਠੀਕ ਹੋ ਜਾਈਏ ਪਰ ਸਵੇਰਾ ਉੱਠਿਆ ਨਹੀਂ ਗਿਆ ਤੇ ਉਹਨਾਂ ਦੀ ਫੋਟੋ ਮੈਂ ਲਾਇਆ ਜਦੋਂ ਐਤਵਾਰ ਨੂੰ ਪ੍ਰੋਗਰਾਮ ਬਣਾਇਆ ਉਦੋਂ ਬਾਅਦ ਉਹ ਖੁਸ਼ੀ ਵਿੱਚ ਟੱਪਦੇ ਫਿਰਦੇ ਸੀ ਉਹਨਾਂ ਦਾ ਪੁੰਜੇ ਪੈਰ ਨਹੀਂ ਸੀ ਲੱਗਦਾ ਉਹ ਵਿਚਾਰੇ ਫਿਰ ਖੁਸ਼ੀ ਨਾਲ ਕਿਤੇ ਡਿੱਗ ਪਏ। ਪ੍ਰੋਗਰਾਮ ਤੋਂ ਬਾਅਦ ਸ਼ਾਮ ਨੂੰ ਬਸ ਡਿੱਗੇ। ਉਹੀ ਨਾ ਖੁਸ਼ੀ ਇੰਨੀ ਜ਼ਿਆਦਾ ਸੀ Auntie, well, I do hope Auntie G gets better soon. And I had speedy You met recovery. my wife? I did, yes, I did. I have indeed. In the She's party. absolutely lovely. She's really nice. ਮੈਂ ਵੀ ਮਿਲਿਆ ਹੋਊਗਾ। ਮੈਂ ਸ਼ੈਫੀਲਡ ਬਹੁਤ ਵਾਰੀ ਗਿਆ ਤੁਸੀਂ ਜਦੋਂ ਆਪਣਾ ਆਪਣੇ ਪਿੰਡ ਦੇ ਉੱਤੇ ਮਿਲੇ ਸੀਗੇ। ਹਾਂ ਤੁਹਾਡਾ ਪਿੰਡ ਵਿੱਚ ਹੀ ਹੈ ਨਾ ਪਿੰਡ ਸਠਿਆਲਾ ਤੇ। ਕਿਆ ਬਾਤ ਆ, ਸਠਿਆਲੇ ਤੇ ਮਿਲਿਆ ਸੀ ਮੈਂ। ਹਾਂਜੀ ਚੰਗੀ ਤਰ੍ਹਾਂ ਜਾਣਦੇ ਸਾਡੇ ਭੈਣ ਜੀ ਉਹਨਾਂ ਨੂੰ। ਹਾਂਜੀ ਹਾਂਜੀ ਤੇ ਕਿਆ ਫੋਟੋ ਵੀ ਮੈਨੂੰ ਲੱਗਦਾ ਭੈਣ ਜੀ ਦੀ ਲਿਆਂਦੀ ਹੈ ਤੁਸੀਂ। ਹਾਂਜੀ ਮੈਂ ਫੋਟੋ ਤੇ ਮੈਂ ਫੋਟੋ ਚੁੱਕ ਸਕਦਾ ਸੀ ਉਹਨੂੰ ਤੇ ਚੁੱਕ ਨਹੀਂ ਸਕਿਆ। Oh, wow. ਕਿਆ ਬਾਤ ਆ, Look at ਬੜਾ that. ਵੱਡਾ That's frame ਹੈ। amazing. That ਭੈਣ is ਜੀ ਸਾਡੇ lovely. ਆਏ ਨਹੀਂ ਲੇਕਿਨ ਸਾਡੇ ਭਾਜੀ ਇੰਨਾ ਪਿਆਰ ਕਰਦੇ ਆ ਹਾਂਜੀ। ਸਾਡੀ ਭੈਣ ਜੀ ਨੂੰ ਕਿ ਐਡੀ ਭਾਰੀ ਉਹਨਾਂ ਦੇ ਫੋਟੋ ਚੁੱਕੀ ਲਿਆਏ ਆ। ਕਿਆ ਬਾਤਾਂ ਹੈ। Wow, that's ਨਹੀਂ lovely. ਰੀਸਾਂ ਭਾਜੀ ਤੁਹਾਡੇ ਪਿਆਰ ਦੀਆਂ you. ਸਿੱਖਣਾ ਪੈਣਾ ਸਾਨੂੰ ਇਹ ਤੁਹਾਡੇ ਬਹੁਤ ਵਧੀਆ ਜੀ। ਠੀਕ ਹੈ ਬਹੁਤ ਜੀ ਵਧੀਆ ਜੀ। ਤੇ ਇਹ ਤੇ ਹੋ ਗਈਆਂ ਇਹਨਾਂ ਦੀ ਵਧਾਈਆਂ ਤੇ ਹੁਣ ਅਸੀਂ ਸਾਜਨ ਨੂੰ ਵੀ ਵਧਾਈਆਂ ਦੇਈਏ। 22 ਸਾਲ ਦੇ ਸਾਡੇ ਸਾਜਨ ਜੀ ਹੋ ਗਏ ਆ ਤੇ ਤੁਹਾਨੂੰ yes, ਵਧਾਈਆਂ ਤੁਹਾਡੇ ਜਨਮ ਦਿਨ congratulations. ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਜਿਵੇਂ ਮੈਨੂੰ ਪਤਾ ਲੱਗਿਆ ਹੀ ਹੈ ਕਿ ਤੁਸੀਂ ਅਜੇ ਸਪੋਰਟਸਮੈਨ ਹੋ ਤੇ ਸਪੋਰਟਸ ਵਿੱਚ ਤੁਸੀਂ ਕਿਹੜੀ ਜਿਹੜੀ ਇਹ ਗੇਮ ਕਰਦੇ ਹੋ ਜੀ? Hanji, at the moment, I've been playing American football for 1 year. American football? Yes. That's quite a different sport, isn't it? It is. It's one of the fastest growing sports in Britain at the moment. Right. With over 5,000-6,000 people joining every year. Okay. And within the next few years, I think the plan is for the American franchises to come across here to compete. Sure. To combine England with America in the full national league. What's the difference football and American football? Both sports are very physical. However, people think because we have pads on and helmets on means that there's less physicality involved. Right. However, the thing is with football, with American football and rugby, is that they both originated from Greece. However, what happened was rugby came to England while American football went to obviously America. Similar to rugby. Very similar. Oh wow, ਯਾਰ ਇਹ ਤਾਂ ਬਲ ਸਾਹਿਬ ਹੋਰ ਗੱਲ ਮੈਨੂੰ ਪਤਾ ਵਧੀਆ ਲੱਗੀ ਹੈ ਕਿ ਜਿਵੇਂ ਅਮਰੀਕਨ ਫੁੱਟਬਾਲ ਰਗਬੀ ਨਾਲ ਜਿਹੜਾ ਨੇੜੇ ਤੇੜੇ ਆ ਤੇ ਮੈਚ ਕਰਦਾ ਹੈ ਔਰ ਰਗਬੀ ਜਿਹੜੀ ਕਬੱਡੀ ਦੇ ਨੇੜੇ ਆ। ਤੁਹਾਨੂੰ ਪਤਾ ਹੈ ਆਪਣਾ ਕਬੱਡੀ ਸਪੋਰਟਸ ਹੈ ਔਰ ਮੈਂ ਇਹ ਗਾਰੰਟੀ ਕਰਦਾ ਵਾਂ ਕਿ ਸਾਡੇ ਸਾਜਨ ਜੀ ਇੰਨੇ ਵਧੀਆ ਪਲੇਅਰ ਆ ਅਮਰੀਕਨ ਫੁੱਟਬਾਲ ਦੇ ਵਿੱਚ। ਕਬੱਡੀ ਟੂਰਨਾਮੈਂਟ ਹੁੰਦੇ ਆ ਤੇ ਇਹ ਕੈਪਟਨ ਹੈਗੇ ਆ ਆਪਣੀ ਟੀਮ ਦੇ ਤੇ ਜਿਹੜਾ ਕਬੱਡੀ ਟੂਰਨਾਮੈਂਟ ਹੁੰਦੇ ਆ ਉਹਦੇ ਵਿੱਚ ਇਹ ਅਗਰ ਪਾਰਟਿਸਿਪੇਟ ਕਰਦੇ ਆ ਤੇ ਇਹ ਅਗਰ ਰੇਡ ਪਾਣ ਜਾਣੇ ਨੂੰ ਕੋਈ ਫੜ ਨਹੀਂ ਸਕਦਾ ਕਿਉਂਕਿ ਕਬੱਡੀ ਸੇਮ ਹੈ। ਰਗਬੀ ਤੇ ਕਬੱਡੀ ਤੇ ਅਮਰੀਕਨ ਫੁੱਟਬਾਲ ਸੇਮ ਹੈ ਜਸਟ ਲਾਈਕ Yes, ਸੇਮ ਹੈ there's ਨਾ। a great likeness. Yeah. ਬਿਲਕੁਲ ਜੀ। ਕਬੱਡੀ ਦੇਖਦੇ ਹੁੰਦੇ? Hanji, मैं पहले देखी grandpa both
fond ਹੁੰਦੀ ਉਹ ਕਬੱਡੀ ਨਾਲ Sikh Channel ਬਹੁਤ ਜ਼ਿਆਦਾ broadcast ਹਾਂਜੀ ਹੈਗਾ ਹਨ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਿੱਖ ਚੈਨਲ ਵੱਲੋਂ ਤੁਹਾਨੂੰ ਕਬੱਡੀ ਦਾ ਪਲੇਅਰ ਪ੍ਰਮੋਟ ਕਰਨਾ ਹੈ ਔਰ ਨੈਕਸਟ ਜਿਹੜੀ ਗੇਮ ਉਹਦੇ ਵਿੱਚ ਤੁਸੀਂ ਕਬੱਡੀ ਖੇਡਣੀ ਹੈ। ਹਾਂਜੀ ਠੀਕ ਠੀਕ ਹੈ ਵੈਲ ਡਨ ਲੈ ਠੀਕ ਹੈ ਜੀ ਪੱਕਾ Absolutely, but I think your first love was American football, wasn't it? It is. And why was that? I mean, why did you go in particular for American football? The thing, it was something new because I used to play football when I was younger, and then I got a bit bored of it because it was the same thing. So I had a year out of sport completely, but still stayed in the gym. And then I was on the university campus, and then one of the coaches actually approached me and says, "Oh, you're the right size for the game. Come and try it out." But the first thing I said was, "Would I be able to play with one hand?" And it was like, just don't worry, just turn up, see how you find it. And I went there, and from straight away I impressed the coaches, and it's been so far so good with everything. ਜਿਵੇਂ ਤੁਸੀਂ ਵਨ ਹੈਂਡ ਦੀ ਗੱਲ ਕੀਤੀ ਹੈ ਤਾਂ ਜਿਹੜਾ ਇੱਕ ਹੱਥ born like that. ਬੋਰਨ ਤੋਂ ਹੀ ਹੈ He is born like that. ਜਨਮ ਤੋਂ ਹੀ ਹੈ ਨਾ ਹਾਂਜੀ ਹਾਂਜੀ ਤੇ ਤੁਹਾਨੂੰ ਇਹਦੇ ਵਿੱਚ ਸਪੋਰਟਸ ਦੇ ਵਿੱਚ ਕੋਈ ਮੁਸ਼ਕਲ ਜਿਵੇਂ ਆਉਂਦੀ ਹੈ ਬਾਕੀ ਦੇ ਜਿਹੜੇ ਪਲੇਅਰ ਆ ਉਹਨਾਂ ਨਾਲ ਤੁਸੀਂ ਕੰਪੀਟੀਸ਼ਨ ਕਰਦੇ ਤੇ ਜਿਵੇਂ ਤੁਹਾਡੇ ਕੋਈ ਫੀਲਿੰਗ ਆਉਂਦੀ ਹੈ ਵੀ ਮੇਰਾ ਇੱਕ ਹੱਥ ਹੈ ਇਦਾਂ ਦੀ ਕੋਈ ਕਦੇ ਨਹੀਂ? And no, it works out like this with me because I know I've got this disability. It was not really a disability. I use it to advantage because people look at and say, "Oh, I'll take the easy target." Obviously, they come and hit this side, but they don't realise that I'm all fully aware of it beforehand. So that's when I spend more hours in the gym and train harder on technique, and then I end up, countering that balance. I think in the whole season yet. At Uni League, I've not been knocked over once. Yes. So it's going well so far. Wow, that's a brilliant strategy. I mean, that's awesome. I'm very proud being a granddad Hanji. about my grandson. Yes, of course. Yeah, you should be proud. I mean, you're the captain of the team. And how did you actually become the captain of the team? You must have worked very, very hard. The thing, it's never really happened before with being a first-year player. Yeah. It's usually you hardly get on the pitch. Sure. But because at uni you got the first year, second years, and graduates. The year I joined was when the graduates left, so then it was a rebuild year the last year. So I got the opportunity of proving myself at the start that I'm a worthy contender. But we still had a lot of experienced players in the team. But however, the coach saw me after game 3 to say, okay, come and join and become one of the captains. Because on an American football team, you have 4 captains. Yes. 4 captains. 2 for the offensive team. And 2 for the defensive team, because obviously the offense will go out and the defense will go out at different times. So, yeah. Fantastic. And what is this? This is just like a helmet. This is the helmet what we put on. Basically, the reason why we wear the helmet is because, as I was saying, with rugby is when you tackle at the legs, put your one hand on the side and hold them and pull them down. Okay. While American football, it's illegal to hold, so you tackle with your neck. Okay. So you'll face each other up and then you'll spear. It's more like a spear. Really? You tackle with your neck? With your Wow, neck, that must be quite You're awkward. not allowed to hold. So the whole aim of the game is to force the person hit the opposition down with your impact. So that's the reason why we wear helmets, because to protect the face. The special dress That is put on the body. It's padding. It's just a little, what it is, it's just, I'll show you underneath, it's just like a foam padding. Yes. Just because of the impact from the helmets. Yes. It's just there just to protect your ribs. But even though plenty of times my players, they've had their padding snapped in half. Really? Yeah, and Oh, stuff. wow. So these paddings enables the hits to be harder. So you can go in harder. But it's there for ਜੀ ਤੇ ਬਲ ਸਾਹਿਬ ਤੁਸੀਂ ਵੀ ਆਪਣੇ ਬਚਪਨ ਬਾਰੇ ਥੋੜਾ ਦੱਸੋ ਤੁਸੀਂ ਵੀ ਕਿਹੜੀ ਸਪੋਰਟਸ ਕਰਦੇ ਰਹੇ ਮੈਂ ਜੀ ਬਹੁਤ ਵਧੀਆ ਸਿਹਤ ਹੈ ਮਹਾਰਾਜ ਜੀ ਮੈਂ ਆਪਣੀ ਫੋਟੋ ਲਿਆਉਣੀ ਸੀ ਮੈਂ ਫੁੱਟਬਾਲ ਦਾ ਵੀ ਕੈਪਟਨ ਰਿਹਾ Oh, wow. ਅਪ ਟੂ ਇਨ ਪੰਜਾਬ ਤੇ ਆਪਣਾ ਫੁੱਟਬਾਲ ਸਾਡੇ ਬਾਬਾ ਬਕਾਲਾ ਦੀ ਟੀਮ ਸੀਗੀ Hanji. I was in the 10th class that time and I used to play football and I was the captain of that team as well. Oh, that's fantastic. So I was telling my grandson I was a captain, so you become that I'm so proud of it. Do you give tips then to your grandson then? I've got a photograph but I forgot to bring it from 1956. Yes. ਜੀ ਬਿਲਕੁਲ ਜੀ ਬਹੁਤ ਵਧੀਆ ਜਿਵੇਂ ਅੱਜ ਬੜੀ ਖੁਸ਼ੀ ਹੋ ਰਹੀ ਹੈ ਕਿ ਉਹ ਕਹਿੰਦੇ ਦਾਦਾ ਪੋਤਾ ਦੋਨੋਂ ਹੀ ਸਾਡੇ ਕੋਲ ਆਏ ਹੈ
ਤੇ ਜਿਵੇਂ ਗੱਲ ਕਰੀਏ ਕਿ ਸਰਦਾਰ ਮਲਕੀਤ ਸਿੰਘ ਜੀ ਬੱਲ, ਇਹ ਵੀ ਆਪਣੇ ਟਾਈਮ ਦੇ ਵਿੱਚ, ਜਵਾਨੀ ਦੇ ਟਾਈਮ ਦੇ ਵਿੱਚ ਜਦੋਂ ਪੜ੍ਹਦੇ ਹੁੰਦੇ ਸੀ 10ਵੀਂ ਕਲਾਸ ਨੇ, ਉਸ ਟਾਈਮ ਇਹ ਵੀ ਫੁੱਟਬਾਲ ਟੀਮ ਦੇ ਜਿਹੜੇ ਸੀ ਕੈਪਟਨ ਸੀ ਉਸ ਟਾਈਮ, ਇਹਨਾਂ ਨੇ ਬੜਾ ਨਾਂ ਕਮਾਇਆ। ਤੇ ਅੱਜ ਹੋਰ ਵੀ ਜ਼ਿਆਦਾ ਇਹਨਾਂ ਨੂੰ ਖੁਸ਼ੀ ਹੋ ਰਹੀ ਹੈ ਕਿ ਅੱਜ ਇਹਨਾਂ ਦਾ ਪੋਤਰਾ ਜਿਹੜਾ ਹੈ ਉਹ ਬਹੁਤ ਵਧੀਆ ਜਿਹੜਾ ਇੱਥੇ ਇਸ ਧਰਤੀ ਤੇ ਆ ਕੇ ਬੜਾ ਉਹਨਾਂ ਨੇ ਨਾਮ ਕਮਾਇਆ। ਉਹ ਵੀ ਟੀਮ ਦੇ ਕੈਪਟਨ ਹੈ ਅਮਰੀਕਨ ਫੁੱਟਬਾਲ ਦੇ। ਔਰ ਇਹ ਸਾਨੂੰ ਪ੍ਰੇਰਨਾ ਵੀ ਹੈ ਕਿ ਇਹਨਾਂ ਦਾ ਜਨਮ ਤੋਂ ਹੀ ਇੱਕ ਹੱਥ ਨਹੀਂ ਹੈ, ਔਰ ਸਿਰਫ ਇੱਕ ਹੱਥ ਦੇ ਨਾਲ ਇਹ ਇੰਨੀ ਵਧੀਆ ਸਪੋਰਟਸ ਕਰਦੇ ਆ, ਔਰ ਇੱਕ ਹੱਥ ਨਾ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਇੰਨਾ ਨਾਂ ਕਮਾਇਆ। ਤੇ ਇਹ ਸਾਰਿਆਂ ਵਾਸਤੇ ਇੱਕ ਪ੍ਰੇਰਨਾ ਵੀ ਹੈ ਕਿ ਅਸੀਂ ਵੀ ਆਪਣੇ ਬੱਚਿਆਂ ਨੂੰ ਜਿਹੜਾ ਨਾ ਪ੍ਰੇਰੀਏ ਕਿ ਉਹ ਵੀ ਵੱਧ ਤੋਂ ਵੱਧ। It's a huge inspiration. I mean, it really is. But Sabji, what I want to ask yourself is, why do you think children should take on a sport? Do you think it's important for children to do sports? Yes, it's very important to be, as we were, ਜਦੋਂ ਅਸੀਂ ਪੰਜਾਬ 'ਚ ਹੁੰਦੇ ਸੀ, ਅਸੀਂ ਸ਼ੁਰੂ ਤੋਂ ਹੀ ਕਬੱਡੀ ਵਗੈਰਾ ਖੇਡਣੀ, ਫੁੱਟਬਾਲ ਖੇਡਣਾ ਸ਼ਾਮ ਨੂੰ, ਤੇ ਉਹ ਪਿੰਡਾਂ ਦੇ ਵਿੱਚ ਇਹ ਬਹੁਤ ਸਪੋਰਟਸ ਮੰਨੀ ਜਾਂਦੀ ਸੀ ਕਿ ਸ਼ਾਮ ਨੂੰ ਤੁਸੀਂ ਸਕੂਲ ਟਾਈਮ ਤੋਂ ਬਾਅਦ ਤੁਸੀਂ ਇਹ ਗੇਮ ਖੇਡਦੇ ਸੀਗੇ। ਤੇ ਆਈ ਵਾਜ਼ ਵੈਰੀ ਮੱਚ ਇਨ ਦਾ ਕਬੱਡੀ ਐਜ਼ ਵੈਲ। ਆਈ ਯੂਜ਼ਡ ਟੂ ਪਲੇ ਕਬੱਡੀ, ਆਈ ਵਾਜ਼ ਗੁੱਡ ਪਲੇਅਰ ਆਫ ਕਬੱਡੀ ਐਜ਼ ਵੈਲ। ਤੇ ਉਹ ਪਰ ਫੁੱਟਬਾਲ ਦੇ ਵਿੱਚ ਆਈ ਵਾਜ਼ ਵੈਰੀ ਗੁੱਡ ਐਂਡ ਦੇ ਚੂਜ਼ ਮੀ ਐਜ਼ ਅ ਕੈਪਟਨ ਐਜ਼ ਵੈਲ। ਬਹੁਤ ਵਧੀਆ। ਜਿਵੇਂ ਗੱਲ ਕਰੀਏ ਨਾ, ਉਹ ਕਹਿੰਦੇ ਸ਼ੇਰ ਦੇ ਉੱਤੇ ਸਵਾ ਸ਼ੇਰ ਵਾਲੀ ਗੱਲ ਜਿਹੜੀ ਆ ਜਾਂਦੀ ਹੈ। ਜਿਵੇਂ ਮਹਾਰਾਜ ਦੀ ਕਿਰਪਾ ਸਦਕਾ ਬਹੁਤ ਸੋਹਣੀ ਤੁਹਾਡੀ ਸਿਹਤ ਹੈ, ਲੇਕਿਨ ਅੱਜ ਜਦੋਂ ਸਾਜਨ ਜੀ ਬੈਠੇ ਆ ਤੁਹਾਡੇ ਕੋਲ, ਤੇ ਸਾਜਨ ਦੀ ਤੁਹਾਡੇ ਨਾਲ ਵੀ ਸੋਹਣੀ ਸਿਹਤ ਬਣਾਈ ਹੋਈ ਹੈ। 6'3", I'm only 5'11". So you've got the proper build to be an American footballer. I mean, have you ever seen anybody in teams that are quite small, or do you always have to be quite built to be an American footballer? It doesn't matter how big or small you are, it's just like, or what disability you are. As long as you've got the heart and you want to put in the hard work, you'll get to the right technique. On our team, the smallest player is like 4 foot 11 inches, I think, and he's a starter, and he's not very big, but he's technically good. He manages to get under the players and manages to pull, you know. So it's all about how much hard work and dedication you want to put into the work, you know. With anything in life, you know, with your studies, with like your occupation, with sport, you're gonna have to put time in to become a better player. Definitely. And to overcome these few things, because you can't help what size you're gonna be. Some are bigger, some are smaller. It's just you've got to work with what you have, really. So definitely. And how do you feel that this has actually helped you with your overall life? Do you think it's had an impact on your overall life at all? It definitely made me fitter and stronger. And it makes you have like discipline. You've got to be on trainings on certain times. You've got to lead by example. This was before becoming a captain. When I became captain, the pressures increased. Really? Because you had to then have to be there everywhere with everything. Like most of my, obviously it's been summer away from university, and all I've been doing is being involved with the senior teams, within the senior league, getting ready for the student league that's starting in 2 weeks again. So like I've not really had an off season to like recuperate. Just been constantly playing through to different levels of the game, just to get better myself. Because hopefully in November there's Great Britain trials, and hopefully I'm going down there, and hopefully I'm at that level where I'm ready to go. ਆਪਣਾ ਸਟੈਮਿਨਾ ਬਣਾਉਣ ਵਾਸਤੇ ਕਿੰਨੀ ਕੁ ਤੁਹਾਨੂੰ ਐਕਸਰਸਾਈਜ਼ ਕਰਨੀ ਪੈਂਦੀ ਹੈ? ਕਿਉਂਕਿ ਸਟੈਮਿਨਾ ਜਿਹੜਾ ਉਹ ਬਹੁਤ ਜ਼ਰੂਰੀ ਹੈ ਕਿਸੇ ਵੀ ਸਪੋਰਟਸ ਵਾਸਤੇ, ਖਾਸ ਕਰਕੇ ਜੇ ਰਗਬੀ ਦੀ ਗੱਲ ਕਰੀਏ, ਅਮਰੀਕਨ ਫੁੱਟਬਾਲ ਦੀ ਗੱਲ ਕਰਦੇ ਆ, ਸਟੈਮਿਨਾ ਹੋਣਾ ਬਹੁਤ ਜ਼ਰੂਰੀ ਹੈ। ਤੇ ਕੀ ਕਰਨਾ ਪੈਂਦਾ ਉਹਦੇ ਵਾਸਤੇ? You need, first of all, you need to have a good diet. Because you can train as much as you want, but if you have a bad diet, you're gonna you won't get any. Mind you, he's vegetarian as well. He's vegetarian. He don't eat meat. So it takes me longer to get to. So you need to find that protein. Vegetarian, no drinking, never. He never had a taste of a drink, alcohol, and no bad habits. And I'm so proud of my grandson. Of course, that's. ਸਾਨੂੰ ਬੜਾ ਮਾਣ ਹੈ ਜੀ, ਸਾਡਾ ਬੱਚਾ ਹੈ ਇਹ, ਸਾਡੀ ਸਾਰੀ ਕਮਿਊਨਿਟੀ ਨੂੰ, ਸਾਡੇ ਸਾਰਿਆਂ ਸਿੱਖ ਭਰਾਵਾਂ ਨੂੰ ਜਿਹੜਾ ਸਾਡੇ ਬੱਚੇ ਤੇ ਮਾਣ ਹੈ ਕਿ ਜਿਹੜਾ ਬੱਚਾ ਸਾਡਾ ਹੈ ਇੰਨਾ ਹੋਣਹਾਰ, ਇੰਨੀ ਵਧੀਆ ਸਪੋਰਟਸ ਕਰਦਾ ਹੈ। ਫਿਰ ਆਪਣੇ ਜਿਹੜੇ ਡਿਸਪਲਿਨ ਕਿੰਨੇ ਵਧੀਆ ਬਣਾਏ, ਕਿੰਨੇ ਅਸੂਲ ਬਣਾਏ ਹੈ, ਜੋ ਸਿਧਾਂਤ ਹੈ ਸਤਿਗੁਰਾਂ ਨੇ ਦਿੱਤੇ ਉਹਨਾਂ ਤੇ ਚੱਲਦੇ ਆ। ਤੇ ਔਰ ਵੈਸੇ ਵੀ ਜਿਵੇਂ ਗੱਲ ਕਰੀਏ 22 ਈਅਰ ਓਲਡ ਜਿਹੜੇ ਆ ਨਾ,
ਲੱਗਦਾ ਨਹੀਂ 22 year old ਬੱਚੇ ਜਿਹੇ ਲੱਗਦੇ ਆ ਸਾਡਾ ਜਵਾਨ ਲੱਗਦਾ 32 year ਹੁੰਦਾ ਪੂਰਾ ਜਿਹੜਾ So what do you actually have then as a substitute to protein? Me eat a lot of protein shakes, but I try and do it just as natural as I can. Yeah. So basically have like a really high carb diet, which is not good for you because carbs are really like high in fats and stuff. Yeah. But for me, to get the size and stuff, I need to put that in. But that means you just got to sit an extra hour in the gym and burn it all off. But in there's also American football is a game that lasts. One game can last up to 3 hours. 3 hours. 3 hours. So you're out running around for 3 hours. Hanji. Wow. It's a start-stop game. Right. Because you go and do one play, you go back into the huddle, get the new play and go back out. So it's start and stop in that sense. But it does drag out for a long time, like the 3 hours constant. So during the game day, you know, you need a high carb diet for the energy just generally to burn off. But no, anybody that's at university, every university has a team. I just advise people just to go down and just talk to the student union. Yeah. Ask about the American football team. It's the best thing I've ever done. You know, like, you know, uni is a good experience, but like, especially if you're a fresher, you meet people so much quicker. Yeah. You know, you become Any more Indian people. one of the best linemen on our team. He's passed away, unfortunately, in a car crash. But he was really known for being a very good, aggressive player. He was Indian. We've got another Indian boy there playing the sport. Yeah. Basically, it's a lot of black and Indian players, Asian players that go and play. But the thing is that you just want to see more and more, you know, Indian people like myself, you know, just want to see more people compete. Yes. Because what sport does is also it breaks social barriers because, you know, you get involved, like lots of my friends, they say now, oh, what is Sikhism? And so then I teach, so they know what the difference is. So while you're even playing and representing your uni, you know, people are more, you're going to make, you know, because some people never so interact with, like, people from different ethnicities. So basically, these things will just break these barriers, get people get more to know you. And absolutely. So I mean, it's about actually diversing and actually getting together and actually teaching others about Sikhi. And I think that's brilliant. You can actually teach Sikhi and go into a sport and you know, be around your fellow teammates and teach them. I think that's actually, very valuable. It was during the game to London last week, we were going for the semi-final game, and before the game they were just asking a lot about just generally, because it was a long journey. This topic just went on to Sikhism and how, you know, so it does help, you know, and like on one coach you got like easily 40 to 50 players. And that's like 40 to 50 players who will get to know the culture, and then that will also spread out into the other community. You know, when they'll go and talk about someone doesn't understand Sikhism, they'll be like, oh no, this is what it really is, it's not what, you know. So that's why it's really important as well to get out as well. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਵਾਹਿਗੁਰੂ we meet again and today ladies and gentlemen we're going to start another exercise routine. Do you remember that routine I did last time with the actual danda? And I did say don't break your mum's danda, and I've had complaints. 3 brooms have gone missing. That is not nice and aunties are not happy, so please go and buy your own danda, not expensive, 60p. You can see I'm standing near a world today, the world of ours. Guru Nanak Dev Ji says, Man jite, jag jeet. Those who have conquered their minds have in fact conquered the world. And with that in mind, let's start today's exercises. I have my stick today, and we are going to start with a very light warm-up, as I did say last time. So we're going to kick it off. 1, 2, 3, 4. 1, 2, 3. 1, 2, 3. 1, 2, 3. 1, 2, 3. 1, 2, 3. 1, 2, 3, 4, 5. Okay, that was a quick warm-up today, because I have to go on to move on to the stick exercises.
Now you don't need to buy expensive things. For cardio, you can use a medicine ball, you can use a football, you can use a car tire, you can use a stick, and you can burn a lot of calories with it. Okay, we grab the stick from here, just outside your actual legs there. 1, 2, 3, 4. Pushing back your rib cage and raising it high. 5, 6. This burns a lot from the midsection. 8, 9, 10. Fantastic. Straight forward again. 1, like a bench press. 2, touching your chest. 3, 4. I'm not going too fast for you, am I? You can slow it down. That's no worries. 6, 7, 8, 9, 10. 1, 2, 3, 4. Turn. 1, 2, 3, 4. Straight up, back. 1. Oh, down. 2. Down. 3. Down. 4. And down. Fantastic. Now you're down already. Back is flat. 1, 2, 3, 4. Up again. I'm only doing 4 reps. You can do 10 reps or you can do 20 reps. The more the better. You hold it like this, palms in this time, against your thigh muscles there. 1, 2, 3, 4. I might go 5 reps. 5. You're all the way down. If I turn to the side, your arms must come all the way down. 1, 2, 3, 4. Down, all the way down. Turn this way. 1, 2, 3, 4. Fantastic. You're doing a great job. Hold the stick very closely, about here, and you raise it straight up. 1, 2, keeping your elbows pointing towards the sky. 3, or your ceiling. 4, 5. Fantastic. Still with a close grip, about 6 inches wide. 1, 2, 3, 4. Side, back. 1, 2, 3, 4. Side. 1, 2, 3, 4. Fantastic. You're doing a great job. Hold the stick again with palms out like this. Turn. 1, 2, 3, 4, 5, 6, 7, and down again. Brilliant. Hold it again across like this. Right hand on top, left hand on bottom. 1, 2, 3, 4, 5, 6, 7. Brilliant. And the hip burner. Yes, everybody likes to burn a bit of the hips. Don't eat too much. Remember what I said last time? Eat just what your body needs. 1, turn with the hips, turning your knees all the way downwards. 2, 3, 4. Keep your knees bent always. You don't do any sport with straight legs. Knees are always slightly bent. 3, 4, 5, 6, 7, 8, 9, 10. I enjoy this exercise. This one's a very excellent exercise. Okay, now you've got the stick this way. You've done the stick that way. We've done the stick this way and that way. And now we're going to chest again. This time go the widest grip possible. Straight up. Keeping it there. 1, 2, 3, 4, and 5. Now how was that, guys? Did that feel good? Me and my stick, we've lost loads of pounds. Are you looking good? Fantastic. The quote of the day for everybody. Practice truth, contentment and kindness. This is the most excellent way of life. This is by Sri Guru Arjan Dev Ji. Now, juice tips. Apples 2 medium, carrots 3 medium, celery 4 stalks. Celery calms the nerves because of the high calcium content and helps in controlling high blood pressure. Raw celery should be eaten to reduce high blood pressure. Carrots boost the immune system by increasing the production and performance of white blood cells, building resistant to various kinds of infections. Nature supports us. Drink juice. Look after yourselves.
God bless. ਜੀ ਤੇ ਜਿਨ੍ਹਾਂ ਦੇ ਇੰਤਜ਼ਾਰ ਕਰਦੇ ਸੀ ਅੱਜ ਦੇ ਸਾਡੇ ਸਪੈਸ਼ਲ ਗੈਸਟ ਜਿਹੜੇ ਆ ਸਾਡੇ ਕੋਲ ਪਹੁੰਚ ਚੁੱਕੇ ਆ ਉਹਨਾਂ ਦੇ ਅਸੀਂ ਤੁਹਾਨੂੰ ਰੂਬਰੂ ਕਰਾਵਾਂਗੇ ਨਾਲੇ ਹੈਲਥ ਟਿਪ ਬਾਰੇ ਵੀ ਦੱਸਦੇ ਜਾਵਾਂਗੇ ਤੇ ਅੱਜ ਦੀ ਹੈਲਥ ਟਿਪ ਜਿਹੜੇ ਲੈ ਕੇ ਆਏ ਆ ਬਹੁਤ ਵਧੀਆ ਹੈਲਥ ਟਿਪ ਹੈ ਇਹਦੇ ਚ ਬਹੁਤ ਵਧੀਆ ਖੁਸ਼ਬੂ ਜਦੋਂ ਸਟੂਡੀਓ 'ਚ ਲੈ ਕੇ ਆਈਦਾ ਪਤਾ ਲੱਗ ਜਾਂਦਾ ਸਾਰੇ ਸਟੂਡੀਓ ਵਿੱਚ ਹੀ ਹਾਂ ਵੀ ਕੋਈ ਚੀਜ਼ ਹੈ ਮੇਰਾ ਕਹਿਣ ਦਾ ਭਾਵ ਹੈ ਜੀ ਇਹ ਜੀ ਗੁਆਵਾ ਅਮਰੂਦ ਮੈਂ ਪਹਿਲਾਂ ਹੀ ਦੱਸ ਦਵਾਂ ਤੇ ਮਨਪ੍ਰੀਤ ਨੇ ਪੁੱਛਿਆ ਅੰਕਲ ਜੀ ਇਹਨੂੰ ਪੰਜਾਬੀ ਚ ਕੀ ਕਹਿੰਦੇ ਆ ਪੰਜਾਬੀ ਚ ਇਹਨੂੰ ਕਹਿੰਦਾ ਅਮਰੂਦ ਤੇ ਅਮਰੂਦ ਲੈ ਕੇ ਆਏ ਆ ਤੇ ਸਾਡੇ ਗੈਸਟ ਜਿਹੜੇ ਅੱਜ ਦੇ ਸਪੈਸ਼ਲ ਗੈਸਟ ਹੈ ਉਹ ਸਾਡੇ ਕੋਲ ਪਹੁੰਚ ਚੁੱਕੇ ਆ ਉਹਨਾਂ ਨੂੰ ਅਸੀਂ ਜੀ ਆਇਆਂ ਨੂੰ ਕਹਿੰਦੇ ਆ ਵੈਲਕਮ ਕਹਿੰਦੇ ਆ ਮੇਰੀ ਮੁਰਾਦ ਭਾਈ ਤਾਰਾ ਸਿੰਘ ਜੀ ਭਾਈ ਤਾਰਾ ਸਿੰਘ ਜੀ ਆਇਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਸਭ ਤੋਂ ਵੱਡੀ ਗੱਲ ਹੈ ਜੀ ਖਾਸ ਤੌਰ ਤੇ ਅੱਜ ਇਹਨਾਂ ਦੇ ਬੜੀ ਖਾਸੀਅਤ ਹੈ ਇਹਨਾਂ ਦੇ ਵਿੱਚ ਜੇ ਗੱਲ ਕਰੀਏ ਤੇ ਜਿਹੜਾ ਪੈਦਲ ਤੁਰ ਕੇ ਅਸੀਂ ਜਾਣਾ ਹੋਏ ਨਾ ਇੱਥੋਂ ਆ ਥੋੜੀ ਦੂਰੀ ਅਸੀਂ ਮੈਂ ਕਹਿੰਦਾ ਮਾੜੀ ਸ਼ੌਪ ਤੇ ਜਾਣਾ ਹੋਏ ਤੇ ਕਹਿੰਦੇ ਗੱਡੀ ਲੈ ਜਾਈਏ ਜੀ ਹੈ ਅਸੀਂ ਤੁਰ ਕੇ ਰਾਜੀ ਨਹੀਂ ਤੁਰਨਾ ਜਿਹੜਾ ਵੈਸੇ ਬਹੁਤ ਜ਼ਿਆਦਾ ਸਿਹਤ ਵਾਸਤੇ ਜ਼ਰੂਰੀ ਹੁੰਦਾ ਹੈ ਪਰ ਬਹੁਤ ਘੱਟ ਅਸੀਂ ਨਾ ਆਲਸੀ ਜ਼ਿਆਦਾ ਹੋ ਗਏ ਆ ਹਰ ਟਾਈਮ ਕਾਰ ਹੀ ਯੂਜ਼ ਕਰਦੇ ਆ ਤੇ ਭਾਈ ਸਾਹਿਬ ਜੀ ਜਿਹੜਾ ਨਾ ਤੁਰਨ ਦਾ ਸ਼ੌਂਕ ਬਹੁਤ ਹੈ ਜੋ ਦੁਕਾਨ ਤੇ ਜਾਣਾ ਹੁੰਦਾ ਨਾ ਕਿਤੇ ਤੇ ਤੁਰ ਕੇ ਜਾਂਦੇ ਆ ਭਾਵੇਂ 1 ਮੀਲ ਦੂਰ ਹੋਏ ਹਨਾ Really? ਹਾਂਜੀ Wow, that's incredible. ਜੇ ਤੁਰ ਕੇ ਨਾ ਜਾਣਾ ਹੋਏ ਨਾ ਭਾਵੇਂ ਦੁਕਾਨ ਮੈਂ ਕਹਿੰਦਾ ਜੀ ਕੋਈ ਸ਼ਾਪਿੰਗ ਕੰਪਲੈਕਸ ਜਿਹੜਾ ਕੋਈ ਹੈ ਨਾ 5 ਮੀਲ ਦੂਰ ਆ ਤਾਂ ਵੀ ਚੱਲ ਜਾਂਦੇ ਆ Really? ਹਾਂਜੀ That is absolutely amazing. Just imagine walking 5 miles. 5 miles. ਅਗਲੀ ਵਾਰ ਜੇ ਕਿਤੇ ਕੁਆਂਟਰੀ ਤੋਂ ਇੱਥੇ ਆਣਾ ਹੋਵੇ 40-50 ਮੀਲ ਹੋਵੇ ਨਾ ਤਾਂ ਵੀ ਪੈਦਲ ਆ ਜਾਂਦੇ ਆ My mouth is just wide open. I'm just like in shock right now. ਮੈਂ ਦੱਸਦਾ ਅਜੇ ਰੁਕ ਜਾਓ ਤੁਸੀਂ ਗਾਂ ਨਾ ਵਧਿਓ ਮੈਂ ਕਹਿੰਦਾ ਇਹ ਜੇ ਜਣਾ ਇੱਥੋਂ ਕਿਤੇ ਗਲਾਸਗੋ ਜਾਣਾ ਹੋਵੇ ਨਾ ਤਾਂ ਵੀ ਪੈਦਲ ਚੱਲ ਜਾਂਦੇ No, come on. Seriously, really? ਉਹ ਛੱਡ ਮਾਰ ਜੇ ਤੇਰੀ ਹੈਰਾਨੀ ਦੀ ਗੱਲ ਦੱਸਾਂ ਇਹ ਭਾਈ ਸਾਹਿਬ ਇੰਡੀਆ ਪੈਦਲ ਚਲੇ ਗਏ Okay, I wasn't born yesterday. Come on, guys. Seriously, come on. हाँ जी भाई साहब जी ਜਿਹੜੇ ਨਾ ਇੰਡੀਆ ਚਲੇ ਗਏ ਸੀ ਪੈਦਲ ਚੱਲ ਕੇ ਭਾਈ ਸਾਹਿਬ ਦੇ ਕਮਾਲ ਹੋ ਗਈ ਇਹਨਾਂ ਨਾਲ ਗੱਲਬਾਤ ਕਰਨੀ ਹੈ ਹਾਂ ਇੰਡੀਆ ਪੈਦਲ ਗਏ Oh, I thought you were joking. Oh, serious. This is being serious. Oh, okay. Wow, that is such a great achievement. Wow. ਤੇ ਆਪਾਂ ਇਹ ਗੱਲ ਸ਼ੁਰੂ ਕਰਨੀ ਹੈ ਮੈਂ ਹਜੇ ਇਹਦੀ ਗੱਲ ਕਰ ਲਾਂ ਪੂਰੀ ਇਹ ਗਵਾਵਾ ਦੇ ਵਿੱਚ ਹੀ ਰਹਿ ਗਿਆ ਹੈਨਾ ਵੈਸੇ ਕਿੰਨੀ ਅਮੇਜ਼ਿੰਗ ਗੱਲ ਹੈ ਨਾ ਮੈਂ ਤਾਂ ਹੈਰਾਨ ਹੋ ਜਾਂਦੀ ਸੀ I am flabbergasted. I really am. I'm like, wow. That is amazing. ਤੁਸੀਂ ਵੀ ਹੈਰਾਨ ਹੁੰਦੇ ਹੋਵੋਗੇ ਮੈਂ 2 4 5 ਮੀਲ 10 15 20 50 ਮੀਲ ਦੀ ਗੱਲ ਨਹੀਂ ਕੀਤੀ ਭਾਈ ਸਾਹਿਬ ਜੀ ਤਾਂ ਇੰਡੀਆ ਪੈਦਲ ਚਲੇ ਗਏ ਸੀ ਇਹਨਾਂ ਨਾਲ ਗੱਲ ਕਰਾਂਗੇ ਲੇਕਿਨ ਗਵਾਵਾ ਦੀ ਗੱਲ ਕਰ ਲਈਏ ਇਹ ਅਮਰੂਦ ਜਿਹੜਾ ਸਾਡੀ ਸਿਹਤ ਵਾਸਤੇ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ ਵਿਟਾਮਿਨ ਸੀ ਇਹਦੇ ਵਿੱਚ ਬਹੁਤ ਜ਼ਿਆਦਾ ਮਾਤਰਾ 'ਚ ਹੁੰਦਾ ਹੈ ਵਿਟਾਮਿਨ ਸੀ ਜਿਹੜਾ ਸਾਡੇ ਇਮਿਊਨ ਸਿਸਟਮ ਨੂੰ ਸਟਰੋਂਗ ਕਰਦਾ ਹੈ ਸਾਡੇ ਇਹਨਾਂ ਸਰੀਰ ਨੂੰ ਸਟਰੋਂਗ ਕਰਦਾ ਹੈ ਬਾਕੀ ਦੀਆਂ ਜਿਹੜੇ ਬਿਮਾਰੀਆਂ ਲੱਗਣ ਤੋਂ ਬਚਾਉਂਦਾ ਹੈ ਕੈਂਸਰ ਵਰਗੀ ਬਿਮਾਰੀ ਤੋਂ ਵੀ ਇਹ ਸਾਨੂੰ ਬਚਾਉਂਦਾ ਹੈ ਇਸ ਦੇ ਨਾਲ ਇਹ ਸਾਡਾ ਡਾਈਜੈਸ਼ਨ ਸਿਸਟਮ ਜਿਹੜਾ ਸਾਡਾ ਹਾਜ਼ਮਾ ਠੀਕ ਕਰਨ ਵਾਸਤੇ ਫਾਈਬਰ ਬਹੁਤ ਜ਼ਿਆਦਾ ਹੁੰਦਾ ਹੈ ਸਾਡਾ ਇਹ ਹਾਜ਼ਮਾ ਠੀਕ ਕਰਦਾ ਹੈ ਤੰਦਰੁਸਤ ਕਰਦਾ ਹੈ ਇਹਦੇ ਨਾਲ ਇਹਦੇ 'ਚ ਲੋ ਫੈਟ ਵੀ ਹੁੰਦੀ ਹੈ ਲੋ ਕੈਲਰੀਜ਼ ਹੁੰਦੀ ਹੈ ਇਹ ਡਾਇਬੈਟਿਕ ਵਾਸਤੇ ਵੀ ਜਿਹਨਾਂ ਸ਼ੂਗਰ ਲੈਵਲ ਸਰੀਰ ਦਾ ਸਹੀ ਨਹੀਂ ਹੈ ਉਹਦੇ ਵਾਸਤੇ ਵੀ ਬਹੁਤ ਵਧੀਆ ਰਹਿੰਦਾ ਹੈ ਔਰ ਇਹ ਸਾਡੀ ਜਿਹੜੀ ਅੱਖਾਂ ਦੀ ਰੋਸ਼ਨੀ ਹੈ ਜਿਹੜੀ ਵਿਜ਼ਨ ਵਾਸਤੇ ਵੀ ਬਹੁਤ ਵਧੀਆ ਰਹਿੰਦਾ ਹੈ ਅੱਖਾਂ ਦੀ ਰੋਸ਼ਨੀ ਵੱਧਦੀ ਹੈ ਇਹ ਸਕਿਨ ਵੀ ਇਹਦੇ ਨਾਲ ਵਧੀਆ ਹੁੰਦੀ ਹੈ ਸਕਿਨ ਦੀ ਜਦੋਂ ਮੈਂ ਗੱਲ ਕਰਦਾ ਤੇ ਮਨਪ੍ਰੀਤ ਹੱਸਣ ਲੱਗ ਜਾਂਦੀ ਹੈ ਵਾਕਈ ਫਲ ਫਰੂਟ ਖਾਓ ਤੇ ਸਕਿਨ ਵੀ ਜਿਹੜੀ ਤੁਹਾਡੀ ਬ੍ਰਾਈਟ ਰਹੇਗੀ absolutely ਖਾਸ ਤੌਰ ਤੇ ਜਿਹੜਾ ਅਮਰੂਦ ਹੈ Uncle Ji needs no makeup because he eats fruit ਹੁਣ ਇਹਨੂੰ ਪਤਾ ਲੱਗਿਆ ਪਹਿਲਾਂ ਭੁਲੇਖੇ 'ਚ ਫਿਰਦੀ ਸੀ ਕਦੇ ਕਾਹ ਲਿਪਸਟਿਕ ਦਾ ਨਾਮ ਲੈਂਦੀ ਸੀ ਕਦੇ ਪਾਊਡਰ ਦਾ ਨਾਮ ਲੈਣ ਲੱਗ ਜਾਂਦੀ ਪਰ ਹੁਣ ਇਹਨੂੰ ਪਤਾ ਲੱਗ ਗਿਆ ਵੀ ਇਹ ਸਾਰੀ ਕਰਾਮਾਤ ਜਿਹੜੇ ਫਲ ਫਰੂਟ ਜਿਹੜੇ ਆ ਤੇ ਡਰਾਈ ਫਰੂਟ ਹੈ ਇਹਨਾਂ ਦੇ ਵਿੱਚ ਆ ਨਾ ਕੇਸਰ ਕੱਲ ਲੈ ਕੇ ਆਏ ਸੀ ਬਿਲਕੁਲ ਜੀ ਹਾਂਜੀ ਤੇ ਇਸ ਤਰ੍ਹਾਂ ਹੀ ਅਮਰੂਦ ਦੀ ਗੱਲ ਕਰਦੇ ਆ ਕਿ ਅਮਰੂਦ ਜਿਹੜਾ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ ਖਾਸ ਤੌਰ ਤੇ ਕਫ ਜਿਹੜੀ ਹੁੰਦੀ ਹੈ ਜਾਂ ਕੋਲਡ ਹੋ ਜਾਂਦਾ ਹੈ ਉਹਦੇ ਵਿੱਚ ਵੀ ਇਹ ਸਾਡੇ ਵਾਸਤੇ ਬਹੁਤ ਵਧੀਆ ਕਿਉਂਕਿ ਵਿਟਾਮਿਨ ਸੀ ਜਿਹੜਾ ਨਾ ਉਹ ਕੋਲਡ ਆ ਇਦਾਂ ਦੇ ਕੋਈ ਠੰਡ ਲੱਗ ਜਾਂਦੀ ਹੈ ਉਸ ਚੀਜ਼ ਵਾਸਤੇ ਵੀ ਬਹੁਤ ਵਧੀਆ ਹੁੰਦਾ ਹੈ ਤੇ ਇਹ ਅਮਰੂਦ ਬਾਰੇ ਹੁਣ ਥੋੜਾ ਬਹੁਤ ਦੱਸੂਗੀ ਸਾਡੀ ਬੇਟੀ Manpreet Kaur. Ji Manpreet. Ji haan, yes, so we have a guava in the studio today and this is what it looks like and it does look a little bit like a lemon actually. It looks like the color of a lemon anyway, but it's not. It is a guava that we have in the studio. So do not be fooled. Looks are deceiving sometimes. Anyway, guava has very, very many health benefits to the body, and as Uncle G has mentioned, it is great for the skin. It can help to promote healthy skin. So if you too want healthy skin like Uncle G has, then do have some guavas as part of a healthy, balanced diet, which is what we always say on the breakfast show.
It also contains a lot of vitamin C, which of course helps to boost the immune system and is also great for preventing things like coughs and colds. And that's why sailors always used to take lemons and oranges, in fact, on their travels to help to prevent things like scurvy and things. So they're very, very good at helping to prevent diseases. Also, they're very anti-aging. So again, very, very anti-aging, and they also can help to maintain blood pressure and to maintain blood sugar levels. So they may help with those areas. So that was a health tip today, guava, and we do say that make sure that you do take the advice of a GP, and always, as we say on the breakfast show, fresh is always best. ਜੀ ਤੇ ਬ੍ਰੇਨ ਵਾਸਤੇ ਵੀ ਇਹ ਬਹੁਤ ਵਧੀਆ ਹੁੰਦਾ Yes, ਨਰਵਸ ਸਿਸਟਮ ਵੀ ਇਹ indeed, ਠੀਕ it ਕਰਦਾ ਹੈ ਔਰ ਅਰੋਮਾ ਕਿੰਨਾ ਵਧੀਆ ਹੈ ਕਿੰਨੀ ਇਹਦੀ ਖੁਸ਼ਬੂ ਆ ਰਹੀ ਹੈ ਤੇ ਵੈਸੇ ਤੁਸੀਂ ਕਿੰਨਾ ਕੁ ਖਾਂਦੇ ਹੁੰਦੇ ਜੀ ਇਹ ਗੁਆਵਾ ਕਿੰਨੀ ਕੁ ਵਾਰੀ ਖਾਧਾ ਹੈ I have to admit, I've never actually tasted a guava in my life. But I will do now. ਕਮਾਲ ਹੋ ਗਈ ਹੈ ਕਿ ਮਨਪ੍ਰੀਤ ਨੇ ਅੱਜ ਤੱਕ ਗਵਾਵਾ ਅਮਰੂਦ ਦਾ ਟੇਸਟ ਹੀ ਨਹੀਂ ਦੇਖਿਆ ਜੀ ਫਸਟ ਟਾਈਮ ਇਹਨੂੰ ਟੇਸਟ ਦਿਖਾਣਾ ਹੈ First time, yes. ਤੇ ਬ੍ਰੇਕਫਾਸਟ ਸ਼ੋਅ ਦਾ ਕਿੰਨਾ ਫਾਇਦਾ ਹੋਇਆ ਜੀ ਕਾਫੀ ਚੀਜ਼ਾਂ ਇਹੋ ਜਿਹੀਆਂ ਸੀ ਜਿਹੜੀਆਂ ਕਦੇ ਇਹਨੇ ਟੇਸਟ ਨਹੀਂ ਕੀਤੀਆਂ ਸੀ ਕਈ ਇਹੋ ਜਿਹੀਆਂ ਸੀ ਜਿਹੜੀਆਂ ਕਦੇ ਮੈਂ ਟੇਸਟ ਨਹੀਂ ਕੀਤੀਆਂ ਸੀ ਲੇਕਿਨ ਇੱਥੇ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਦੀ ਬੜੀ ਜਾਣਕਾਰੀ ਮਿਲੀ ਹੈ ਇਨਫੋਰਮੇਸ਼ਨ ਮਿਲੀ ਹੈ ਔਰ ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਸਾਡੇ ਜਿਹੜੇ ਵਿਊਅਰ ਆ ਉਹਨਾਂ ਨੂੰ ਵੱਧ ਤੋਂ ਵੱਧ ਇਨਫੋਰਮੇਸ਼ਨ ਵੱਧ ਤੋਂ ਜਾਣਕਾਰੀ ਮਿਲੇ ਹੈਲਦੀ ਚੀਜ਼ਾਂ ਖਾ ਕੇ ਅਸੀਂ ਆਪਣੇ ਆਪ ਨੂੰ ਹੈਲਦੀ ਰੱਖ ਸਕੀਏ ਤੇ ਹੁਣ ਸਮਾਂ ਹੋ ਗਿਆ ਜਿਹੜੇ ਸਾਡੇ ਗੈਸਟ ਉਹਨਾਂ ਨਾਲ ਵੀ ਗੱਲਬਾਤ ਕਰੀਏ ਬੜੀ ਐਕਸਾਈਟਮੈਂਟ ਆ I'm very excited. I just can't believe it. I need to learn these secrets of walking. I really do. So we do have our guest in the studio who is, of course, an expert walker who has walked all the way from here to India. Just imagine that. Could you do that? Because I know I couldn't. Not a chance. ਜੀ ਭਾਈ ਤਾਰਾ ਸਿੰਘ ਜੀ ਆਪਾਂ ਇੰਡੀਆ ਜਿਹੜੇ ਤੁਸੀਂ ਪੈਦਲ ਗਏ ਸੀ ਉਹਦੀ ਗੱਲ ਤਾਂ ਬਾਅਦ ਚ ਕਰਾਂਗੇ ਪਹਿਲਾਂ ਤੁਹਾਡੇ ਬਾਰੇ ਥੋੜਾ ਜਨਮ ਤੁਹਾਡਾ ਕਿੱਥੇ ਹੋਇਆ ਕਿਹੜੇ ਪਿੰਡ 'ਚ ਤੁਸੀਂ ਪੈਦਾ ਹੋਏ ਕਿੱਥੇ ਤੁਸੀਂ ਆਪਣਾ ਪੜ੍ਹਾਈ ਲਿਖਾਈ ਕੀਤੀ ਉਹਦੇ ਉੱਥੋਂ ਸ਼ੁਰੂ ਕਰਦੇ ਆਪਾਂ ਪੜ੍ਹਾਈ ਲਿਖਾਈ ਅੱਛਾ ਜੀ ਹਾਸਾ ਬਣਾਇਆ ਪੜ੍ਹਾਈ ਲਿਖਾਈ ਮੈਨੂੰ ਲੱਗਦਾ ਕਿ PhD ਤਾਂ ਨਹੀਂ ਕੀਤੀ ਮੇਰੇ ਕੋਲ ਇਦੋਂ ਵੀ ਉੱਪਰ ਹੋਣੀ ਹੈ ਅੱਛਾ ਜੀ ਅਸੀਂ ਪਹਿਲਾਂ ਜਦੋਂ 1960 ਵਿੱਚ 1960 ਵਿੱਚ ਅਸੀਂ ਇੰਗਲੈਂਡ ਆਏ ਨਾ ਹਾਂਜੀ 60 ਵਿੱਚ ਤੁਸੀਂ ਇੰਗਲੈਂਡ ਆ ਗਏ ਸੀ ਇੰਗਲੈਂਡ ਆ ਗਏ ਸੀ ਮੇਰੀ 13 ਸਾਲ ਦੀ ਉਮਰ ਸੀ ਉਸ ਵੇਲੇ ਕੀ ਬਾਤ ਹੈ ਤੇ ਮੇਰਾ ਬੜਾ ਭਾਈ ਤੇ ਆਪਣਾ ਫਾਦਰ ਉਹ ਪਹਿਲਾਂ ਇੱਥੇ 4 ਸਾਲ ਪਹਿਲਾਂ ਇੱਥੇ ਪਹੁੰਚ ਚੁੱਕੇ ਸੀਗੇ ਅੱਛਾ ਜੀ ਜੀ ਤੇ ਅਸੀਂ ਉਹਨਾਂ ਨੂੰ ਇਕੱਠੇ ਹੋਣ ਨੂੰ 1960 ਵਿੱਚ ਆਏ 13 ਸਾਲ ਦੀ ਉਮਰ ਤੇ ਉਸ ਵੇਲੇ 15 ਸਾਲ ਦੀ ਉਮਰ ਤੇ ਤੁਸੀਂ ਸਕੂਲ ਛੱਡ ਦਿੰਦੇ ਸੀ ਅੱਛਾ ਤੇ ਪਹਿਲਾਂ ਪਿੰਡ ਕਿੱਥੇ ਸੀ ਆਪਣਾ ਜਨਮ ਕਿੱਥੇ ਪਿੰਡ ਹੈਗਾ ਆਪਣਾ ਜੀ ਮਾਲੋ ਮਜਾਰਾ ਤੇ ਇਹ ਅਸਲ ਵਿੱਚ ਤੁਸੀਂ ਮੈਨੂੰ ਯਾਦ ਕਰਾ ਦਿੱਤਾ ਕਿਉਂਕਿ ਜਦੋਂ ਮੈਂ ਬਾਹਰ ਬੈਠਾ ਸੀ ਤੇ ਤੁਸੀਂ ਕਹਿੰਦੇ ਸੀ ਆਪਣੇ ਪਿੰਡਾਂ ਦੀ ਸਟੋਰੀ ਦੱਸਣੀ ਆ ਤੇ ਤੁਹਾਡਾ ਪਿੰਡ ਹਾਂਜੀ ਜਿਹੜਾ ਪਹਿਲਾਂ ਇਹ ਜਿੱਥੇ ਜਾ ਕੇ ਜਿਹੜਾ ਸਫ਼ਰ ਜਿੱਥੇ ਜਾ ਕੇ ਖਤਮ ਹੋਇਆ ਨਾ ਹਾਂ ਉੱਥੋਂ ਤੁਸੀਂ ਕਰ ਸਕਦੇ ਆ ਰਿਚਾਰਜ ਚਾਹੋ ਤਾਂ ਹਾਂਜੀ ਤੇ ਮੈਂ ਚਾਹਣਾ ਅਗਰ ਵਿੱਚ ਫੋਟੋ ਮੇਰੇ ਕੋਲ ਹੈਗੇ ਕਿ ਸ਼ਾਇਦ ਹੈਗੇ ਆ ਮੇਰੇ ਕੋਲ ਉੱਥੇ ਦੇ ਫੋਟੋ ਇੱਥੇ ਬਾਹਰ ਪੈ ਗਏ ਤੁਹਾਨੂੰ ਮੈਂ ਦਿਖਾ ਦੂੰਗਾ ਤੁਸੀਂ ਅੰਦਰ ਲੈਣੇ ਹੈ ਬਾਹਰ ਕਾਹਤੋਂ ਛੱਡ ਆਏ ਮੈਂ ਤੁਹਾਡੇ ਸੈਟਅਪ ਦਾ ਨਹੀਂ ਸੀ ਪਤਾ ਮੈਨੂੰ ਨਾ ਤੁਹਾਡੀ ਸੈਟਅਪ ਦਾ ਫਾਈਲਾਂ ਚੱਕੀਆਂ ਸੀ ਆਪਣੇ ਨਕਸ਼ੇ ਚੱਕੇ ਸੀ ਉਹ ਹਾਂਜੀ ਹਾਂ ਉੱਥੇ ਸੈਟੀ ਤੇ ਪਿਆ ਬਾਹਰ ਇੰਨੀਆਂ ਫਾਈਲਾਂ ਤੇ ਉੱਥੇ ਇੰਡੀਆ ਦੇ ਵਿੱਚ ਪਟਵਾਰੀ ਨਹੀਂ ਚੱਕਦਾ ਜਿੰਨੀਆਂ ਤੁਸੀਂ ਚੱਕੀਆਂ ਸੀ ਉਹ ਇਹ ਕੀ ਗੱਲ ਆ ਨਾ ਜਿੱਦਾਂ ਜਿਹੜਾ ਕੋਈ ਅਨਪੜ੍ਹ ਬੰਦਾ ਹੁੰਦਾ ਨਾ ਉਹਨੇ 2-4 ਪੈਨ ਉਹਦੇ ਕੋਲ ਜ਼ਰੂਰ ਹੁੰਦੇ ਆ ਐਸੇ ਅਨਪੜ੍ਹ ਕੋਲ ਪੈਨ ਹੁੰਦੇ ਆ ਪੈਨ ਜ਼ਰੂਰ ਹੁੰਦੇ ਆ ਕਿ ਉਹ ਜਾਨੀ ਉਹਨੂੰ ਵੀ ਮੈਂ ਪੜ੍ਹਿਆ ਲਿਖਿਆ ਤੇ ਖਾਸ ਕਰਕੇ ਇੱਕ ਮੁੰਡਾ ਇੱਥੇ ਦਾ ਉਹਨੇ ਟਾਈਮਜ਼ ਲਈ ਉਹਨੇ ਕਰਦਾ ਸੀ ਸਤਨਾਮ ਸੰਗੇਰਾ ਉਹਨੇ ਬੁੱਕ ਲਿਖੀ ਆ The Boy with the Top Knot. And I'm guessing he doesn't carry a pen. I don't. I think he's hardly ever needed. I think he does it all on the laptop. I think. See. Look at Uncle G. He's got no pens in his pocket at the moment. And why I started saying that when I can't imagine his father was on pad like, you know. Yes. But his father also came to Wolverhampton, which is next door to Walsall. Is where I come from now. Yeah. And but as I read this book. You see, I've still got this book at home of his Boy with the Top Knot. Yeah. And he talks about his father, and I think his father's problem where he was so intelligent, he didn't really know where he could use his intelligence. He was so restless, and as a result, he suffered from certain problems and stuff like that. Sure. And just out there, I was saying the same about my mother. My mother was a very intelligent, a lot more intelligent than my father, but my father was intelligent he had ਇਹਨੂੰ ਬਖਸ਼ੀਸ਼ ਆਪਾਂ ਬਖਸ਼ ਕਹਿੰਦੇ ਹਰੇਕ ਬੰਦੇ ਨੂੰ ਕੋਈ ਨਾ ਕੋਈ ਬਖਸ਼ ਹੁੰਦੀ ਆ ਨਾ ਗੋਡ ਗਿਫਟਡ ਕਹਿੰਦੇ ਗੋਡ ਗਿਫਟ ਹਰੇਕ ਨੂੰ ਹੁੰਦੀ ਆ ਨਾ ਮੇਰੇ ਡੈਡ ਦੀ ਫਾਦਰ ਦੀ ਅਲੱਗ ਸੀ ਮਦਰ ਦੀ ਅਲੱਗ ਸੀ ਤੇ ਇਫ
I believe to this day that if my mother was born in European countries, she'd been well educated, she'd gone way beyond the reach she ever reached. And I've been wanting to say this for a long time, that India is a waste of brain, is brain drain it is. It doesn't fully utilize ਜਿਹੜੀ brain intelligent ਜਿਹੜੀ ਉਹਨਾਂ ਦੀ it's available to them, ਉਹਨੂੰ use ਨਹੀਂ ਕਰਦੇ ਹੈਗੇ। The talent that's there. ਉਹ ਤੇ ਦਬਾਅ ਬਹੁਤ ਦੱਬੇ ਰੱਖਦੇ, ਉਹਨੂੰ freedom ਨਹੀਂ ਦਿੰਦੇ, ਉਹਨੂੰ ਆਪਣੀ exercise ਕਰਨ ਦਾ freedom ਨਹੀਂ ਮਿਲਦਾ ਹੈਗਾ, ਹਨਾ? ਹਾਂਜੀ ਹਾਂਜੀ। ਤੋ ਇਹ ਜਿਹੜਾ freedom ਹੈ ਸਾਨੂੰ ਇੱਥੇ ਆ ਕੇ ਮਿਲ ਗਿਆ। ਹਾਂਜੀ ਹਾਂਜੀ, ਇੱਥੇ you're allowed your freedom, ਹਨਾ? ਤੇ ਜਿਹੜੀ ਤੁਹਾਡੀ ਜਿਹੜੀ ਐਬਿਲਿਟੀ ਹੈਗੀ, ਜਿਹੜੀ ਨੈਚੁਰਲ ਗਿਫਟ ਜੋ ਕਿ ਤੁਹਾਨੂੰ ਮਹਾਰਾਜ ਨੇ ਬਖਸ਼ਿਆ ਨਾ, ਉਹਨੂੰ ਤੁਸੀਂ fully expand ਕਰ ਸਕਦੇ ਹੋ to the full extent, to maximum extent you want to, ਹਨਾ? ਬਿਕੋਜ਼ ਜਿਹੜੀ ਗਵਰਨਮੈਂਟ ਆ, ਇੱਧਰ ਦੀਆਂ ਗਵਰਨਮੈਂਟਾਂ ਜਿਹੜੀਆਂ ਤੁਹਾਡੀ ਉਹਨਾਂ ਦੇ ਸਿਸਟਮ ਹੈਗੇ ਆ ਜੀ, ਹੈ ਜੀ, ਜਿਹੜੀ ਗਵਰਨਮੈਂਟ ਮਰਜ਼ੀ ਹੋਵੇ ਉਹਨਾਂ ਦਾ ਸਿਸਟਮ ਹੈਗਾ, ਕਿਸੇ ਵੀ ਕਿਤੇ ਮੁਸ਼ਕਲ ਹੋ ਜਾਂਦੀ ਉਹਦਾ ਮਿਨਿਸਟਰ ਬਣਾਉਂਦੇ ਆ ਜਾਂ ਜੀ ਇਹਨੂੰ ਸੌਟ ਆਊਟ ਕਰ, ਹੈ ਜੀ, ਇੱਦਾਂ ਹੀ ਹੈ ਨਾ? ਬਿਲਕੁਲ ਸਹੀ। ਕੁਛ ਵੀ ਮੁਸ਼ਕਲ ਕੋਈ ਕਿਤੇ ਛੋਟੀ ਜਾ ਜਾਵੇ ਉਹਦੇ ਨੂੰ ਤਾਂ ਮਿਨਿਸਟਰ ਬਣਾ ਦੇਣਾ, ਤੇਰਾ ਕੰਮ ਇਹਨੂੰ ਸੌਟ ਇਟ ਆਊਟ, ਹੈ ਨਾ? ਆਪਣੇ ਕੀ ਆ ਉੱਥੇ ਜਿਹੜੇ 2-4 ਬੰਦੇ ਹੈਗੇ ਆ ਉਹਦਾ ਜ਼ੋਰ ਪੈ ਜਾਊਗਾ, ਹੈ ਜੀ, ਉਹ ਕਿਸੇ ਕੰਮ ਦਾ ਬੰਦਾ ਹੋਵੇ ਨਾ ਹੋਵੇ ਉਹਦਾ ਜ਼ੋਰ ਪੈ ਜਾਣਾ ਜੀ। ਅਗਰ ਤੇਰੇ ਪਿੱਛੇ 2 ਬੰਦੇ ਨਹੀਂ ਹੈਗੇ, ਤੇਰਾ ਇਸੇ ਤਰ੍ਹਾਂ ਆਪਣੇ ਬਾਬੇ ਉਧਰ ਤੁਰੇ ਫਿਰਦੇ ਆ, ਹੈ ਜੀ, ਬਾਬਾ ਬਾਬਾ ਜਿਸਕੀ ਲਾਠੀ ਉਸਕੀ ਬੈਂਸ ਹੋ ਨਹੀਂ, ਆ ਗੱਲ ਆ, ਬਣੀ ਹੁੰਦੀ ਆ, ਆ ਗੱਲ ਹੈ ਜੀ, ਸਹੀ ਆ। ਤੇ ਇਟ ਸੌਗਾ ਜੇ ਰਸਾ ਦੇ ਸਿਰ ਤੇ ਗੱਠ, ਹਾਂਜੀ, ਤੇ ਇਹ ਜਾਨੀ ਇਹਨੂੰ ਸਮਝ ਆਉਂਦੀ ਨਾ ਥੋੜੀ ਆਂਦੀ I'm getting carried away here, you see. I'm getting carried away here. But I mean, this has been knocking around in my head for a long time. What a waste of talent India is. Back in the 60s, it was the same here, because there's a lot of people back in the 60s, just after the war and that, a lot of kids, all they wanted the office job, yeah? That's what a lot of people wanted, you see. Yes. And who's going to make nuts and bolts? If everybody going to work in the office, huh? Like, ਉਧਰ ਕੀ ਕਰਦੇ ਆ, ਭਗਤੀ ਕਰਨ ਤੁਰ ਜਾਂਦੇ ਆ। Yeah, this is what Guru Nanak Dev said, ਸਾਰੇ ਭਗਤੀ ਕਰਨ ਚੱਲ ਗਏ, ਹਾਲ ਕੌਣ ਬਾਊਗਾ? ਨਹੀਂ ਬਿਲਕੁਲ, ਜਿਹੜੇ ਨਾ ਸਾਨੂੰ ਸਿਧਾਂਤ ਦਿੱਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਉਹਨਾਂ ਕਹਿੰਦੇ ਗ੍ਰਸਥ ਜੀਵਨ ਵਿੱਚ ਰਹੋ, ਆਪਣਾ ਕੰਮਕਾਰ ਕਰੋ। ਸਤਿਗੁਰਾਂ ਨੇ ਆਪ ਖੇਤੀ ਕੀਤੀ ਕਰਤਾਰਪੁਰ ਸਾਹਿਬ ਦੇ ਵਿੱਚ, ਸਤਿਗੁਰਾਂ ਨੇ ਦੁਕਾਨ ਕੀਤੀ ਆਪਣਾ ਸੁਲਤਾਨਪੁਰ ਦੇ ਵਿੱਚ, ਉਹਨਾਂ ਕਹਿੰਦੇ ਵੀ ਆਪਣਾ ਜਿਹੜਾ ਨਾ ਕਿਰਤ ਕਰਦੇ ਆ, ਨਾਮ ਜਪੋ, ਘਰ-ਬਾਰ ਛੱਡਣ ਦੀ ਲੋੜ ਨਹੀਂ, ਸਭ ਕੁਝ ਕੀਤਾ। ਬਿਲਕੁਲ ਜੀ। ਤੇ ਹੁਣ ਆਪਣਾ ਸਿਸਟਮ ਦੀ ਇਟਸ ਨਾਟ ਅ ਬਿਗ ਪ੍ਰੋਬਲਮ, ਇਟਸ ਅ ਮਾਈਨਰ ਪ੍ਰੋਬਲਮ। ਆਪਣੀ ਜਿਹੜੀ ਕਿਰਤ ਦੀ ਪ੍ਰੋਬਲਮ ਇਹ ਵੀ ਹੈਗੀ ਆ, ਹੈ ਜੀ, ਵੀ ਗੋਟ ਟੂ ਮਚ, ਹੈ ਨਾ? You have a balance, ਹੈ ਨਾ? You have a balance, and it isn't, your life is not all about bringing up children, buying houses. We need a house, yeah? Need 2-3 houses, yeah? And we all want to bring up kids. ਗੱਡੀ ਵੀ ਚਾਹੀਦੀ ਹੈ, ਗੱਡੀ ਵੀ ਚਾਹੀਦੀ ਹੈ, ਸਭ ਕੁਝ ਚਾਹੀਦਾ। You want all those, yeah? ਵਧੀਆ ਚਾਹੀਦੀ ਹੈ ਨਾ। But I mean, ਵੇਖ ਕੋਈ ਜਦੋਂ ਗੱਡੀ ਲੈ ਕੇ ਆਣਗੇ ਵੇਖਿਆ ਸੀ ਵੀ ਗੱਡੀ ਕਿਹੜੀ ਚ ਗੱਡੀ ਕਿਹਦੀ ਆ। But I mean, I agree with all that. American ਮੈਂ ਵੀ ਰੱਖੀ ਆ। ਗੱਡੀ ਦਾ ਨੰਬਰ ਵੀ ਪ੍ਰਾਈਵੇਟ ਚਾਹੀਦਾ ਸਰ। ਚਾਹੀਦਾ। Really? ਮੈਨੂੰ ਅੱਗੇ ਹੁੰਦਾ ਸੀ, no, I've gone past that. I've gone beyond that. ਮੈਂ ਫਾਈਂਡ ਆਊਟ ਕਰਦਾ ਰਹਿਣਾ, ਲੱਭਦਾ ਨਹੀਂ ਪਿਆ ਜਿਵੇਂ ਕੋਈ। Don't worry, Uncle Ji, I'll find you one. I've gone past the number. I used to crave, ਮੈਨੂੰ ਕਿਹੜੀ ਘੜੀ ਮੈਨੂੰ ਆਪਣਾ ਨੰਬਰ ਜੇ TSB ਮੈਂ ਲੱਭ ਮਿਲਦੇ ਸੀ। TSB 1 ਮੈਨੂੰ ਮਿਲਦਾ ਸੀਗਾ। ਅੱਛਾ, ਤਾਰਾ ਸਿੰਘ ਬਰਿਆਣਾ। ਹਾਂਜੀ, ਤਾਰਾ ਸਿੰਘ ਬਰਿਆਣਾ। TSB 1 ਮੈਨੂੰ ਮਿਲਦਾ ਸੀਗਾ back in the now 80 something it was, right? And they wanted 2,500 for it. 2,500 they wanted for it. And I thought, what a waste of money. I wanted the number ਮੈਂ ਚਾਹੁੰਦਾ ਸੀ ਬਹੁਤ। I really liked that, ਨਾ? TSB 1, I mean, it's amazing number, ਨਾ? ਯਾਰ ਹੋਰ ਕੀ ਚਾਹੀਦਾ, ਪਤਾ ਲੱਗੇ ਜੇ ਨੰਬਰ 1 ਜਾਂਦਾ ਪਿਆ। ਫਿਰ ਮੈਂ ਸੋਚਿਆ ਦੱਸਣ ਦੀ ਲੋੜ ਨਹੀਂ, ਤਾਰਾ ਸਿੰਘ। ਮੈਂ ਕਿਹਾ ਮੈਂ 2,000 ਪਾਉਂਡ ਤੇ ਲਾ, I mean 2,000 pound then it was worth more than it is now. It's not a lot now. I mean, so it's hardly a month's pay now, huh? But although it was, I'm talking about 80. What am I talking about? 80, 83, 84, something like that, huh? Sure. ਤੇ ਆਪਾਂ ਹੁਣ ਗੱਡੀਆਂ ਦੀ ਗੱਲ ਕਰੀ ਜਾਂਦੇ ਆ ਕਿ ਤੁਸੀਂ ਪੈਦਲ ਤੇ ਗਏ ਸੀ, ਆਪਣਾ ਪੈਦਲ ਗਏ ਇੰਡੀਆ ਨੂੰ, ਉਹਦੀ ਵੀ ਗੱਲ ਕਰ ਲਈਏ। ਉਹ ਗੱਲ ਕੀ ਆ, ਕਿਦੋਂ ਦੀ ਗੱਲ ਹੈ ਉਹ? ਜਿਹੜਾ ਪੈਦਲ ਕੀਤਾ ਨਾ, ਇਹ ਤੇ ਦੇਖ ਸਮਾਂ ਕਿੰਨਾ ਲੱਗਾ, ਕਿੰਨਾ ਸਮਾਂ ਲੱਗਾ, ਹੈ ਜੀ। ਇਹਦੇ ਹੇਮਕੁੰਟ ਸਾਹਿਬ ਤੱਕ 20 ਮਹੀਨੇ ਲੱਗ ਗਏ ਸੀ, 605 ਦਿਨ ਲੱਗ ਗਏ ਸੀ। ਕਦੋਂ ਦੀ ਗੱਲ ਹੈ, ਕਦੋਂ ਸ਼ੁਰੂ ਕੀਤੀ? ਇਹ 96, 97, 98 ਵਿੱਚ ਜਾ ਕੇ ਫਿਨਿਸ਼ ਹੋਇਆ।
ਨਹੀਂ ਸ਼ੁਰੂ ਕਿਹੜੇ ਸਨ ਚ ਕੀਤਾ 96 ਵਿੱਚ ਸ਼ੁਰੂ ਕੀਤਾ 96 ਤੁਸੀਂ ਇੱਥੋਂ ਇੰਗਲੈਂਡ ਤੋਂ ਸ਼ੁਰੂ ਕੀਤਾ ਇੱਥੋਂ ਵਾਲਸਲ ਤੋਂ ਸ਼ੁਰੂ ਕੀਤਾ ਵਾਲਸਲ ਤੋਂ 1996 Wow, ਦੇ 96. April 25 ਅੱਛਾ April 25th yeah ਤੇ ਉਸ ਤੋਂ ਬਾਅਦ ਤੁਸੀਂ ਪਹਿਲਾਂ ਕਿਹੜੀ ਜਗ੍ਹਾ ਗਏ ਇੱਥੇ ਬਰਮਿੰਗਮ ਕਿੱਥੇ ਹੋਇਆ ਬਰਮਿੰਗਮ ਤੋਂ ਕਿੱਥੇ ਮੈਪ ਕਿੱਥੇ ਆ ਹੈ ਜੀ ਮੈਪ ਬਣਾਇਆ ਸੀ ਫਿਰ ਯਾ ਉਹ ਲੈ ਮੈਂ ਲੱਗਾ ਸੀ ਲਿਆਉਣ ਸਾਰੇ ਘਰ ਪਏ ਮੈਪ ਬਣਾ ਲਿਆ ਸੀ ਵੀ ਪਹਿਲਾਂ ਕਿੱਥੇ ਜਾਣਾ ਫਿਰ ਕਿੱਥੇ ਜਾਣਾ ਅੱਛਾ ਬਰਮਿੰਗਮ ਤੋਂ ਬਾਅਦ ਫਿਰ ਕਿੱਧਰ ਨੂੰ ਗਏ ਇੱਥੇ ਜਿਹੜਾ ਆਪਣੇ ਪਹਿਲੇ ਬਰਮਿੰਗਮ ਪਹਿਲੇ ਮੇਰਾ ਫਰਸਟ ਨਾਈਟ ਫਰਮ ਹੋਮ ਮਾਈ ਫਰਸਟ ਡੇ ਐਂਡਡ ਇਨ ਸਟ੍ਰੈਟਫੋਰਡ ਰੋਡ Sure. ਇੱਥੇ ਆਪਣੇ ਸਟ੍ਰੈਟਫੋਰਡ ਰੋਡ ਗੁਰਦੁਆਰਾ ਹੈ ਨਾ ਹਾਂਜੀ ਹਾਂਜੀ ਤੇ ਉੱਥੇ ਸਵੇਰ ਨੂੰ ਪਰੌਂਠੇ ਖਾਏ ਮੈਨੂੰ ਪੂਰਨ ਸਿੰਘ ਨੇ ਉਹ ਨਾਮ ਨਹੀਂ ਮੈਨੂੰ ਚੇਤੇ ਭੁੱਲਦਾ ਕਿਉਂਕਿ ਮੇਰੇ ਮਾਮੇ ਦਾ ਨਾਮ ਪੂਰਨ ਸਿੰਘ ਸੀ ਜੀ ਤੇ ਉੱਥੋਂ ਫਿਰ ਮੇਰੀ ਸੈਕੰਡ ਨਾਈਟ ਵਾਸ ਕਵੈਂਟਰੀ ਯਾ ਅੱਛਾ ਜੀ and third night was Banbury yeah fourth night was Oxford and the fifth night was Southampton Portsmouth ਅੱਛਾ ਜੀ and then the sixth night was in France So then you caught the ferry to... there's 5 hours there's about what is it 30-40 miles Yeah. From Portsmouth to Cherbourg ਫਰਾਂਸ ਤੋਂ ਕਿਹੜੇ ਫਿਰ ਗਾਂ ਕਿੱਥੇ Italy ਇਟਲੀ ਤੋਂ ਤੁਸੀਂ ਇੱਕ ਸਕਿੰਟ ਵਿੱਚ ਨਾ ਤੁਸੀਂ ਸਾਰਾ ਮੁਲਕ ਪਾਰ ਕਰਤਾ ਹਾਂਜੀ ਨਹੀਂ ਇਹ ਤਾਂ ਤੁਹਾਨੂੰ ਤਾਂ ਪਤਾ ਬਹੁਤ ਟਾਈਮ ਲੱਗਿਆ ਲੇਕਿਨ ਸਾਨੂੰ ਤਾਂ ਹੁਣ ਇਦਾਂ ਹੀ ਹੈ ਸਾਡੇ ਟਾਈਮ 'ਚ ਰਹਿਣਾ ਪੈਣਾ ਆ ਸਾਡੀ ਘੜੀ ਬਹੁਤ ਚੱਲਦੀ ਪਈ ਹੈ ਇੱਕ ਸਕਿੰਟ ਵਿੱਚ ਹੀ ਸਾਰਾ ਮੁਲਕ ਪਾਰ ਇੱਥੇ ਕੋਈ 3.5 ਮਹੀਨੇ ਦਾ ਰਾਹ ਆਇਆ 3.5 ਮਹੀਨੇ ਦਾ ਰਾਹ ਆਇਆ ਜਿਹੜਾ ਫਰਾਂਸ ਹੈ ਇਹ ਪੈਦਲ ਦਾ ਹਾਂਜੀ ਅੱਛਾ ਜੀ Wow. ਤੇ ਇਟਲੀ ਤੋਂ ਬਾਅਦ ਫਿਰ ਕਿਹੜੇ ਕੰਟਰੀ 'ਚ ਗਏ ਸੀ ਫਿਰ ਉੱਥੇ ਪਾਣੀ ਫੇਰ ਪੈਂਦਾ ਜਿਹੜਾ ਹੈਗਾ ਆ ਐਡਰੀਆਟਿਕ ਹੈ ਨਾ ਹਾਂ ਕੋਈ ਕਿੰਨਾ ਮੇਰੇ ਹਿਸਾਬ ਕੋਈ 200 ਮੀਲ ਅੱਛਾ ਜੀ past Corfu, yeah. And when it was just passing Corfu, I thought, shall I jump off here and Corfu get a lark up here? Hanji. Then I thought, nah, I was going to miss. I mean, to miss such a beautiful place, you know? Yes. It sort of upsets you a little bit. You wish you got time to go and see it, you know? ਫਿਰ ਕਿਹੜੇ ਕੰਟਰੀ ਗਏ Greece. ਗ੍ਰੀਸ Guminitsa, yeah, landed there about +1, somewhere between 1 and 2. And the customs people, the immigration people, they were very nice. There was only a man and a girl, and they brought out some. I was about the only there was only about 3 of us there when I landed there. You see, this woman, this man, yeah, the customs and immigrations. And there was me. What happened to everybody? Well, I think what it was, they all got off and gone on their way, but I was going to hang about for the day to break. You see, Yes. I don't want to go looking for a hotel at that time of the night. Sure. And even if there was, I wouldn't book in because I was on saving, trying cut back on the expenditure stuff, you see. Yes. So anyway, they found some bunch of grapes and stuff like that. It was very nice. We had a good chat. And then as the day broke, I sort of walk out. And who do I meet? The first few people I meet out there, the 2 Pakistani chaps. They was on their way to Lahore, yeah. Yes. And they got a van each, yeah. And but they was broke down. Oh dear. And I was losing all the water, you see. And so I couldn't help because I pecked about with the engines all through my life. And mechanically minded, you see. Yes. So we're losing water. So, yeah, your gasket's gone. So I got talking to them, yeah. ਕਹਿੰਦੇ ਕਿੱਥੇ ਜਾਣਾ ਮੈਂ ਕਿਹਾ ਮੈਂ ਚੱਲਿਆ ਇੰਡੀਆ ਉਹ ਸਾਡੇ ਨਾਲ ਆ ਜਾ ਕਹਿੰਦਾ ਕਿ we give you a lift ਕਹਿੰਦੇ ਆ ਕਿ ਨਾ oh no I mean all through used to be can't do that, you know, can't do that. There's that many offers a lift and if you wanted one ਜੇ ਨਾ ਤੁਸੀਂ ਲਿਫਟ ਚਾਹੀਏ ਤੁਹਾਨੂੰ ਮਿਲੂਗਾ ਨਹੀਂ, ਹਾਂ ਮੈਂ ਨਹੀਂ ਲੈਂਦਾ ਲਿਫਟ ਨਹੀਂ ਲੈਂਦਾ ਜਿੱਥੇ ਵੀ ਜਾ ਲਿਫਟ ਮਿਲ ਜਾਂਦਾ ਕਹਿੰਦੇ ਆ ਜਾ ਲਿਫਟ ਲੈ ਲਾ ਲਿਫਟ ਨਹੀਂ ਲੈ ਸਕਦਾ ਕਿਉਂ ਨਹੀਂ ਲੈ ਸਕਦਾ ਤੇਰਾ ਸਿਰ ਖਰਾਬ ਆ ਜਾ ਤੂੰ ਹਨਾ ਇਦਾਂ ਕਹਿੰਦੇ ਤੇ ਐਨੀਵੇ ਤੁਸੀਂ ਜੋ ਰਸਤੇ 'ਚ ਗਏ ਜੇ ਕਿਹੜੇ ਅਰਬ ਕੰਟਰੀਆਂ ਦੇ ਵਿੱਚ ਦੀ ਹੋ ਕੇ ਗਏ ਫਿਰ ਈਰਾਨ ਤੁਰਕੀ ਈਰਾਨ ਤੇ ਪਾਕਿਸਤਾਨ ਅਫਗਾਨਿਸਤਾਨ ਤੁਰਕੀ ਈਰਾਨ ਅਫਗਾਨਿਸਤਾਨ ਬਲੂਚਿਸਤਾਨ ਅਫਗਾਨਿਸਤਾਨ ਪਾਕਿਸਤਾਨ ਤੇ ਇਸ ਰਸਤੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਕਈ ਥਾਵਾਂ ਤੇ ਹਾਲਾਤ ਵੀ ਖਰਾਬ ਹੁੰਦੇ ਆ ਕੁਝ ਤੁਹਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਆਈ ਹੋਵੇ ਉੱਥੇ ਜਦੋਂ ਆਪਣੇ ਨਹੀਂ ਹਾਲਾਤ ਤਾਂ ਇੱਥੇ ਹੈਂਡਸਵਰਥ ਬਹੁਤ ਖਰਾਬ ਸੀਗੇ ਉਦਾਂ ਹਾਂਜੀ ਇੱਥੇ ਬਰਮਿੰਘਮ ਹੀ ਹੈਂਡਸਵਰਥ ਕਿਉਂਕਿ ਮੇਰਾ had 1 2 3 4 I had 5 starts ਹੈ ਨਾ Yes. so my last start was here in Handsworth ਆਪਣੇ ਜਿਹੜੇ ਹਰਬੰਸ ਸਿੰਘ ਐਂਡ ਕੰਪਨੀ ਸਲਿਸਟਰਸ ਹੈ ਨਾ ਇਹਨੇ ਬਹੁਤ ਹੀ ਜਾਨੀ ਅਮੇਜ਼ਿੰਗ fantastic bloke ਉੱਧਰ ਜਾ ਕੇ ਵੀ ਨਹੀਂ ਬਹੁਤ ਕੀਤਾ I have to ask this. I'm absolutely flabbergasted and I'm listening to your story right now and I'm sure everybody at home is sitting there thinking, wow, this guy travelled walking all the way to India from Warsaw. But I must ask,
What made you do it? I mean, what gave you that inspiration? What did you just wake up one morning and think, right, I want to walk to India today? No, actually, it wasn't like that. I trained for 3 years because, like I said, my dad's side, we're all physical. Yes. Yeah. We like to mess up. We like to shower. We got a couple of pens and stuff. Yeah. Other than that, give us a shovel and a kehi or ramba. We were well away. Give us a gadda. We laughing, na. Yeah. You know what a gadda is? Have I lost my? No, this is my pen. I lost my pen here. Look. Oh, And dear. it's a cheapest gift from somewhere. I'm not sure. मेरे वास्ते है Yeah, you're welcome to it. You're welcome to it. And Thank you जी and so we're all physical. I mean, I can go right back to my grandparents and beyond, and they talk about physical Sure. achievements. My granddad, my dad. Okay. And it's nothing that some of it is drummed into. Some of it is not drummed. Some of it you pick up. Yeah. Your environment. You Yes. pick up your environment. Yeah. Okay. And you grow up in your environment. You become that. Yeah. And that's how it was. I mean, there before we came to England, the only time I ever used to go to school was when Dad was home. Pend like, yeah. Munde nu padhauna, mundiਆਂ ਨੂੰ ਪੜਾਉਣਾ ਪੜ੍ਹਾਈ ਬਹੁਤ ਜ਼ਰੂਰੀ ਆ ਨਾ. But then he used to go away. Kadi Bombay chal gaya, kadi Kolkata chal gaya. Kam 2-3 mahine na. So he got fed up with all that. Yes. Ithe nahi banda kuch bhi, है ना. Kuch aur karna paina, bahar kade jana paina. So he went off to Singapore malaya, है ना. So he did 2 years there. तो बॉम्बे कोलकाता भी गए थे I've been to Bombay, yeah. बॉम्बे हीरो बन गए सी No. ਉਹ ਜਦੋਂ ਅਸੀਂ ਇੰਗਲੈਂਡ ਨੂੰ ਆਏ ਸੀ ਨਾ ਅੱਛਾ ਜਦੋਂ ਮੈਂ ਕਿਹਾ ਬੰਬੇ ਜਦੋਂ ਹੀਰੋ ਬਣਨੇ ਜਾਂਦੇ ਉਦੋਂ ਹੀਰੋ ਬਣਨ ਦਾ ਪਤਾ ਹੀ ਨਹੀਂ ਸੀਗਾ ਹੁਣ ਪਤਾ ਤਾਂ ਹੁਣ ਵੀ ਨਹੀਂ ਹੈਗਾ ਹੁਣ ਪਤਾ ਲੱਗ ਗਿਆ ਹੋਣਾ ਉਦੋਂ ਤਾਂ ਬਿਲਕੁਲ ਨਹੀਂ ਸੀਗਾ Well, Baisabji is a hero in his own right anyway. I mean, you are in my eyes and you are in everybody else's. That's fantastic of you saying that, but I mean Yeah, you're a real life hero. but I mean doesn't matter whatever you are, you're still just a person. Yeah. And you still have all your needs and ambitions, so you still have more things you want to do that But you you're can't do. but you're an Yeah. inspiration, and I just can't get over my head why you decided to walk. Well, yeah, I'm glad you brought me back onto the question again, because Yes. I mean, you've got to keep on doing that, because if you don't do that, I deviate like stupid. I forget the original question. You, then you go off answer track, you start go- walking in the opposite direction. I deviate an awful lot. You bring me, you have my permission to bring me back on track. Thank again. you. And like I said, my mother's side, they what's the word I'm looking for? They give them a pen, they're well away, yeah? Yes. And they got a good brain on them and everything, you see. But my dad's side, give them a shovel and give them a hammer and they shape anything into something, you Yes. see. And whatever. And so, sports, we as a family, we as a pend, we sort of well into we okay with sport. Yeah. Yeah. And even there it was fine, even when I got here. So first thing I left school, then I started looking around, kuch karna. Then as kids do, youth do, back in the 60s, you see, there used to be the teddy boys and the mods and rockers and stuff like that, you might know, huh? Yeah? I remember. Well, I don't remember You those, won't remember that. but I've seen pictures. Yeah, that's better. She's just going to tell a lie then, huh? She's going to say, I remember that. I was about to say, I What's remember the- those, but what's no, the- I've seen pictures. And anyway, my older brother, he's Amritari now. Hanji. But then he was a teddy boy. I mean, he used to have his curl and drain pipes and winkle pickers and stuff like that. Huh? But then, what it used to be, you pick on each other, huh? Yeah. And I got picked on a couple of times. And, Really? And one of the times I got picked on, he was a big lad. There was 2 of them. But I mean, we don't. We grow up in environment where you don't back off. Sure. You don't back off. Sometimes it's sensible. Now I know it's sensible to back off sometimes. Yeah. Yeah, you weigh yours and suss it all out, and you pick these things up. But then I wouldn't back off. Big bloke, so we had a bash. Yeah. Yeah. As they say, a bit There of was a bash. blood everywhere. Yeah. Yeah. And blood was mostly mine. Yeah. Oh, Because dear. there's 2 of them, big bloke. Sure. But I decided I wasn't going to have that again. You see, so I started looking and found judo. Yeah. So got into judo. Was going. In fact, we're coming back to sport. We're coming back to physical activity. You see. Yes. And got myself graded, you see, and again, going back to the first time, for the first grading I went to Yeah. because of the club, but you want to go and get graded. Because if you're a white belt, that means novice, yeah, and you're bouncing people around who are graded, yeah, not very nice, you know? Yes. So, ਹੁਣ ਪੜ੍ਹ ਆ ਕੇ ਹੁਣ ਕਿਸੇ ਬੜੇ
professor ਨੂੰ ਆ ਕੇ ਪਾਗਲ ਬਣਾ ਦੇਵੇ, it's not very nice, is it? ਹੈ ਨਾ? So that's what you used to do. What I'm saying is that's how it is if you're see, novice, yes. है ना? But you're only novice because you're wearing but you've been practicing. But you don't haven't get graded. taken your exams You don't or get your belt till you go Sure. for a test. You don't till you go for a grading, you Okay. see. So if you start bouncing people around, they want you to go grading because they don't want to be humiliated. Sure, and of if they've been course, bounces, if they've been bounced around, they want to know they've been bounced by somebody got some skill, you see. Exactly. So it's like So- a purple belt being beaten up by a white belt. It just isn't on, is It isn't done, is it? You see, Yeah. no, that's a novice. And so I went for grading, and because mentality was you do not back off and you do not lose. You don't lose. ਤੇ So I ਆਪਣਾ ਹੁਣ went to- ਸਮਾਂ ਵੀ ਇਜਾਜ਼ਤ ਨਹੀਂ ਦੇਣਾ ਤੇ ਇੰਨਾ ਕੁ ਸਮਾਂ ਤੇ ਹੁਣ ਚੱਲਦਾ ਗਿਆ ਆਪਣੀ ਚੱਲੇ ਤੇ ਆਪਣਾ ਜਿਵੇਂ ਤੁਸੀਂ ਗੱਲ ਕਰਦੇ ਆ ਆਪਾਂ ਇੰਡੀਆ ਜਦੋਂ ਤੁਸੀਂ ਪਹੁੰਚੇ ਤਾਂ ਜਿਵੇਂ ਪਾਕਿਸਤਾਨ ਤੋਂ ਬਾਅਦ ਪਹਿਲਾਂ ਅੰਮ੍ਰਿਤਸਰ ਹੀ ਪਹੁੰਚੇ ਹੋਣੇ ਆ ਬਾਗਾ ਬਾਰਡਰ ਆਈ ਹੈ ਨਾ ਹਾਂਜੀ, ਲਾਹੌਰ ਤੋਂ ਅੰਮ੍ਰਿਤਸਰ ਨਾਲ ਹੀ ਉੱਥੇ ਹੈ। ਅੰਮ੍ਰਿਤਸਰ ਪਹੁੰਚੇ ਤੁਸੀਂ ਹਾਂਜੀ, ਹਾਂਜੀ। ਤੇ ਉੱਥੇ ਫਿਰ ਜਦੋਂ ਤੁਸੀਂ ਪਹੁੰਚੇ ਉੱਥੋਂ ਦੇ ਮੀਡੀਆ ਨੇ ਕਵਰ ਕੀਤਾ ਤੁਹਾਨੂੰ ਹਾਂਜੀ, ਪਤਾ ਆਪਣੇ ਲੱਗਿਆ ਜਿਹੜੇ ਟ੍ਰਿਬਿਊਨ ਵਾਲੇ ਨੇ ਕਿ ਸਾਰਿਆਂ ਇਹਨੇ ਨੂੰ ਕੀਤਾ ਪਤਾ ਲੱਗਿਆ ਵੀ ਤੁਸੀਂ ਹਾਂਜੀ, ਇੱਥੇ ਹਾਂਜੀ, ਆਏ ਨਾ ਕੀਤਾ ਸੀ। ਤੇ ਫਿਰ ਤੁਸੀਂ ਜਿਹੜੇ ਉੱਥੇ ਸਮਾਪਤੀ ਜਿਹੜੇ ਹੇਮਕੁੰਟ ਸਾਹਿਬ ਗਏ ਫਿਰ ਪੈਦਲ ਪਿੰਡ ਹੋ ਕੇ ਜਦੋਂ ਆਪਣੇ ਨਵੰਬਰ ਵਿੱਚ ਪਿੰਡ ਪਹੁੰਚਿਆ ਸੀ ਹਾਂਜੀ ਅੱਛਾ ਜੀ ਤੇ ਉਸ ਸਮੇਂ ਉਸ ਟਾਈਮ ਤੇ ਇਨ ਦੈਟ ਟਾਈਮ ਦੀ ਉਸ ਸੀਜ਼ਨ ਵਿੱਚ ਜਾਨੀ ਹੇਮਕੁੰਟ ਸਾਹਿਬ ਤੁਹਾਨੂੰ ਪਤਾ ਉੱਪਰ ਹੈ ਨਾ ਹਾਂਜੀ। ਬੰਦ ਹੋ ਜਾਂਦੇ ਆ ਜੀ ਹਾਂਜੀ ਤੇ ਇਹਦਾ ਮਤਲਬ ਪਿੰਡੋਂ ਅਪ੍ਰੈਲ ਵਿੱਚ early ਮਈ ਵਿੱਚ ਸਟਾਰਟ ਕੀਤਾ ਸੀ ਹੂੰ ਜਾਨੀ ਤੇ ਨਵੰਬਰ ਵਿੱਚ ਤੁਸੀਂ ਪਹੁੰਚ ਕੇ ਨਵੰਬਰ ਵਿੱਚ ਪਿੰਡ ਤੁਸੀਂ ਠਹਿਰ ਕੇ ਹਾਂਜੀ। ਹੇਮਕੁੰਟ ਸਾਹਿਬ ਕਦੋਂ ਪਹੁੰਚੇ ਸੀ ਉਦੋਂ ਤਾਂ ਬੰਦ ਹੋ ਜਾਂਦਾ ਨਵੰਬਰ ਤਾਂ ਉਹੀ ਤਾਂ ਮੈਂ ਕਿਹਾ ਪਿੰਡ ਪਹੁੰਚ ਕੇ ਉੱਥੇ ਐਂਡ ਆਫ ਅਪ੍ਰੈਲ ਤੱਕ ਠਹਿਰ ਕੇ ਹਾਂਜੀ। ਫਿਰ ਉੱਥੋਂ ਸ਼ੁਰੂ ਕਰਕੇ ਤੇ ਫਿਰ ਉੱਥੋਂ ਹੇਮਕੁੰਟ ਸਾਹਿਬ ਤੱਕ 24 ਦਿਨ ਲੱਗਦੇ ਆ ਮੈਨੂੰ 24 ਦਿਨ ਲੱਗੇ ਸੀ ਅੱਛਾ ਜੀ ਜੀ ਤੇ ਹੁਣ ਵੀ ਤੁਸੀਂ ਵਾਕ ਕਰਦੇ ਜੇ ਹੁਣ ਵੀ ਪੈਦਲ ਚੱਲਦੇ ਜੇ ਜਾਂ ਹੁਣ ਹੁਣ ਮੇਰਾ ਜ਼ਿਆਦਾ ਸਾਈਕਲ ਤੇ ਆ ਸਾਈਕਲ। ਇਫ ਯੂ ਗਿਵ ਮੀ ਟੂ ਚੋਇਸ ਹੈ ਨਾ ਕਿ ਮੈਂ ਚੂਜ਼ ਕਰ ਲਾ ਪ੍ਰਮੋਸ਼ਨ ਹੋ ਗਈ ਥੋੜੀ ਪਰ ਥੋੜੀ ਪ੍ਰਮੋਟ ਕਰਤਾ ਅੱਛਾ ਜੀ ਤੇ ਸਾਈਕਲ ਤੇ ਕਦੋਂ ਜਾਣਾ ਇੰਡੀਆ ਨੂੰ ਇਟਸ ਅਪ ਟੂ ਯੂ ਤੁਹਾਡੀ ਮਰਜ਼ੀ ਆ Brilliant. We'll have to decide on a date. Seriously, not joking besides, No, right? ठीक है, ठीक You're the people, right? Can do things, right? And I say, ਤੇ ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ ਹਾਂਜੀ। ਮੈਂ ਇੱਕ ਅਨਾਉਂਸਮੈਂਟ ਵੀ ਕਰ ਲਾਂ ਕਰ ਲਓ। ਖਾਸ ਤੌਰ ਤੇ ਜਿਹੜੇ ਆਪਣਾ ਲੰਡਨ ਦੇ ਵਿੱਚ ਸਿੱਖ ਚੈਨਲ ਦਾ ਸਟੂਡੀਓ ਖੁੱਲ ਰਿਹਾ ਹੈ ਤੇ ਉੱਥੇ 27 ਤਰੀਕ ਨੂੰ ਲੰਡਨ ਸਟੂਡੀਓ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਜਿਨ੍ਹਾਂ ਦੇ ਭੋਗ 29 ਤਰੀਕ ਨੂੰ ਪੈਣਗੇ 29 ਤਰੀਕ ਨੂੰ ਜੋ ਲੰਡਨ ਸਟੂਡੀਓ ਉਸ ਦੀ ਓਪਨਿੰਗ ਹੋਣੀ ਹੈ ਉਹਦੇ ਵਾਸਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੀਆਂ ਸੰਗਤਾਂ ਨੇ ਉੱਥੇ ਪਹੁੰਚਣਾ ਹੈ ਤੇ ਲੋਕਲ ਜਿਹੜੀ ਲੰਡਨ ਵਿੱਚ ਸੰਗਤ ਰਹਿੰਦੀ ਹੈ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉੱਥੇ 3 ਦਿਨ ਜਾ ਕੇ ਤੁਸੀਂ ਆਪਣੀ ਸੇਵਾ ਵੀ ਕਰਨੀ ਹੈ ਤੇ ਸਾਰਿਆਂ ਨੇ ਉੱਥੇ ਪਹੁੰਚਣਾ ਹੈ ਹਮ ਕੇ ਪਹੁੰਚਣਾ ਹੈ ਤੇ ਲੰਡਨ ਸਟੂਡੀਓ ਦੀ ਓਪਨਿੰਗ 29 ਤਰੀਕ ਨੂੰ ਕੀਤੀ ਜਾਣੀ ਹੈ ਤੇ ਇਸ ਦੇ ਨਾਲ ਤੁਹਾਡਾ ਪਿੰਡ ਪ੍ਰੋਗਰਾਮ ਜਿਹੜਾ ਹੈ ਉਹ ਅਸੀਂ 5 ਅਕਤੂਬਰ ਨੂੰ ਖਾਨਖਾਨਾ ਦਾ ਲੈ ਕੇ ਆ ਰਹੇ ਹਾਂ ਤੁਸੀਂ ਵੀ ਆਪਣੇ ਪਿੰਡਾਂ ਦਾ ਪ੍ਰੋਗਰਾਮ ਬੁੱਕ ਕਰਵਾ ਸਕਦੇ ਹੋ ਤੁਹਾਡੇ ਪਿੰਡ ਦੀ ਵੀ ਅਸੀਂ ਗੱਲਬਾਤ ਕਰਾਂਗੇ ਤੇ ਐਂਡ ਆਫ ਦਾ ਸ਼ੋਅ ਭਾਜੀ ਨੂੰ ਪੁੱਛਾਂਗਾ ਕੁਝ ਸਕਿੰਟਾਂ ਵਿੱਚ ਮੈਸੇਜ ਕੀ ਦੇਣਾ ਚਾਹੋਗੇ ਤੁਸੀਂ ਮੈਸੇਜ ਕੀ ਆ ਕਿ ਬੈਂਕਾਂ ਵਿੱਚ ਪੈਸੇ ਚਾਹੀਦੇ ਆ ਲੇਕਿਨ ਬੈਂਕਾਂ ਪੈਸੇ ਕਿਸੇ ਕੰਮ ਦੇ ਨਹੀਂ ਹੈਗੇ ਉਹਨੂੰ ਤੁਸੀਂ ਕਿਤੇ ਲਾਵੋ ਹਾਂਜੀ ਜੀ ਆਪਣੀ ਸਿਹਤ ਤੇ ਲਾਵੋ ਆਪਣੇ ਤੁਸੀਂ ਐਕਸਰਸਾਈਜ਼ ਕਰੋ ਆਪਣੀ ਇੰਟਰਸਟ ਲਵੋ ਹੁਣ ਇੱਥੇ ਬਹੁਤ ਬੰਦੇ ਆ ਜਿਹੜੇ ਮੇਰੇ ਦੋਸਤ ਆ ਜਿਹੜੀ ਸਾਰੀ ਜ਼ਿੰਦਗੀ ਇੱਥੇ ਕੱਢ ਗਏ ਆ ਉਹਨਾਂ ਹਜੇ ਬਲੈਤ ਬਾਰੇ ਕੁਝ ਪਤਾ ਨਹੀਂ ਹੈਗਾ ਠੀਕ ਹੈ ਜੀ ਕੱਲੀਆਂ ਬੈਂਕਾਂ ਭਰਨ ਦੀ ਲੋੜ ਨਹੀਂ ਹੈ ਤੁਸੀਂ ਆਪਣਾ ਜਿਹੜਾ ਇੰਜੋਏ ਕਰੋ ਆਪਣੇ ਤੇ ਖਰਚੋ ਬਿਲਕੁਲ ਦੂਜਿਆਂ ਤੇ ਜੀ। ਖਰਚੋ ਦੂਜਿਆਂ ਦਾ ਭਲਾ ਕਰੋ Absolutely. ਪਰਉਪਕਾਰ ਕਰੋ ਜੀ ਬਹੁਤ ਉਹਨੂੰ ਵਧੀਆ। ਆਪਣੀ ਜਿਹੜੀ ਤੁਹਾਡੀ ਜਿਹੜੀ ਉਹ ਤੁਹਾਨੂੰ ਜਿਹੜੀ ਮਾਇਆ ਜਿਹੜੀ ਮਹਾਰਾਜ ਨੇ ਬਖਸ਼ੀ ਆ ਉਹਨੂੰ ਕਿਸੇ ਕਿੱਤੇ ਲਾ ਦਿਓ ਹਾਂਜੀ ਬਹੁਤ ਉਹ ਤੇ ਜਿਹੜੇ ਮੈਨੇਜਰ ਆ ਜਾ ਕੇ ਬੈਂਕੁਏਟ ਕਰਦੇ ਉਹ ਕਰਦੇ ਉਹਨੇ ਤਾਂ ਕਰਨੀ ਆ ਜੀ ਹਾਂਜੀ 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 ਤੇ ਉਹ ਤੁਹਾਨੂੰ ਦਿੰਦੇ ਕੀ ਆ ਕੁਝ ਨਹੀਂ ਆ ਇਸ ਵੇਲੇ ਕੁਝ ਨਹੀਂ ਦਿੰਦੇ ਪਏ ਉੱਥੇ ਪਈ ਗੱਲ ਦੀ ਬਿਲਕੁਲ ਠੀਕ ਹੈ ਜੀ ਬਹੁਤ ਵਧੀਆ ਬਿਲਕੁਲ ਜੀ, ਮੈਸੇਜ yes. ਦਿੱਤਾ ਹੈ ਜੀ ਅਸੀਂ ਕੰਮ ਕਰੀ ਜੰਨੇ ਦਿਨ ਰਾਤ ਭੱਜ ਨੱਠ ਕਰਕੇ ਬੈਕ ਚ ਪਾਈ ਜਾਂਦੇ ਆ ਅਸੀਂ ਇੰਜੋਏ ਕਰੀਏ ਆਪਣੇ ਉੱਤੇ ਆਪਣੇ ਪਰਿਵਾਰ ਉੱਤੇ ਤੇ ਦੂਸਰਿਆਂ ਦੀ ਵੀ ਅਸੀਂ ਹੈਲਪ ਕਰੀਏ ਬਹੁਤ ਵਧੀਆ ਮੈਸੇਜ ਹੈ Absolutely, a fantastic message this morning, really is. And I would like to ask Baisabji, just in a sentence now, let's crop it down to a sentence. That's going to be a job. That is going to be a job for you, I can tell. But why did you walk all the way to India? I still haven't caught the grasp of this. In English, I call it the void, है ना? Okay. ਆਪਣੇ ਆਪਾਂ ਕਹਿਣਾ ਇਹਨੂੰ ਨੇਰ ਸੀਗਾ ਜਿਹੜਾ ਨੇਰ ਹਾਂਜੀ। ਦੂਰ ਕਰਨ ਨੂੰ ਹੈ ਨਾ ਤੇ ਹੁਣ ਮੈਨੂੰ ਕੱਲੇ ਇੰਚ ਦਾ ਪਤਾ ਹੈ ਇੱਥੋਂ ਲਾ ਕੇ ਆਪਣੇ ਜਾਨੀ ਕਸ਼ਮੀਰ ਤੱਕ ਹੇਮਕੁੰਟ ਸਾਹਿਬ ਤੱਕ ਜਿਹੜੇ ਹਿਮਾਲਿਆ ਪਰਬਤ ਆ ਜਿਹੜੇ ਇੱਧਰ ਤੱਕ ਜਾਨੀ ਮਨ ਵਿੱਚ ਸ਼ਾਂਤੀ ਜਿਹੀ ਹੋ ਗਈ ਆ Oh, so you just felt like you had to do it, and if you didn't do it,
यानी इथों एयर हवाई जहाज ते चढ़ जाओ, हाँ जी। उधर जाके अमृतसर उतर जाओ, दिल्ली जाके विचाले की सारा नेर आ, जी। ਉਹਨੂੰ ਦੂਰ ਕਰਨਾ ਹੈ ਜੀ। ਤੁਹਾਨੂੰ ਸਾਰੀ ਇਨਫੋਰਮੇਸ਼ਨ ਮਿਲ ਗਈ, ਸਾਰੀ ਤੁਸੀਂ ਨੇਚਰ ਦੇਖੀ Clear ਹੋ ਗਿਆ। And there is one last question that I need to ask. ਟਾਈਮ ਨਹੀਂ ਹੈਗਾ। One last question. I'll be very, very quick, don't worry. What's your secret for walking? Is there any sort of like tips or tricks that you can give people? You just go out and put one foot in front of the other. It's And as have a easy stick as if you that. have a stick if you And got have one, a no? stick, yeah. And it helps if you got proper footwear, no? Yeah, like I mean, when I say proper footwear that's comfortable for you, no? Hanji. So if you're going to go to the mountains and hills and bar, no? If they're slightly thicker than that, it helps. If it's flimsy, no? Like some of the girls do, well, that's a waste of time, really. No heels on the High heels going to do mountains. you no good, no? ਉਹ ਤਾਂ ਕੁੜੀਆਂ ਨੂੰ ਸ਼ੌਂਕ ਹੁੰਦਾ ਜ਼ਿਆਦਾ ਹਾਈ Uncle G, no high heels on the ਚੱਲ ਹੁਣ mountains. ਆਪਾਂ ਸਮਾਪਤ ਕਰ ਲਈਏ। ਬਿਲਕੁਲ ਸਹੀ ਗੱਲ ਹੈ ਜੀ, ਮੈਂ ਥੋੜਾ ਬਿਜੀ ਹਾਂ ਪੁੱਤਰਾ, ਤੇ ਹਾਂਜੀ। ਤੂੰ ਪੁੱਛ ਲੈ ਸਿੱਧਾ, ਮੈਂ ਥੋੜੀ ਜਿਹਾ ਫਿਰ ਡਰਿੰਕ ਪੀ ਲਾਂ ਹਨਾ। Really, Uncle G, you're busy? ਮੈਂ ਥੋੜਾ ਬਿਜੀ ਹਾਂ। Bilkul Ji. So, Bhai Sabji, first of all, if you'd just like to tell us a bit about your background, where you're from, and how you got into politics. ਬਿਲਕੁਲ ਜੀ, ਵੈਲ ਟੂ ਬੀ ਓਨੈਸਟ ਜੀ, ਮੈਂ ਹੈਗਾ ਪਿੰਡ ਦੋਲੀ ਕੇ ਸੁੰਦਰਪੁਰ, ਹਾਂਜੀ। ਜ਼ਿਲ੍ਹਾ ਜਲੰਧਰ, ਜੀ। ਪੰਜਾਬ। ਕੀ ਬਾਤ ਹੈ, ਅਸਲੀਅਤ ਤਾਂ ਗੱਲ ਇਹ ਹੈ। ਤੁਹਾਡੀ ਕੱਖ ਨਹੀਂ ਪੈਣੀ ਹੈ, ਸਾਰੇ ਮੇਰੇ ਸ਼ਹਿਰ ਦੇ ਇਕੱਠੇ ਹੁੰਦੇ, ਮੈਂ ਜਲੰਧਰ ਤੋਂ ਹੀ ਆ। ਉਹ ਫਿਰ ਤਾਂ ਜੀ ਗੱਲ ਬਣ ਗਈ। ਆ ਪਿੰਡੂ ਨਿਕਲੇ ਆ ਨਾ। ਪਿੰਡੂ ਨਿਕਲੇ ਜੀ। ਸੁੰਦਰ ਹੈ, ਸੁੰਦਰਪੁਰ। ਤੁਸੀਂ ਹੈ ਵੀ ਬੜੇ ਸੁੰਦਰ ਹੋ। ਓਹ ਕੀ ਬਾਤ ਹੈ। Wow, what a joke. That's brilliant. ਸੋ ਜੀ ਹਾਂ, ਵੈਸੇ ਇਸ ਮੁਲਕ 'ਚ ਜੀ ਆਈ ਐਮ ਓਰੀਜਨਲੀ ਫਰੋਮ ਬੈਕਸਲੀ। Bexley is based in south east London. ਤੇ ਮੇਰੇ ਜਿਹੜੇ ਬਜ਼ੁਰਗ ਹੈਗੇ ਆ ਉਹ ਪਹਿਲਾਂ ਇੰਗਲੈਂਡ 'ਚ 1959 ਦੇ ਵਿੱਚ ਆਏ। ਐਕਚੁਅਲੀ ਉਹ ਇੰਟੇਬੇ ਯੂਗੰਡਾ ਤੋਂ ਆਏ ਸੀਗੇ। Yes. ਤੇ ਉਹ ਸ਼ੁਰੂ ਅਫਰੀਕਾ ਤੋਂ। ਹਾਂਜੀ, ਅਫਰੀਕਾ ਤੋਂ ਜੀ, ਲੇਕਿਨ ਇਦੀ ਆਮੀਨ ਤੋਂ ਤਕਰੀਬਨ ਕਾਫੀ ਸਾਲ ਪਹਿਲਾਂ। ਜੀ। ਤੇ ਉੱਥੇ ਸੈਟਲ ਹੋਏ ਤੇ ਮੇਰਾ ਖੁਦ ਦਾ ਜਨਮ ਜੀ ਅਫਕੋਰਸ ਜਿੱਦਾਂ ਮੈਂ ਦੱਸਿਆ ਪਿੰਡ ਦੋਲੀ ਕੇ, ਜ਼ਿਲ੍ਹਾ ਜਲੰਧਰ। ਹਾਂਜੀ। ਤੇ ਮੈਂ ਲੇਕਿਨ ਇੱਥੇ ਬੜਾ ਹੋਇਆ, ਇੱਥੇ ਪੜ੍ਹਿਆ ਲਿਖਿਆ। ਜੀ। ਕਿੰਨੀ ਉਮਰ 'ਚ ਇੱਥੇ ਆ ਗਏ ਸੀ? ਜੀ ਮੈਂ ਇੱਥੇ 8 ਸਾਲ ਦੀ ਉਮਰ 'ਚ ਆਇਆ ਸੀ। 8 ਸਾਲ ਦੀ ਉਮਰ 'ਚ So you're quite young. ਹਾਂਜੀ। ਪਰ ਇਹੀ ਹੈ, ਉਹ 8 ਸਾਲ ਜਿਹੜੇ ਪੰਜਾਬ 'ਚ ਲਾਏ ਨਾ, ਤਾਂ ਹੀ ਇਹਨੇ ਨਾ ਪੰਜਾਬੀ ਬੜੀ ਹੈ, ਠੇਠ ਪੰਜਾਬੀ ਬੋਲਦੇ ਆ। ਬਿਲਕੁਲ ਜੀ, ਮੈਂ 8 ਸਾਲ ਬੇਸ ਬਣਿਆ ਤਾਂ। ਬਿਲਕੁਲ ਜੀ, ਬਿਲਕੁਲ ਮੇਰਾ ਬੇਸ ਬਣਿਆ ਜੀ APJ ਸਕੂਲ ਜਲੰਧਰ। ਕੀ ਬਾਤ ਹੈ। ਸੋ ਇਸ ਤਰ੍ਹਾਂ ਜੀ ਮੈਂ ਇੱਥੇ ਆਈ ਵੈਂਟ ਟੂ ਬੈਥ ਗ੍ਰਾਮਰ ਸਕੂਲ ਫॉर ਬॉयਜ਼ ਇਨ ਬੈਕਸਲੀ। ਤੇ ਕਿਹੜੇ ਸੰਨ ਚ ਆਏ ਤੁਸੀਂ? ਜੀ ਮੈਂ ਇੱਥੇ ਆਇਆ ਸਨ 1993 ਚ। ਕਿਉਂਕਿ ਮੈਂ ਥੋੜਾ ਜਿਹਾ ਆਈਡੀਆ ਲਾ ਰਿਹਾ ਤੇਰੀ ਉਮਰ ਦਾ। ਅੱਛਾ। 8 ਸਾਲ ਦੇ ਇੱਥੇ ਆਏ ਸੀ, ਕਿਹੜੇ ਸੰਨ ਚ ਆਏ ਮੈਂ ਆਪੇ ਜੋੜ ਦੂੰਗਾ। That's what Uncle G always does. What year did you come? How old are you now? ਵੈਲ ਮੈਂ ਤੁਹਾਨੂੰ ਇਹਨਾਂ ਦੱਸ ਸਕਦਾ ਕਿ ਮੈਂ ਹਾਲੇ ਵੀ ਯੰਗ ਕੰਸਰਵੇਟਿਵ ਫਿਊਚਰ ਦਾ ਮੈਂਬਰ ਹਾਂ। ਸੋ ਹੁਣ ਤੁਸੀਂ ਉਹ ਆਪੇ ਹਿਸਾਬ ਲਾ ਲਓ ਕਿ ਉਹਨਾਂ ਦੀ ਜਿਹੜੀ ਏਜ ਲਿਮਿਟ ਉਹ 30 ਹੈ। ਹਾਂਜੀ। ਸੋ ਬਾਕੀ ਹਿਸਾਬ ਆਪ ਕਰ ਲਓ ਤੁਸੀਂ। ਹਿਸਾਬ ਲੱਗ ਗਿਆ ਜੀ, ਪਹਿਲੇ ਲਾ ਲਿਆ। ਸੋ ਬੈਕਸਲੀ ਵਿਲੇਜ 'ਚ ਬੈਥ ਗ੍ਰਾਮਰ ਸਕੂਲ ਫॉर ਬॉयਜ਼ 'ਚ ਪੜ੍ਹਾਈ ਹਾਸਲ ਕੀਤੀ ਹੈ। Sure. After which I have went and joined the diplomatic service. Yes. ਮੈਂ as a international diplomat foreign commonwealth office 'ਚ ਕੰਮ ਕੀਤਾ। ਤੇ ਬਾਕੀ ਸਾਡਾ ਖੁਦ ਦਾ ਪਰਿਵਾਰ ਦਾ ਜੀ ਕਾਰੋਬਾਰ ਹੈ। ਸਾਡੀ ਇੰਜੀਨੀਅਰਿੰਗ ਕੰਪਨੀ ਹੈ, ਜਲੰਧਰ 'ਚ ਬੇਸ ਹੈ। ਅਸੀਂ ਆਟੋ ਪਾਰਟਸ ਬਣਾਉਂਦੇ ਆ। ਬਾਕੀ ਜੋ ਪੰਜਾਬੀ ਦਾ ਕਹਿ ਲਓ ਕਿ ਜਨਮ ਸਿੱਧ ਅਧਿਕਾਰ ਹੈ, ਖੇਤੀਬਾੜੀ, ਉਹ ਵੀ ਰੱਜ ਕੇ ਕਰੀਦੀ ਹੈ। ਕੀ ਬਾਤ ਹੈ। ਸੋ ਇਹ ਬੈਕਗ੍ਰਾਉਂਡ ਹੈਗੀ ਹੈ। So I've worked as an international diplomat, as a businessman, but most importantly I'm a father. ਜੀ ਮੇਰੇ 2 ਬੱਚੇ ਹੈਗੇ ਆ। Fantastic. ਤੇ ਹੁਣ ਤੱਕ ਮੈਂ ਸਮਝਦਾ ਕਿ ਮੇਰੀ ਸਭ ਤੋਂ ਵੱਡੀ ਅਚੀਵਮੈਂਟ ਇਹ ਹੈ। ਇਹ ਬਹੁਤ ਵੱਡੀ ਅਚੀਵਮੈਂਟ ਹੈ। ਤਾਂ ਸਾਡਾ ਉਹ ਗੁਰਵਿੰਦਰ ਸਿੰਘ ਗੈਰੀ ਵਿਚਾਰ 30 ਸਾਲਾਂ ਦਾ ਹੋ ਗਿਆ, ਅਜੇ ਰਿਸ਼ਤਾ ਵੀ ਨਹੀਂ ਹੋਇਆ। ਤੁਹਾਡੇ ਤਾਂ 2 ਬੱਚੇ ਆ, ਵਧਾਈ ਯਾਰ, ਤੁਹਾਨੂੰ ਕਮਾਲ ਹੈਗੀ ਹੈ। Thank you. So that's the brief points of my background. Sure. Politically, I mean, the day I got involved with the party is it was in the face of Blair mania. ਜਦੋਂ ਟੋਨੀ ਬਲੇਅਰ ਦਾ ਬੋਲਬਾਲਾ ਸੀਗਾ ਨਾ, ਡੰਕਾ ਵੱਜਦਾ ਸੀ ਉਹਦਾ। Back when he won that landslide election of 1997. ਬਿਲਕੁਲ ਜੀ, ਬਿਲਕੁਲ। I mean, ਮੈਂ ਉਦੋਂ ਸੀਗਾ ਜੀ 9ਵੀਂ 'ਚ, ਤੇ ਸਾਡੇ ਸਕੂਲ ਦੇ, ਮੇਰੇ ਸਕੂਲ ਦੇ ਵਿੱਚ ਜੀ ਮੌਕ ਜਨਰਲ ਇਲੈਕਸ਼ਨ ਹੋਇਆ। ਹਾਂਜੀ। ਤੇ ਟੋਨੀ ਬਲੇਅਰ ਦਾ ਉਦੋਂ ਇੰਨਾ ਡੰਕਾ ਸੀਗਾ ਕਿ ਕੋਈ ਨਿਆਣਾ, ਕੋਈ ਮੁੰਡਾ ਕੋਸ਼ਿਸ਼ ਹੀ ਨਹੀਂ ਕਰੇ ਕਿ ਅਸੀਂ ਕੰਸਰਵੇਟਿਵ ਜਾਂ ਲਿਬਰਲ ਜਾਂ ਕੋਈ ਹੋਰ ਪਾਰਟੀ ਦੇ ਖੜਾ ਹੋਈਏ। ਸੋ ਮੈਂ ਉਦੋਂ ਦੀ ਮੋਹਰ ਫੜੀ ਹੋਈ ਹੈ ਕਿ ਮੋਹਰੇ ਹੋ ਕੇ ਡਟਣਾ ਹੈ। ਕੰਸਰਵੇਟਿਵ ਜਿਹੜੇ ਵਿਊਜ਼ ਹੈਗੇ ਆ ਸਾਡੇ ਨਾਲ ਮਿਲਦੇ ਜੁਲਦੇ ਆ। ਹਾਂਜੀ। ਸਾਡੇ ਨੈਚੁਰਲ ਜਿਹੜਾ ਘਰ ਆ ਸਾਡੇ ਪੰਜਾਬੀਆਂ ਦਾ, ਕੰਸਰਵੇਟਿਵ ਪਾਰਟੀ ਹੈ।
They, I stood, well, in the face of blame many, as I say, as a candidate in that mock election. Te, a week after, ਉਹ ਤੋਂ ਹਫਤਾ ਬਾਅਦ ਜੀ ਮੈਂ ਪਾਰਟੀ ਦਾ ਮੈਂਬਰ ਬਣ ਗਿਆ ਤੇ ਬਸ ਉਦੋਂ ਦਾ ਇਹ ਸਟੋਰੀ ਸ਼ੁਰੂ ਹੋਈ ਹੈ ਮੇਰੀ ਤੇ ਚੈਪਟਰ ਬਾਈ ਚੈਪਟਰ ਇਹ ਲਿਖੀ ਹੋਈ ਜਾ ਰਹੀ ਹੈ ਰੱਬ ਦੀ ਮਿਹਰ ਨਾਲ ਅੱਛਾ ਜੀ ਤੇ So how old were you back then when you decided to become a member? ਜੀ ਮੇਰੀ ਉਮਰ 13 ਸਾਲ ਸੀਗੀ ਉਦੋਂ Really? ਯੈਸ ਤੇ That young? ਵੈਲ ਦੇਖੋ ਜੀ ਇਹਦੇ ਵਿੱਚ ਜਦ ਸਾਰਾ ਜਿਹੜਾ ਕਹ ਲਓ ਕਿ ਰੀਜ਼ਨ ਆ ਉਹ ਮਤਲਬ ਮੇਰੇ ਪਰਿਵਾਰ ਨੂੰ ਜਾਂਦਾ ਹੈ ਜੀ ਮੇਰੇ ਪਰਿਵਾਰ ਨੇ ਸ਼ੁਰੂ ਤੋਂ ਮੈਨੂੰ ਇੰਨਾ ਜ਼ਿਆਦਾ ਫੋਕਸ ਰੱਖਿਆ ਪੜ੍ਹਾਈ ਲਿਖਾਈ 'ਚ ਤੇ ਦੁਨੀਆ ਨੂੰ ਸਮਝਣ 'ਚ ਤੇ ਉਹਦੇ ਕਰਕੇ ਹੁਣ ਜਿੱਦਾਂ ਮੇਰੇ ਦਾਦਾ ਜੀ ਸੀਗੇ ਉਹਨਾਂ ਨੇ ਮੈਨੂੰ 8-9 ਸਾਲ ਦੀ ਉਮਰ 'ਚ ਮੈਨੂੰ ਕਿਹਾ ਸੀ ਕਿ ਤੂੰ ਬਾਕੀ ਕੰਮ ਬਾਅਦ 'ਚ ਕਰੀ ਲੇਕਿਨ ਦੁਨੀਆ ਦੇ ਸਾਰੇ ਪ੍ਰਾਈਮ ਮਿਨਿਸਟਰ ਦੇ ਪ੍ਰੈਜ਼ੀਡੈਂਟ ਨਾ ਪਹਿਲਾਂ ਚੇਤਾ ਕਰ ਵਾਹ ਰਾਈਟ ਸੋ ਇਦਾਂ ਦੀ ਗੱਲਾਂ ਜਿਹੜੀਆਂ ਪਰਿਵਾਰ ਨੇ ਦੱਸਿਆ ਉਹਨਾਂ ਨੇ ਲੀਡਰ ਬੰਨਾ ਤੁਸੀਂ ਹੈ ਨਾ ਬਿਲਕੁਲ ਬਿਲਕੁਲ ਕਿਉਂਕਿ ਕੱਲ ਮੈਨੂੰ ਇੰਡੀਆ ਦੀ ਯਾਦ ਆਈ ਉਹ ਹੋਇਆ ਕਿ ਜਿਹੜਾ ਹੈ ਨਾ ਆਪਣਾ ਇੱਕ ਮੁੰਡਾ ਸੀ ਉਹਦਾ ਪਿਓ ਕਹਿੰਦਾ ਵੀ ਤੂੰ ਪੜ੍ਹ ਲਿਖ ਆਈਐਸ ਆਫੀਸਰ ਬਣ ਜਾ ਆਈਪੀਐਸ ਆਫੀਸਰ ਬਣ ਜਾ ਕਹਿੰਦਾ ਉਹਦੇ ਵਾਸਤੇ ਕੀ ਕਰਨਾ ਪੈਂਦਾ ਕਹਿੰਦੀ ਬਹੁਤ ਉਹਦੇ ਵਾਸਤੇ ਪੜ੍ਹਾਈ ਕਰਨੀ ਪੈਂਦੀ ਹੈ ਮਿਹਨਤ ਕਰ ਤੂੰ ਪੜ੍ਹਾਈ ਕਰ ਹੈ ਕਹਿੰਦਾ ਜੀ ਮਿਨਿਸਟਰ ਬਣਨ ਵਾਸਤੇ ਕੀ ਕਰਨਾ ਪੈਂਦਾ ਕਹਿੰਦਾ ਮਿਨਿਸਟਰ ਬਣਨ ਵਾਸਤੇ ਤਾਂ ਬਸ ਥੋੜਾ ਬਹੁਤ ਸੋਸ਼ਲ ਵਰਕ ਕਰਨਾ ਪੈਂਦਾ ਹੈ ਘਰਾਂ 'ਚ ਮਾਰੇ ਕੰਮ ਲੋਕਾਂ ਦੇ ਕਰਨੇ ਪੈਂਦੇ ਆ ਕਹਿੰਦਾ ਫਿਰ ਮੈਂ ਤਾਂ ਕਹਿੰਦਾ ਆਈਪੀਐਸ ਆਫੀਸਰ ਨਹੀਂ ਬਣਨਾ ਕਹਿੰਦਾ ਮੈਂ ਤਾਂ ਮਿਨਿਸਟਰ ਹੀ ਬਣੂੰਗਾ ਕਿਉਂਕਿ ਮਿਨਿਸਟਰ ਦੇ ਅੰਦਰ ਕਹਿੰਦਾ ਆਈਪੀਐਸ ਹੁੰਦੇ ਆ ਆਈਪੀਐਸ ਨੂੰ ਆਰਡਰ ਕਹਿੰਦਾ ਮਿਨਿਸਟਰ ਕਰਦੇ ਆ ਬਿਲਕੁਲ ਜੀ ਬਿਲਕੁਲ ਤੇ ਤੁਹਾਡੇ ਜਿਹੜਾ ਸ਼ੁਰੂ ਤੋਂ ਦਾਦਾ ਜੀ ਨੇ ਕਿ ਮਿਨਿਸਟਰ ਹੀ ਬਣਾਉਣਾ ਹੈ ਨਾ ਨਹੀਂ ਦਾਦਾ ਜੀ ਦੀ ਸੋਚ ਜੀ ਹਮੇਸ਼ਾ ਸ਼ੁਰੂ ਤੋਂ ਇਹ ਸੀਗੀ ਕਿ ਸਮਾਜ ਦੇ ਵਿੱਚ ਕੋਈ ਆਪਾਂ ਤਬਦੀਲੀ ਲਿਆ ਸਕੀਏ ਕੁਝ ਚੇਂਜ ਲਿਆ ਸਕੀਏ ਤੇ ਉਹ ਹਮੇਸ਼ਾ ਮੇਰਾ ਪਰਿਵਾਰ ਸ਼ੁਰੂ ਤੋਂ ਇਸ ਫੋਕਸ 'ਚ ਰਿਹਾ ਕਿ ਜੇ ਤਬਦੀਲੀ ਲਿਆਉਣੀ ਚੰਗੇ ਵਾਸਤੇ ਤੇ ਉਹ ਆਪਾਂ ਜੇ ਵਿੱਚ ਬੜਾਂਗੇ ਵਿੱਚ ਇਨਵੋਲਵ ਹੋਵਾਂਗੇ ਫਿਰ ਹੀ ਕਰ ਸਕਦੇ ਹਾਂ ਬਾਹਰ ਕੱਲੀ ਵੋਟ ਪਾ ਕੇ ਆਪਾਂ ਚਲੋ ਥੋੜਾ ਬਹੁਤ ਆਪਣਾ ਹਿੱਸਾ ਦੇ ਸਕਦੇ ਹਾਂ ਲੇਕਿਨ ਜਿੰਨੀ ਦੇਰ ਐਕਟਿਵਲੀ ਇਨਵੋਲਵ ਨਹੀਂ ਹੋਵਾਂਗੇ ਪੋਲਿਟਿਕਸ 'ਚ ਆਪਣੇ ਜਿਹੜੀ ਵੀ ਪਾਰਟੀ ਹੈਗੀ ਹੈ ਆਪਾਂ ਕੁਝ ਤਬਦੀਲੀ ਨਹੀਂ ਲੈ ਸਕਦੇ ਤੇ ਬਾਅਦ 'ਚ ਕੰਪਲੇਨ ਕਰਨ ਦੇ ਹੱਕਦਾਰ ਵੀ ਨਹੀਂ ਹੈਗੇ ਤੇ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਤੁਹਾਨੂੰ ਡੋਰ ਟੂ ਡੋਰ ਜਾਣਾ ਪੈਂਦਾ ਹੈ ਘਰਾਂ 'ਚ ਲੀਫਲੈਟ ਵੀ ਤੁਸੀਂ ਪਾਉਂਦੇ ਹੋਣੇ ਆ ਕਾਫੀ ਮਿਹਨਤ ਕਰਨੀ ਦੇਖੋ ਜੀ ਇਹ 'ਚ ਮਿਹਨਤ ਤਾਂ ਬਹੁਤ ਹੈ ਮੈਂ ਆਪਣਾ ਇੱਕ ਕਹ ਲਓ ਕਿ ਮੈਜ਼ਰਮੈਂਟ ਰੂਲਰ ਰੱਖਿਆ ਹੋਇਆ ਕਿ ਕਿੰਨੀ ਕੁ ਮਿਹਨਤ ਬੰਦੇ ਨੂੰ ਕਰਨੀ ਪੈਂਦੀ ਹੈ ਤੇ ਉਹ ਮੈਂ ਰੱਖਿਆ ਹੋਇਆ ਕਿ ਕਿੰਨੇ ਕੁ ਜੋੜੇ ਘਸਦੇ ਆ ਜੁੱਤੀਆਂ ਘਸ ਗਈਆਂ ਹਾਂਜੀ ਕਿੰਨੀਆਂ ਘਸਾਲੀਆਂ ਹੁਣ ਤੇ 7 ਜੋੜੇ ਘਸ ਚੁੱਕੇ ਜੀ ਕੀ ਬਾਤ ਹੈ 7 pairs of shoes well that's what politics is I mean the ground base of politics that's what it's all about reaching out to communities ਜਾ ਕੇ ਸਮਾਜ 'ਚ ਲੋਕਾਂ ਨਾਲ ਗੱਲਬਾਤ ਕਰਨੀ ਸਮਝਣਾ ਕਿ ਉਹ ਕੀ ਚਾਹੁੰਦੇ ਆ ਤੇ ਉਹ ਤਾਂ ਆਪਾਂ ਤਾਂ ਹੀ ਕਰ ਸਕਦੇ ਹਾਂ ਜੇ ਅਸੀਂ ਉਹਨਾਂ ਨੂੰ ਸਰਵੇ ਕਰਾਂਗੇ ਉਹਨਾਂ ਦੇ ਡੋਰ ਟੂ ਡੋਰ ਜਾਵਾਂਗੇ ਹੁਣ ਮੇਰਾ ਸਕੇਡਿਊਲ ਜੀ ਰਹਿੰਦਾ ਦੇਖੋ ਇਸ ਤਰ੍ਹਾਂ ਕਿ ਹਰ ਹਫਤੇ 2 ਵਾਰੀ ਘੱਟ ਤੋਂ ਘੱਟ this is in peace time ਜਿੱਦਾਂ ਆਪਾਂ ਕਹਿ ਲੈਂਦੇ ਆ ਕਿ ਮੇਰਾ ਰੂਟੀਨ ਹੁੰਦਾ ਹੈ ਕਿ ਜ਼ਰੂਰ ਕੈਨਵਸਿੰਗ ਜਾਣਾ ਕੰਪਨੀ ਜਾਣਾ ਡੋਰ ਟੂ ਡੋਰ ਨੌਕ ਤੇ ਲੋਕਾਂ ਨੂੰ ਜਾ ਕੇ ਉਹਨਾਂ ਦੇ ਘਰ ਜਾ ਕੇ ਪੁੱਛਣਾ So what is your actual role then in the world of politics? What do you actually do? Sure, well, ਭੈਣ ਜੀ ਪਹਿਲਾਂ ਮੈਂ 2010 ਦੇ ਵਿੱਚ ਫॉर ਲੋਕਲ ਕਾਉਂਸਲ ਖੜਾ ਹੋਇਆ ਸੀਗਾ ਕੰਜ਼ਰਵੇਟਿਵ ਕੈਂਡੀਡੇਟ ਤੇ ਉਸ ਤੋਂ ਬਾਅਦ ਦੇ ਵਿੱਚ ਪਾਰਟੀ ਨੇ ਦੇਖਿਆ ਕਿ ਕੰਮ ਕਾਫੀ ਅੱਛਾ ਕੀਤਾ ਹੈ ਤੇ ਪਾਰਟੀ ਨੂੰ ਕਾਫੀ ਕੰਪੇਨ ਅੱਛੀ ਕੀਤੀ ਉਹਨਾਂ ਵਾਸਤੇ ਤੇ ਉਹਨਾਂ ਨੇ ਮੌਕਾ ਦਿੱਤਾ ਪਿਛਲੇ ਸਾਲ ਫॉर ਲੰਡਨ ਅਸੈਂਬਲੀ ਖੜੇ ਹੋਣ ਵਾਸਤੇ ਵਿਦ ਬੋਰਿਸ ਜੌਨਸਨ ਤੇ ਉਹ ਲੰਡਨ ਬਾਈ ਟਿਕਟ ਸੀਗੀ ਸੋ ਇਟ ਵਾਸ ਅ ਪ੍ਰੋਪੋਰਸ਼ਨਲ ਰਿਪਰੈਜ਼ੈਂਟੇਸ਼ਨ ਤੇ ਇਟ ਵਾਸ ਅ ਵੈਰੀ ਗੁੱਡ ਐਕਸਪੀਰੀਅੰਸ ਆਈ ਮੀਨ ਮੇਰਾ ਮੇਨ ਰੋਲ ਇਹ ਹੈਗਾ ਟੂ ਬੀ ਅ ਬ੍ਰਿਜ ਬਿਟਵੀਨ ਦ ਸਿੱਖ ਕਮਿਊਨਿਟੀ in our country and not just the Conservative Party, predominantly Conservative, but politics in Westminster. ਕਿਉਂਕਿ ਇਸ ਵੇਲੇ ਆਪਣੀ ਆਵਾਜ਼ ਹੈਗੀ ਆ ਸਰਦਾਰ ਪੌਲ ਉਪਲ ਸਿੰਘ ਹੈਗੇ ਆਪਣੇ ਐਮਪੀ ਉਹ ਬਹੁਤ ਆਪਣਾ ਕਰਦੇ ਆ ਲੇਕਿਨ ਸਾਨੂੰ ਹੋਰ ਵੀ ਉੱਥੇ ਰਿਪਰੈਜ਼ੈਂਟੇਸ਼ਨ ਚਾਹੀਦੀ ਹੈ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਆ ਅਸੀਂ ਹੋਰ ਵਧੀਆ ਕੰਮ ਕਰਨੇ ਆ So how important is it then for us to have Sikh representation in the Houses of Parliament? I mean, like you said, we do have people in the MPs that are Sikhs, but we have a very, very few number. I mean, how can we increase that number? Sure, well, dekho behen ji, as wele kalla ikko hi Sikh MP right, throughout the land, and that is Bolopo. That is a Conservative MP. Te ਉਹ ਇਦਾਂ ਹੈਗਾ ਕਿ ਅਗੇਨ ਇਟਸ ਆਲ ਅਬਾਊਟ ਇਨਵੋਲਵਮੈਂਟ ਤੇ ਆਪਣੀ ਜਿਹੜੀ ਪਾਰਟੀਆਂ ਹੈਗੀਆਂ ਇਹਨਾਂ ਨੇ ਵੀ ਬਹੁਤਾ ਆਊਟਰੀਚ ਨਹੀਂ ਕੀਤਾ ਹੈਗਾ ਲੇਕਿਨ ਹੁਣ ਸਾਡੇ ਪ੍ਰਧਾਨ ਮੰਤਰੀ ਸ਼੍ਰੀਮਾਨ ਕੈਮਰਨ ਜੀ ਉਹ ਜਦੋਂ ਗਏ ਅੰਮ੍ਰਿਤਸਰ ਜਿਹੜਾ ਸਟੈਪ ਉਹਨਾਂ ਨੇ ਚੁੱਕਿਆ ਐਜ਼ ਅ ਸਰਵਿੰਗ ਪ੍ਰਾਈਮ ਮਿਨਿਸਟਰ ਟੂ ਗੋ ਟੂ ਅੰਮ੍ਰਿਤਸਰ ਟੂ ਗੋ ਟੂ ਹਰਮੰਦਰ ਸਾਹਿਬ ਉਹ ਕਿਸੇ ਨੇ ਹੋਰ ਕਿਉਂ ਨਹੀਂ ਚੱਕਿਆ ਅਸੀਂ ਪਹਿਲ ਕੀਤੀ ਹੈ ਸਾਡੇ ਨਾਲ ਕਮਿਊਨਿਟੀ ਤੁਰੇ ਅਸੀਂ ਕਮਿਊਨਿਟੀ ਦੇ ਨਾਲ ਤੁਰਾਂਗੇ ਦੇਖੋ ਜੀ ਕਮਿਊਨਿਟੀ ਦਾ ਸਿੱਖ ਕਮਿਊਨਿਟੀ ਦਾ ਨੈਚੁਰਲ ਘਰ ਆ ਬਿਜ਼ਨਸ ਹਾਰਡ ਵਰਕ ਐਂਟਰਪ੍ਰੈਨਿਓਰਸ਼ਿਪ ਤੇ ਐਂਬੀਸ਼ਨ ਕਿਹਦੇ ਇਹ ਨਿਸ਼ਾਨ ਹੈਗੇ ਇਹ ਸਿੱਖ ਕਮਿਊਨਿਟੀ ਦੇ ਨਿਸ਼ਾਨ ਹੈ ਲੇਕਿਨ
ਇਹ ਪੋਲਿਟਿਕਸ 'ਚ ਕੰਜ਼ਰਵੇਟਿਵ ਪਾਰਟੀ ਦੇ ਨਿਸ਼ਾਨ ਹੈ। ਸਾਡੇ ਜਿਹੜੇ ਪੁਰਖ ਸੀਗੇ, ਸਾਡੇ ਐਂਸੈਸਟਰ ਸੀਗੇ, ਉਹ ਅੱਧੀ ਦੁਨੀਆ ਚੱਲ ਕੇ ਕਿਉਂ ਆਏ ਸੀ ਇੱਥੇ? ਉਹ ਸੈਰ ਸਪਾਟਾ ਕਰਨੇ ਆਏ ਸੀ, ਉਹ ਕੰਮ ਕਰਨਾ ਆਏ ਸੀ, ਹਾਰਡ ਵਰਕ ਕਰਨਾ ਆਏ ਸੀ। ਤੇ ਉਹ ਸਾਡੀ ਪਾਰਟੀ ਸਪੋਰਟ ਕਰਦੀ ਹੈ। ਇਨਵੋਲਵ ਹੋਵੋ, ਸਾਡੀ ਸਪੋਰਟ ਕਰੋ, ਅਸੀਂ ਸਾਡੀ ਸਪੋਰਟ ਕਰਾਂਗੇ। ਸਾਡੀ ਪਾਲਿਸੀਜ਼ ਜਿਹੜੀਆਂ ਹੈਗੀਆਂ ਉਹ ਆਪਣੇ ਸਿੱਖ ਕਮਿਊਨਿਟੀ ਵਾਸਤੇ ਸਭ ਤੋਂ ਬੈਸਟ ਨੇ ਹੈਗੇ। Absolutely. We are hard working people. We are for hard working people. And the thing is, to get into politics is extremely difficult. I mean, Sure. you yourself are finding it quite challenging. Yes. And I mean, a lot of people, a lot of Sikhs, will actually go to the other jobs, the sort of the typical jobs that people go for, you know, lawyers, doctors, Sure. things like that, because they see that as a safer job. Indeed, yes. But the thing is, to actually make change in the country, to bring a voice for the Sikhs, you have to go into politics. And I think it's something that a lot of people think that they're afraid of. So how can we sort of make it more engaging and more sort of like, how can we bring people into politics more? ਵੈਲ ਭੈਣ ਜੀ ਦੇਖੋ ਜੀ, ਇਸ ਤਰ੍ਹਾਂ ਹੈਗਾ ਕਿ ਵੈਸਟਮਿੰਸਟਰ ਪੋਲਿਟਿਕਸ ਬਹੁਤ ਇੰਪੋਰਟੈਂਟ ਆ। ਸੋ ਆਪਣੇ ਉੱਥੇ ਹੀ ਬੰਦੇ ਜ਼ਰੂਰੀ ਚਾਹੀਦੇ, ਲੇਕਿਨ on a local level politics ਹੋਰ ਵੀ ਜ਼ਿਆਦਾ ਇੰਪੋਰਟੈਂਟ ਹੈ। ਜੈਸੇ ਕਿ ਆਪਾਂ ਨੂੰ, ਚਲੋ ਠੀਕ ਹੈ, ਇਹ ਪੋਲਿਟਿਕਸ ਆਪਾਂ ਨੂੰ ਇੱਕ ਕਹਿ ਲਓ ਕਿ ਰੋਜ਼ਗਾਰ ਦਾ ਜ਼ਰੀਆ ਨਹੀਂ ਬਣਨਾ ਚਾਹੀਦਾ, ਇਹ ਸੇਵਾ ਦਾ ਜ਼ਰੀਆ ਬਣਨਾ ਚਾਹੀਦਾ। ਜੇ ਆਪਾਂ ਸੋਚੇ ਕਿ ਹਾਂ ਜੀ ਇਟਸ ਨਾਟ ਅ ਸੇਫ career path for in terms of earning money, that shouldn't be the focus. The focus should be ਸੇਵਾ। ਤੇ ਸੇਵਾ ਕਰਨ ਦੇ ਬਹੁਤ ਮੌਕੇ ਹੈਗੇ ਆ। ਬਿਲਕੁਲ ਜੀ, ਸੇਵਾ ਵੈਸੇ ਇੰਡੀਆ ਦੇ ਵਿੱਚ ਵੀ ਸਾਡੇ ਪੋਲੀਟੀਸ਼ੀਅਨ ਬਹੁਤ ਕਰਦੇ ਆ। ਦੇਖੋ ਜੀ, ਪੋਲੀਟੀਸ਼ੀਅਨ ਜਿਹੜੇ ਆ ਉਹ ਸਾਰੀ ਦੁਨੀਆ 'ਚ ਸੇਵਾ ਹੀ ਕਰਦੇ ਆ। ਸੇਵਾ ਹੀ ਕਰਦੇ ਆ ਨਾ। ਉਹਨਾਂ ਹਰ ਇੱਕ ਪੋਲੀਟੀਸ਼ੀਅਨ ਦਾ ਆਪਣਾ ਆਪਣਾ ਤਰੀਕਾ ਹੈ। ਨਾ ਸਾਰਿਆਂ ਨੇ ਸੇਵਾ ਹੀ ਰੱਖਿਆ ਹੁੰਦਾ ਹੈ। ਸੋ ਵੱਖਰੀ ਗੱਲ, ਸੇਵਾ ਆਪਣੀ ਕਰਦੇ ਆ, ਪਰਿਵਾਰ ਦੀ ਕਰਦੇ ਆ ਕਿ ਦੁਨੀਆ ਦੀ ਕਰਦੇ ਆ। ਵੈਲ ਦੇਖੋ ਜੀ, ਪੋਲੀਟੀਸ਼ੀਅਨ ਸਾਰੇ ਤਰ੍ਹਾਂ ਦੇ ਹੈਗੇ ਆ। ਜੇ ਆਪਾਂ ਇੰਡੀਆ ਚੱਲ ਲਈਏ ਤੇ ਸੋਸ਼ਲਿਸਟ ਪਾਲਿਸੀਜ਼, ਜਿਹੜੇ ਸੋਸ਼ਲਿਸਟ ਪੋਲੀਟੀਸ਼ੀਅਨ ਦਾ ਸੋਸ਼ਲਿਸਟ ਹੀ ਹੈਗੇ ਆ। ਕਾਂਗਰਸ ਹਮੇਸ਼ਾ ਆਪਣੀ ਸੇਵਾ ਹੀ ਕਰਦੀ ਆਈ ਹੈ। ਤੇ ਅਕਾਲੀ ਆਪਣੇ ਕਰਦੇ ਆ। ਅਕਾਲੀ ਕਮ ਸੇ ਕਮ ਜੀ, ਹੋਰ ਕੋਈ ਦੂਜੇ ਸਾਰੇ ਆਪਾਂ ਆਪਣੀ ਕਰਦੇ ਆ। ਚਲੋ ਕਮ ਸੇ ਕਮ ਦਸਤਾਰ ਤਾਂ ਪਾਉਂਦੇ ਆ ਨਾ ਜੀ। ਚਲੋ ਉਹ ਤੇ ਗੱਲ ਠੀਕ ਆ। ਕਮ ਸੇ ਕਮ 1984 ਦਾ ਨਹੀਂ ਕਰਦੇ ਜੀ ਉਹ, ਇਹ ਤਾਂ ਗੱਲ ਹੈ। ਚਲੋ ਐਨੀਵੇ, ਕਮਿੰਗ ਬੈਕ, ਦੇਖੋ ਜੀ, ਆਪਾਂ ਸਕੂਲ ਗਵਰਨਰ ਬਣੀਏ, ਠੀਕ ਹੈ, ਲੋਕਲ ਕਾਉਂਸਲ 'ਚ ਖੜੇ ਹੋਈਏ, ਲੋਕਲ ਐਸੋਸੀਏਸ਼ਨਸ ਆ ਉਹਨਾਂ ਨਾਲ ਇਨਵੋਲਵ ਹੋਈਏ, ਉਹਨਾਂ ਦੇ ਇਵੈਂਟ ਤੇ ਜਾਈਏ, ਉਹਨਾਂ ਨਾਲ ਸੋਸ਼ਲੀ ਮਿਲੀਏ। ਦੇਖੋ ਪੋਲਿਸੀ ਫੋਰਮਸ ਬਹੁਤ ਹੁੰਦੇ ਆ ਸਾਡੀ ਪਾਰਟੀ ਦੇ, ਜਗ੍ਹਾ ਜਗ੍ਹਾ ਪੋਲਿਸੀ ਐਕਸਚੇਂਜ ਫੋਰਮਸ ਹੁੰਦੇ ਆ, ਜਿੱਥੇ ਜਾ ਕੇ ਐਜ਼ ਅ ਪਾਰਟੀ ਮੈਂਬਰ ਤੁਸੀਂ ਜਾ ਕੇ ਆਪਣੀ ਰਾਏ ਰੱਖੋ, ਆਪਣਾ ਦੱਸੋ ਕਿ ਮੈਂ ਆਹ ਪੋਲਿਸੀ ਚਾਹੁੰਦਾ ਹੈ, ਮੈਂ ਆਹ ਸਪੋਰਟ ਕਰਦਾ, ਨਹੀਂ ਕਰਦਾ, ਇੱਦਾਂ ਚੇਂਜ ਕਰੋ। ਉਹਦੇ ਵਿੱਚ ਬੜਾ ਟਾਈਮ ਨਹੀਂ ਲੱਗਦਾ ਹੈਗਾ। ਲੇਕਿਨ ਸੋਸ਼ਲ ਐਕਸ਼ਨ, ਤੁਹਾਡੇ ਏਰੀਆ 'ਚ ਕੋਈ ਸੋਸ਼ਲ ਐਕਸ਼ਨ ਹੋ ਰਿਹਾ, ਉਹ 'ਚ ਇਨਵੋਲਵ ਹੋਵੋ, ਆਪਣਾ ਨਾਮ ਬਣਾਵੋ ਕਿ ਅਸੀਂ ਸਿੱਖ ਹੈਗੇ ਹਾਂ, ਅਸੀਂ ਸੇਵਾ ਇਕੱਲੇ ਆਪਣੀ ਕਮਿਊਨਿਟੀ ਦੀ ਨਹੀਂ ਕਰਦੇ, ਸਾਰੀ ਸਮਾਜ ਦੀ ਕਰਦੇ ਹਾਂ। ਤੁਹਾਡੇ ਤੋਂ ਲੈਣੇ ਇਜਾਜ਼ਤ। ਇਸੇ ਤਰ੍ਹਾਂ ਦੇਖਦੇ ਰਹਿਣਾ ਸਿੱਖ ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।